as I mentioned it last time, and dobara I could repeat kar rahe hain ki Abdali invaded India for the third time towards the end of December of, like, close to December of 17, and then Mehboodi Gal kehke, and then we'll move on to the second Ashtapadi again. This time, as I said before, Pushpinder, you can go ahead. Aunty ji? Food we don't allow in the class to be eaten. We have a policy. चलो ठीक है. और ना ना सारे खाना तो पीना सारा तो मुझे नहीं है. खा भी क्या हो? राम राम. या फिर कंडा वेट. And Abdali invaded for the third time. As you remember this, what I want to stress out here is that Mir Manu de time when he invaded for the teesri var jadon hamla hoya te second jadon hamle to baad jehdiyan promises kitiyan san jehdiyan Mir Manu ne ki main inne paise deyanga as a compensation to you oh na pe sakya 12 lakh di jagah 9 lakh rupaye 900,000 rupees us vele was a pretty big amount you know 9 lakh rupaye bheje na kar ditti usne Then Mir Manu called Kodamal from Multan because Multan di governorship Kodamal ko si. Wapis Lahore aaye. Abdali na ladai hoi. Ladai vich haar gaye Mughal. Kodamal di death hoi battlefield vich. Us to baad Mir Manu in order to save his skin, you know, unhe Abdali ke matha tekya and made peace with him. And told him that main tere raaj de thalle अगर तू मैं दोबारा गवर्नरशिप दे दें तो यू एज द एम्परर आई विल बी वेरी ऑनर टू एक्सेप्ट इट यू नो व्हिच ही डिड एंड एज आई सेड बिफोर क्लोज टू अप्रैल ऑफ 1752 व्हिच वेरी इंपॉर्टेंट इवेंट इंडियन हिस्ट्री व्हिच क्योंकि 1752 दे अप्रैल व्हिच पंजाब फॉर एवर वॉज आउट ऑफ द मुगल रूल मुगलों का राज पंजाब खत्म हो गया And the rule Punjab, which Mughalan da Raj khatam hon to baad Afghan rule shuru hoya Afghan Empire da part baniya Punjab. Kabul became the center. The Kabul to sare decision Punjab de hun Kabul to aane shuru hoye. Why is this important? Because from a political angle, ek gal to bahut important si ki sirf hun Abdali da control Punjab te rehne to baad. दिल्ली का कंट्रोल कट गया उत्थे दिल्ली का कंट्रोल तुरानी पार्टी का कंट्रोल कट गया एंड एवरीथिंग एंड डाउन साउथ हेयर मराठास टुक नोटिस ऑफ दैट यू नो मराठे ने इस गल नो नोटिस कीता ते मराठे हुण मराठास आल्सो डिसाइडेड कि हुण अच्छा टाइम है यू नो सिंस हुण पंजाब का कंट्रोल काबुल कोल है दिल्ली दी गवर्नमेंट वीक है लेट्स मूव अप एंड ही दैट्स व्हाट दे डिड यू नो पेशवा बालक बालाजी राव द सेकंड द टाइम दिस उस वेले Actually, does anybody know, anybody heard of the third battle of Panipat? I'm actually, you know, I don't watch too many Hindi movies, but there's a movie that's coming out this year that I want to see though, in late in December or something, where this famous director, who named Panipat, that movie, the naam, and is focused on the third battle of Panipat. So, who knows third battle of Panipat? Very, very important jang hui hai. पानीपत की तीसरी लड़ाई 1761 चली है सो इट्स स्टिल 9 इयर्स अवे फ्रॉम नाउ वी कैन टॉक अबाउट दैट बट दैट बैटल वाज बिटवीन व्हाट एंड व्हाट मराठा एंड अफगानिस्तान ने एंपायर ना क्योंकि हुन दिल्ली दी जस्ट वांट टू टेल यू कि दिल्ली हैज बीन रिड्यूस्ड टू रबल्स आई मीन मुगल गवर्नमेंट इज नो लॉन्गर कोई बदल कोई हुकूमत नहीं रही उस गवर्नमेंट की किसा बदल गया टाइम है ना 1707 विच डेथ हुई औरंगजेब दी ज्यादा दूर नहीं लगी
ਤੇ ਅਗਰ ਇਫ ਦਿਸ ਇਜ਼ ਨਾਟ ਇਨਫ ਦੋ ਸਾਰੇ ਆਪਣੀ ਫੋਨ ਸਾਇਲੈਂਟ ਤੇ ਰੱਖਿਆ ਆਇਆ ਕਰੋ ਮੈਂ ਆਪਣੇ ਘਰ ਵਾਲੇ ਰੱਖ ਕੇ ਆਉਂਦੇ ਤੇ ਔਰੰਗਜ਼ੇਬ ਦੀ ਡੈਥ ਤੋਂ ਬਾਅਦ 40-50 ਸਾਲਾਂ ਵਿੱਚ 40-43-44 Mughal Empire officially ends in 1857 when the last Bahadur Shah Zafar, the last emperor is unnu kala pani di saza Burma jadon hoyi oh Burma bheja nu utthe ohdi death hoyi ohdi, you know, that is a different story though, but for all practical purposes Mughal Empire is gone, you know, it's the same as the Afghanistan, the government today in Kabul, you know, main party in control is the Taliban which controls everything, na the empire rahi hai. ਸਿੱਖਾਂ ਦੇ ਟਾਈਮ ਵੀ ਸੇਮ ਹੋਇਆ 1839 ਵਿੱਚ ਜੂਨ ਆਫ 1839 ਮਾਰੇ ਰਣਜੀਤ ਸਿੰਘ ਹੋਰੀ ਪੂਰੇ ਹੋਏ ਔਨ ਦੀ ਡੈਥ 1839 ਜੂਨ ਆਫ 1839 ਆਈ ਐਮ ਪ੍ਰੀਟੀ ਸ਼ੋਰ ਫਰਸਟ অর ਸੈਕੰਡ ਵੀਕ ਆਫ ਜੂਨ ਆਫ 1839 ਤੇ 1839 ਜੋ ਪੂਰੇ ਹੋਏ ਤੇ 1849 ਵਿੱਚ ਦ ਬ੍ਰਿਟਿਸ਼ ਕੰਟਰੋਲ ਟੁੱਕ ਓਵਰ ਪੰਜਾਬ 10 ਸਾਲ ਲੱਗੇ ਉਹਨਾਂ ਤੇ ਇੱਥੇ 40 ਸਾਲ ਲੱਗੇ 38-40 ਇਸ ਤੇ 550 ਸਾਲ ਪੁਰਾਣੀ ਇੰਪਾਇਰ ਸੀ 550-550 ਸਾਲ ਤੇ ਸਾਡੀ ਜਿਹੜੀ ਉਹ 50-60 ਸਾਲ ਪੁੱਛੋ ਉਹ 60-70 ਸਾਲ ਦਾ ਜਿਹੜਾ ਗਵਾਇਆ ਉਹ 10 ਸਾਲਾਂ ਚਲਾ ਗਿਆ ਇਹ 550 ਸਾਲ ਦੀ ਕਮਾਈ ਇਹਨਾਂ ਨੇ ਕੀਤੀ ਹੋਈ ਵਿਦ ਇਨ 38-40 ਇਅਰਸ ਆਲ ਲਾਸ ਕੰਪਲੀਟਲੀ ਫਿਨਿਸ਼ਡ ਗਾਨ ਐਂਡ ਪੰਜਾਬ ਵਾਸ ਰੀਲੀ ਅ ਜੂਲ ਪੀਸ ਇਨ ਦੀ ਮੁਗਲ ਇੰਪਾਇਰ ਦੇ ਪੂਰੀ ਇੰਪਾਇਰ ਵਿੱਚੋਂ ਪੰਜਾਬ ਵਾਸ ਲਾਈਕ ਦੀ ਮੇਨ ਪ੍ਰੋਵਿੰਸ ਸੀ ਜਿਹੜਾ ਔਰ ਇਤਨਾ ਵੱਡਾ ਪ੍ਰੋਵਿੰਸ ਸੀ ਕਿ ਤਿੰਨ ਤਿੰਨ ਹਿੱਸੇ ਕੀਤੇ ਹੋਏ ਸਨ ਮੁਲਤਾਨ ਅਲੱਗ ਸੀ ਸਰਹੰਦ ਅਲੱਗ ਸੀ ਸਰਹੰਦ ਅਲੱਗ ਸੀ ਲਾਹੌਰ ਅਲੱਗ ਸੀ ਵੱਡੇ ਵੱਡੇ ਹਿੱਸੇ ਕੀਤੇ ਹੋਏ ਸਨ ਉਸ ਇੰਪਾਇਰ ਦੇ ਸੋ ਬੜਾ ਵੱਡਾ ਧੱਕਾ ਇੱਕ ਕਿਸਮ ਦਾ ਪਹੁੰਚਿਆ ਮੁਗਲ ਇੰਪਾਇਰ ਨੂੰ ਵੈਨਸ ਦੈਟ ਹੈਪਨਸ ਸੋ ਅਬਦਾਲੀ ਸਿਆਣਾ ਸੀ ਬੜਾ ਹੀ ਵਾਟ ਹੀ ਡਿਡ ਵਾਸ ਹੀ ਨੈਵਰ ਐਕਸੈਪਟਡ ਮੀਰ ਮਨੂਜ਼ ਵਰਡਸ ਕਿ ਆਈ ਐਮ ਯੋਰ ਬੋਸ ਨਾਉ ਉਹਨੇ ਕਿਹਾ ਨਹੀਂ ਆਪਣੇ ਬੋਸ ਕੋਲੋਂ ਰੈਟੀਫਾਈ ਕਰਕੇ ਆ ਟ੍ਰੀਟੀ ਫਿਰ ਉਹ ਹਲਕਾਰਾ ਲੈ ਕੇ ਗਿਆ ਹਲਕਾਰੇ ਹਲਕਾਰੇ ਲੈ ਕੇ ਗਏ ਲਾਹੌਰ ਤੋਂ ਦਿੱਲੀ ਸ਼ਾਹ ਆਲਮ ਦਾ ਸੈਕਿੰਡ ਜਿਹੜਾ ਐਮਪਰਰ ਸੀ ਉਸਨੇ ਫਿਰ ਉਹ ਰੈਟੀਫਾਈ ਕੀਤੀ ਟ੍ਰੀਟੀ ਨੂੰ ਕਿ ਹਾਂ ਆਈ ਨਾਉ ਫਾਰਮਲੀ ਗਿਵ ਅਪ ਪੰਜਾਬ ਮੁਗਲ ਇੰਪਾਇਰ ਸਾਰਾ ਕੋਈ ਕੰਟਰੋਲ ਨਹੀਂ ਤੁਹਾਡਾ ਕੰਟਰੋਲ ਆ ਤੇ ਇਸ ਤੋਂ ਬਾਅਦ ਫਿਰ ਅਬਦਾਲੀ ਬਿਕੇਮ ਦੀ ਐਮਪਰਰ ਆਫ ਪੰਜਾਬ ਅਬਦਾਲੀ ਬਿਕੇਮ ਦ ਰੂਲਰ ਆਫ ਪੰਜਾਬ ਹੁਣ ਸਿੱਖਾਂ ਦੀ ਜੰਗ ਦੇਖੋ ਮੈਂ ਜੰਗ ਦੇ ਨਾਂ ਲੈ ਰਿਹਾ ਕਿਤਨੇ ਕਰੂਅਲ ਬੰਦੇ ਪ੍ਰਮਾਤਮਾ ਨੇ ਉਸ ਵੇਲੇ ਭੇਜੇ ਇੱਥੇ ਸਾਡੇ ਨਾਲ ਅਬਦੁਲ ਸਮਾਦ ਖਾਨ ਪਹਿਲੇ ਹਾਂਜੀ ਉਸ ਤੋਂ ਪਹਿਲੇ ਫਾਰੂਕ ਸਿਆਰ ਪਹਿਲੇ ਔਰੰਗਜ਼ੇਬ ਯੂ ਨੋ ਅਬਦੁਲ ਸਮਾਦ ਖਾਨ ਦਾ ਪੁੱਤਰ ਜ਼ਕਰੀਆ ਖਾਨ ਜ਼ਕਰੀਆ ਖਾਨ ਦਾ ਪੁੱਤਰ ਸ਼ਾਹ ਨਵਾਜ਼ ਯਾਹਿਆ ਖਾਨ ਉਹ ਵੀ ਘੱਟ ਹੀ ਸਨ ਕਿਸੇ ਤੋਂ ਐਜ਼ ਇਫ ਦਿਸ ਵਾਸ ਨਾਟ ਇਨਫ ਇਨ ਮੀਰ ਮਨੂ ਹੁਣ ਇਨਫ ਦਿਸ ਇਜ਼ ਇਨਫ ਇਹ ਲੰਬੀ ਲਿਸਟ ਤੋਂ ਬਾਅਦ ਹੁਣ ਅਬਦਾਲੀ ਹੋਰੀ ਆਏ ਹੁਣ ਇਹਨਾਂ ਦੀ ਵਾਰੀ ਹੈ So Abdali became the emperor of Punjab. Mir Mannu still became the governor though 1752 which ਇੱਕ ਵਾਰੀ ਜਦੋਂ ਬਣਿਆ ਤੇ ਇਹਨਾਂ ਦੀ ਆਪਸ ਸਲਾਹ ਹੋਈ ਔਰ ਅਬਦਾਲੀ ਸੁਜੈਸਟਡ ਟੂ ਮੀਰ ਮੰਨੂ ਕਿ ਅਗਰ ਤੁਹਾਨੂੰ ਰਾਜ ਤੁਹਾਨੂੰ ਬਣਾਉਣਾ ਆਪਣਾ ਤਾਂ ਸਿੱਖਾਂ ਨੂੰ ਬਿਲਕੁਲ ਖਤਮ ਕਰਨਾ ਪਏਗਾ ਤੁਹਾਨੂੰ ਕੋਈ ਚਾਰਾ ਨਹੀਂ ਹੈ ਤੇਰੇ ਵਾਸਤੇ ਇਫ ਯੂ ਵਾਂਟ ਟੂ ਹੈਵ ਯੋਰ ਕੰਟਰੋਲ ਐਜ਼ ਅ ਗਵਰਨਰ ਇਨ ਪੰਜਾਬ ਅੰਡਰ ਮਾਈ ਲੀਡਰਸ਼ਿਪ ਯੂ ਹੈਵ ਨੋ ਚੋਇਸ ਐਟ ਆਲ ਤੇ ਮਾਰਚ ਤੋਂ ਲੈ ਕੇ ਮੈਂ ਡੇਟਸ ਮੈਂ ਲਿਖਣਾ ਚਾਹੁੰਦਾ ਹਾਂ ਬਿਕੋਜ਼ ਇਹ ਡੇਟਸ ਬਣੀਆਂ ਇੰਪੋਰਟੈਂਟ ਹੈ ਮਾਰਚ ਆਫ 1752 ਤੋਂ ਲੈ ਕੇ ਤੇ ਆਲਮੋਸਟ ਨਵੰਬਰ ਆਫ 1753 ਸੋ ਦਿਸ ਇਜ਼ ਅਬਾਊਟ ਡੇਢ ਸਾਲ ਦਿਸ ਇਜ਼ ਹੈਜ਼ ਦਿਸ ਵਾਸ ਦੀ ਐਬਸੋਲੂਟ ਵਰਸਟ ਪਰਸੀਕਿਊਸ਼ਨ ਆਫ ਸਿੱਖਸ ਹਿਸਟਰੀ ਵਿੱਚ ਇਹ ਜਿਹੜਾ ਡੇਢ ਸਾਲ ਜਿਹੜਾ ਰਿਹਾ ਨਾ ਜਿਹੜੇ ਇਹ ਡੇਢ ਸਾਲ ਖੂਨੀ ਇਤਿਹਾਸ ਹੈ ਸਿੱਖੀ ਇਤਿਹਾਸ ਵਿੱਚ ਇੱਕ ਤਿਹਾਈ ਸਿੱਖ ਕੌਮ ਵਨ ਥਰਡ ਮੈਂ ਲਾਸਟ ਟਾਈਮ ਕਿਹਾ ਸੀ ਇਹਨਾਂ ਦੌਰਾਨ ਵਨ ਥਰਡ ਆਫ ਦਾ ਪਾਪੂਲੇਸ਼ਨ ਵਾਸ ਅਸੈਸੀਨੇਟਡ ਬਾਈ ਮੀਰ ਮੰਨੂ ਇੱਕ ਤਿਹਾਈ ਸਿੱਖਾਂ ਦਾ ਹਿੱਸਾ ਜਿਹੜਾ ਚਲਾ ਗਿਆ ਉਹਨਾਂ ਚੋਂ ਬਹੁਤ ਜ਼ਿਆਦਾ ਬਿਰਧ ਜਿਹੜੇ ਐਲਡਰਲੀ ਬੱਚੇ ਤੇ ਔਰਤਾਂ ਸਨ ਜਿਹਨੂੰ
ਲੇਡੀਜ਼ ਸਨ। ਇਹ ਗਵਰਨਮੈਂਟ ਦੀ ਪਾਲਿਸੀ ਬਦਲ ਗਈ ਇਹਨਾਂ ਦਿਨਾਂ ਵਿੱਚ ਮੀਰ ਮਨੂ ਦੇ ਅਬਦਾਲੀ ਦੇ ਅਗੇਂਸਟ। ਪਹਿਲੇ ਰੂਲ ਹੁੰਦਾ ਸੀ ਕਿ ਜੇ ਜੰਗਲਾਂ ਵਿੱਚ ਸਿੱਖ ਬੈਠੇ ਤਾਂ ਜੰਗਲਾਂ 'ਚ ਜਾਣਾ ਨਹੀਂ ਅਸੀਂ, ਠੀਕ ਹੈ ਜੰਗਲਾਂ 'ਚ ਆਉਣ। ਹੁਣ ਜੰਗਲ ਦੇ ਵਿੱਚ ਜਾ ਕੇ ਪਰਸੂ ਕਰਦੇ ਹਨ, ਸਪੈਸ਼ਲ ਗਨਸ ਬਣਾਈਆਂ ਹਨ ਜਜ਼ੀਰੇ, ਜਿਨ੍ਹਾਂ ਨਾਲ ਜਾ ਕੇ ਗਸ਼ਤੀ ਫੌਜ ਜੰਗਲਾਂ ਵਿੱਚ ਜਾਂਦੀ ਹੈ। ਗਸ਼ਤੀ ਫੌਜ ਹਰ ਜਗ੍ਹਾ ਫੋਲੋ ਕਰਦੀ ਉਹਨਾਂ ਨੂੰ। ਤੇ ਇੱਕ ਛੋਟਾ ਜਿਹਾ ਇੰਸੀਡੈਂਟ ਕਹਿ ਕੇ ਆਮ ਗੋਇੰਗ ਟੂ ਐਂਡ ਹੇਅਰ ਦੋ ਕਿ 1753 ਦੇ ਹੋਲੇ ਮਹੱਲੇ ਵਿੱਚ ਮਾਰਚ ਅਪ੍ਰੈਲ ਆਫ 1753 ਹੋਲੇ ਮਹੱਲੇ ਦਾ ਮੇਲਾ ਲੱਗਿਆ ਅਨੰਦਪੁਰ ਸਾਹਿਬ। ਮੇਲਾ ਸ਼ੁਰੂ ਤੋਂ ਮਹਾਰਾਜ ਦੇ ਟਾਈਮ ਮੇਲੇ ਲੱਗਦੇ ਸਨ, ਉਸ ਵੇਲੇ ਸ਼ਸਤਰ ਵਿਦਿਆ ਦਿੰਦੇ ਸਨ। ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਲਾਹੌਰ 'ਚ ਖਤਮ ਖਬਰ ਗਈ ਮੀਰ ਮਨੂ ਨੂੰ, ਤੇ ਮੀਰ ਮਨੂ ਨੇ ਇੱਕ ਸ਼ਾਹੀ ਫਰਮਾਨ ਜਾਰੀ ਕੀਤਾ ਅਦੀਨਾ ਬੇਗ ਖਾਨ ਨੂੰ, ਜਿਹੜਾ ਜਲੰਧਰ ਦਾ ਫੌਜਦਾਰ ਸੀ, ਕਿ ਤੂੰ ਫੌਰਨ ਇਸੀ ਵੱਲੇ ਜਾ ਤੇ ਇਸ ਮੇਲੇ ਨੂੰ ਘੇਰ ਤੇ ਮੇਲੇ ਨੂੰ ਤਿੱਤਰ ਬਿੱਤਰ ਕਰਕੇ ਜਿਤਨੀ ਕਤਲੇਆਮ ਕਰ ਸਕਦੇ ਜਾ ਕੇ ਕਰੇ। ਤੇ ਇਹਦਾ ਸਪੈਸ਼ਲ ਆਇਆ ਹੈ ਇਸ ਟਾਈਮ ਦੇ ਮਾਰਚ, ਕਿਉਂਕਿ ਇਹ ਹੁਣ ਵੀ ਹੋਲੇ ਮਹੱਲੇ ਦਾ ਵੀਕ ਹੈ ਵਾਲਾ, ਦੈਟਸ ਵਾਈ ਆਮ ਮੈਂਸ਼ਨਿੰਗ ਦਿਸ। 1753 ਦੇ ਹੋਲੇ ਮਹੱਲੇ ਵਿੱਚ ਅਦੀਨਾ ਬੇਗ ਖਾਨ ਨੇ ਬੜੇ ਚਲਾਕੀ ਦੇ ਨਾਲ ਪੂਰੇ ਹੀ ਸਰਾਊਂਡਡ ਦਾ ਮੇਲਾ ਐਂਡ ਨੈਵਰ ਹੈਡ ਕਿ ਸਿੱਖ ਨੂੰ ਭਲਕ ਨਹੀਂ ਪਈ ਇੱਕਦਮ। ਤੇ ਜਦੋਂ ਗੱਤਕੇ ਦੀ ਪ੍ਰੈਕਟਿਸ ਕਰਦੇ ਪਏ ਸਨ, ਜਦੋਂ ਪੂਰੀ ਸਿੱਖ ਸੰਗਤਾਂ 30-40 ਹਜ਼ਾਰ ਦਾ ਇਕੱਠ ਸੀ ਅਨੰਦਪੁਰ ਸਾਹਿਬ, ਤੇ ਇਹਨੇ ਉਸੀ ਵੱਲੇ ਆ ਕੇ ਚਾਰੋ ਤਰਫ ਆ ਕੇ 40,000 ਗਾਜ਼ੀਆਂ ਨਾਲ ਹਮਲਾ ਕੀਤਾ ਇਸਨੇ, ਔਰ ਬੜੇ ਸਿੰਘ ਸ਼ਹੀਦ ਹੋਏ। ਤਿੱਤਰ ਬਿੱਤਰ ਹੋ ਗਿਆ ਸਾਰਾ ਮੇਲਾ, ਬੱਚਿਆਂ ਦੇ ਟੁਕੜੇ ਟੁਕੜੇ ਕਰ ਦਿੱਤੇ ਉਸਨੇ ਬਹੁਤ ਬੁਰੀ ਤਰ੍ਹਾਂ ਮੇਲੇ ਵਿੱਚ ਜਿਹੜੇ ਐਵਰੀ ਐਂਡ ਇਟ ਟੁੱਕ ਅ ਲੋਟ ਆਫ ਟਾਈਮ ਫੋਰ ਦੀ ਤਰੁਣਾ ਦਲ ਐਂਡ ਬੁੱਢਾ ਦਲ ਟੂ ਐਂਡ ਦਲ ਖਾਲਸਾ ਟੂ ਗੈਟ ਹੋਲਡ ਆਫ ਦੇਅਰ ਆਰਮਸ ਐਂਡ ਸਟਾਰਟ ਫਾਈਟਿੰਗ ਵਿਦ ਦੈਮ, ਦ ਡੈਮੇਜ ਵਾਸ ਆਲਰੇਡੀ ਡਨ। ਇਹਦਾ ਹੁੰਦਾ ਸੀ ਇਹਦਾ ਡੈਪਿਊਟੀ ਅਦੀਨਾ ਬੇਗ ਖਾਨ ਦਾ ਮੁਮੀਨ ਖਾਨ, ਉਹਦਾ ਵੀ ਨਾਮ ਬੜੀ ਵਾਰੀ ਆਇਆ ਹਿਸਟਰੀ ਵਿੱਚ, ਉਸਨੇ ਬੜਾ ਹਿੱਸਾ ਲਿੱਤਾ। ਤੇ ਜੱਸਾ ਸਿੰਘ ਆਹਲੂਵਾਲੀਆ ਉਸ ਵੇਲੇ ਮੇਲੇ ਵਿੱਚ ਸਨ। ਇਹਨਾਂ ਨੇ ਫਿਰ ਕਿਹਾ ਉਸਨੂੰ ਕਿ ਤੈਨੂੰ ਦੇਖ ਲਵਾਂਗੇ ਹੁਣ, ਤੂੰ ਕੀਤਾ ਸਾਡਾ ਲਿੰਚ ਤੇ ਅਸੀਂ ਹੁਣ ਤੇਰੀ ਖੈਰ ਨਹੀਂ, ਤੂੰ ਸਮਝ ਲਿਆ ਹੁਣ ਤੇਰੀ ਮੌਤ ਖੜੀ ਪਈ ਹੈ ਤੁਹਾਨੂੰ, ਤੇ ਤੈਨੂੰ ਅਸੀਂ ਹੁਣ ਛੋੜਨਾ ਨਹੀਂ, ਅਸੀਂ ਤੂੰ ਸਾਡੇ 20 ਬੱਚਿਆਂ ਨੂੰ ਸਾਡੇ ਬਿਰਦ ਨੂੰ, ਤੂੰ ਮੈਦਾਨੇ ਜੰਗ ਵੀ ਸਾਡੇ ਨਾਲ ਜੰਗ ਕਰਦਾ, ਹੋਰ ਗੱਲ ਸੀ ਅਸੀਂ ਕਦੀ ਈਦ ਦੇ ਫੰਕਸ਼ਨ 'ਚ ਆ ਕੇ ਤੁਹਾਨੂੰ ਕਦੀ ਮਾਰਿਆ ਨਹੀਂ, ਅਸੀਂ ਕਦੀ ਤੁਹਾਡੇ ਆਪਣੇ ਤੁਸੀਂ ਇੰਨੀ ਵੱਡੀ ਕੱਢਦੇ ਹੋ ਜਿਹੜੀ ਸ਼ੀਆ ਕੱਢਦੇ ਨੇ, ਜਿਹੜੀ ਤਾਜ਼ੀਆ ਕੱਢਦੇ ਨੇ, ਜਿੱਦਾਂ ਮੁਹਰਮ ਵਾਲੇ ਦਿਨ, ਅਸੀਂ ਕਦੀ ਉਸ ਪਾਸੇ ਹਮਲਾ ਨਹੀਂ ਕੀਤਾ, ਅਸੀਂ ਕਦੀ ਤੁਹਾਡੇ ਕਿਸੇ ਵੀ ਰਿਲੀਜੀਅਸ ਫੰਕਸ਼ਨ ਤੋਂ ਜਾ ਕੇ ਜਿਹੜੇ ਆਮ ਬੰਦੇ ਵਰਸ਼ਿਪਰਸ ਹਨ ਕਦੀ ਤੰਗ ਨਹੀਂ ਕੀਤਾ। ਯੂ ਹੈਵ ਡਨ ਦੈਟ ਐਂਡ ਵੀ ਵਿਲ ਸੀ ਟੂ ਇਟ ਦੈਟ ਯੂ ਗੈਟ ਪਨਿਸ਼ਡ ਨਾਓ। ਤੇ ਡਰ ਗਿਆ ਅਦੀਨਾ ਬੇਗ ਖਾਨ, ਹੁਣ ਉੱਥੋਂ ਡਰਿਆ ਤੇ ਇੱਥੋਂ ਡਰ ਕੇ ਹੁਣ ਫਿਰ ਮਾਫ਼ੀ ਮੰਗਣ ਤਾਂ ਚਿੱਠੀਆਂ ਲਿਖਦਾ ਹੁਣ ਵਾਪਸ ਕਿ ਮੈਂ ਨਹੀਂ ਕੀਤਾ ਜੀ, ਮੀਰ ਮਨੂ ਨੇ ਕਰਵਾਇਆ, ਇਹ ਹੋ ਗਿਆ, ਉਹ ਹੋਇਆ। ਬਾਟਮ ਲਾਈਨ ਇਹ ਹੈ, ਇੱਕ ਤਿਹਾਈ ਹਿੱਸਾ ਈਦ ਵਾਲੇ ਦਿਨ, ਮੈਂ ਲਾਸਟ ਟਾਈਮ ਕਿਹਾ ਸੀ 1100 ਸਿੰਘ ਕਿਸਨੇ ਈਦ ਵਾਲੇ ਦਿਨ ਸ਼ਹੀਦ ਕਰਵਾਏ 1753 ਦੇ ਈਦ ਬਕਰੀਦ ਵਾਲੇ ਦਿਨ। ਬਹੁਤ ਕਸ਼ਟ ਸੰਘਾਰੇ ਸਿੱਖ ਕੌਮ ਨੇ ਇਹਨਾਂ 1.5 ਸਾਲਾਂ ਵਿੱਚ, 1752 ਮਾਰਚ ਤੋਂ ਲੈ ਕੇ ਨਵੰਬਰ ਤੱਕ। ਇਸ ਇਹ ਖੂਨੀ ਮਹੀਨੇ ਹਨ ਸਿੱਖ ਇਤਿਹਾਸ ਵਿੱਚ। ਮੀਰ ਮਨੂ ਦੇ ਇਹ ਜਿਹੜੀਆਂ ਕਹਾਵਤ ਮੀਰ ਮਨੂ ਵਾਲੀ ਵੀ ਇਸੀ 1.5 ਸਾਲ ਦੇ ਦੌਰਾਨ ਸ਼ੁਰੂ ਹੋਈ ਕਿ ਮੀਰ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਉਹ ਜੋ ਜੋ ਸਾਨੂੰ ਬਣਦਾ ਦੂਣੇ ਚੋਣੇ ਹੋਏ। ਤੇ ਇੱਕ ਤਿਹਾਈ ਪਾਪੂਲੇਸ਼ਨ ਜਦੋਂ ਖਤਮ ਹੋ ਗਈ 1753 ਵਿੱਚ, ਤੇ ਨਵੰਬਰ 1753 ਚ ਇਹ ਜਾਰੀ ਰਿਹਾ ਕਤਲੇਆਮ ਸਾਰਾ, ਔਰ ਇਤਨਾ ਨੁਮਾਇਸ਼ੀ ਸੀ ਮੀਰ ਮਨੂ, ਚਾਹੇ ਜੰਗਲਾਂ ਵਿੱਚ ਸਿੱਖ ਪਕੜਨ ਜਾਂ ਉੱਥੇ ਮਾਰਨ, ਮਾਰ ਕੇ ਤੇ ਗੱਡਿਆਂ 'ਚ ਬੰਨ ਕੇ ਉਹਨਾਂ ਨੂੰ ਲਾਹੌਰ ਲੈ ਕੇ ਆਉਂਦਾ ਸੀ, ਉੱਥੇ ਕਤਲੇਆਮ ਕਰਦਾ ਸੀ ਸਾਰਾ, ਤਾਂ ਕਿ ਸਾਰੇ ਦੇਖ ਸਕਣ, ਤਾਂ ਕਿ ਸਾਰੇ ਸਹਿਮ ਸਕਣ। ਸਾਰੇ ਜਿਤਨੇ ਜਿਹੜੇ ਵਿਲੇਜਰਸ ਦੇ ਜਿਹੜੇ ਸਨ, ਜਿਹੜੇ ਸਰਪੰਚ ਜਿਹੜੇ ਸਨ, ਜਿਹੜੇ ਹੈੱਡ ਵਿਲੇਜ, ਜਿਹੜੇ ਹੈਡਮੈਨ ਹੁੰਦੇ ਨੇ, ਉਹਨਾਂ ਨੂੰ ਵੀ ਸਖ਼ਤ ਹੈ ਕਿ ਸਿੱਖ ਨਜ਼ਰ ਆਏ ਸਾਨੂੰ ਦੱਸੋ, ਨਹੀਂ ਨਜ਼ਰ ਆਏਗਾ ਤੁਹਾਨੂੰ ਮਾਰ ਦਿਆਂਗੇ। ਔਨ ਦੀ ਅਦਰ ਹੈਂਡ, ਇਤਨੀ ਜਦੋਂ ਪ੍ਰੋਸੀਕਿਊਸ਼ਨ ਕੌਮ ਤੇ, ਉਹ ਕਿਸੇ ਕੌਮ ਤੇ ਵੀ ਹੋਵੇ ਨਾ, ਜਦੋਂ ਇਤਨੀ ਜ਼ਿਆਦਾ ਪ੍ਰੋਸੀਕਿਊਟ ਕੀਤਾ ਜਾਏ ਕਿਸੇ ਨੂੰ, ਫਿਰ ਉਹ ਬੰਦੇ ਦਾ ਦੂਸਰਾ ਇਫੈਕਟ ਵੀ ਪੈਂਦਾ ਹੈ, ਬੰਦਾ ਫਿਰ ਨਿਡਰ ਹੋ ਜਾਂਦਾ ਬੜਾ, ਕਹਿੰਦਾ ਠੀਕ ਆ ਮਰਨਾ ਤਾਂ ਇਹੀ ਹੈ ਕੱਲ੍ਹ ਯਾਰ, ਦੋ ਮਾਰੋ ਤੇ ਮਰੋ, ਯੂ ਨੋ, ਬੜਾ ਫਰਕ ਪੈ ਜਾਂਦਾ ਥਿੰਕਿੰਗ ਦੇ ਵਿੱਚ। ਇਹ ਨਿਡਰ ਕੌਮ ਤੋਂ ਪਹਿਲੇ ਹੀ ਚਿੜੀਆਂ ਤੋਂ ਬਾਹਰ ਤੇ ਬਣਾ ਹੀ ਦਿੱਤਾ ਸੀ, ਹਾਂਜੀ, ਇੱਕ ਨੂੰ 1.25 ਲੱਖ ਤੇ 2 ਨੂੰ 2.5 ਲੱਖ ਤੇ ਵੈਸੇ ਹੀ ਕਹਿੰਦੇ ਸਨ, 10 ਨੂੰ 11 ਨੂੰ 11 ਲੱਖ ਖਾਲਸਾ, 10 ਬੰਦੇ 11 ਲੱਖ ਖਾਲਸਾ ਚੱਲਿਆ ਹੈ ਕਰਨ।
ਮਹਾਰਾਜ ਦੀ ਕਿਰਪਾ ਦੇ ਨਾਲ ਇਹ ਇਹ ਸੰਘਾਰਿਆ ਸਿੱਖ ਕੌਮ ਨੇ ਇਸ ਪੀਰੀਅਡ ਨੂੰ ਸਫ਼ਰ ਕੀਤਾ। ਅਰਦਾਸ ਵਿੱਚ ਵਰਡ ਸ਼ਾਮਿਲ ਕੀਤੇ ਗਏ ਇਹਨਾਂ ਦੌਰਾਨ ਇਹਨਾਂ 4-5 ਸਾਲਾਂ ਵਿੱਚ ਜਿਹੜੇ ਵਰਡ ਜਿਹੜੇ ਆਏ ਹਨ ਬੱਚਿਆਂ ਨੇ ਟੋਟੇ ਹਾਰ ਪਵਾ ਕੇ ਆਪਣੇ ਗਲਿਆਂ 'ਚ ਕੀਤੇ। ਸਿੱਖੀ ਸਿਦਕ ਨਹੀਂ ਹਾਰਿਆ ਕਿਸੇ ਵੀ ਜਗ੍ਹਾ, ਮੁਗਲਾਂ ਦੇ ਆਪਣੇ ਰਿਕਾਰਡ ਵਿੱਚ ਕਦੇ ਕਿਸੇ ਮਾਂ ਦੀ ਕੋਈ ਰਿਕਾਰਡ ਨਹੀਂ ਮਿਲਦਾ ਕਿਸੇ ਬੱਚੇ ਦਾ, ਕਿਸੇ ਨੇ ਕਿਹਾ ਹੋਵੇ ਮੈਂ ਇਸਲਾਮ ਕਬੂਲ ਕਰ ਲੈਂਦਾ ਤੁਸੀਂ ਮਾਰੋ ਨਾ ਮੇਰੇ ਬੱਚੇ ਨੂੰ, ਅੱਜ ਤੱਕ ਕੋਈ ਕਿਤੇ ਇਹੋ ਜਿਹਾ ਕੋਈ ਪ੍ਰੂਫ ਨਹੀਂ ਮਿਲਿਆ ਕੋਈ। ਤੇ ਇਹ ਵੀ ਵਰਡ ਅਰਦਾਸ, ਇਹ ਵੀ ਵਰਡ ਐਡ ਕਰਾਏ ਗਏ ਕਿਉਂਕਿ ਇਹ ਵੀ ਡਰ ਸੀ ਕਿਧਰੇ ਕਿ ਕਿਧਰੇ ਦੁਸ਼ਮਣੀ ਹੋ ਰਹੀ ਵੱਧ ਨਾ ਜਾਏ, ਕਿਧਰੇ ਹਰ ਇੱਕ ਮੁਸਲਮਾਨ ਸਾਡਾ ਦੁਸ਼ਮਣ ਨਾ ਹੋ ਜਾਏ। ਇਹ ਵੀ ਵਰਡ ਐਡ ਕਰਾਏ ਗਏ ਕਿ ਇਹਨਾਂ ਨੇ ਦੇਖ ਕੇ ਐਡਿਟ ਕੀਤਾ, ਦੇਖ ਕੇ ਐਡਿਟ ਕਰ ਦਿੱਤਾ। ਦੇਖਿਆ ਐਡਿਟ ਮਤਲਬ ਦੇਖਿਆ, ਯੂ ਸਾ ਐਂਡ ਯੂ ਡਿਡ ਨਾਟ ਸੀ, ਭਾਵ ਦੇਖਿਆ ਤੁਸੀਂ ਕਤਲਾਮ ਸਾਡੇ ਨਾਲ ਹੁੰਦਾ ਹੋਇਆ, ਦੇਖ ਕੇ ਵੀ ਅਸੀਂ ਕਿਹਾ ਨਹੀਂ ਇਹਨਾਂ ਦਾ ਕਸੂਰ ਨਹੀਂ, ਕਰਮ ਕਰਾਉਣ ਵਾਲਾ ਉਹ ਹੈ ਇਹ ਨਹੀਂ, ਹੁਕਮ ਉਹਦੇ ਤੋਂ ਹੋ ਰਿਹਾ ਇਹ ਨਹੀਂ। ਦੇਖ ਕੇ ਐਡਿਟ ਕਰ ਦਿੱਤਾ, ਮਾਫ਼ ਕਰ ਦਿੱਤਾ ਉਹਨਾਂ ਨੂੰ ਸਾਰਿਆਂ ਨੂੰ। ਤੇ ਇਹਨਾਂ ਪਿਆਰਿਆਂ ਸੱਚਿਆਰਿਆਂ ਦੀ ਇਤਿਹਾਸ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਅਰਦਾਸ ਵਰਲਡ ਐਡ ਕਰਾਏ ਗਏ ਅਕਟੋਬਰ 1753 ਵਿੱਚ ਨਵਾਬ ਕਪੂਰ ਸਿੰਘ ਨੇ ਜੋਤੀ ਜੋਤ ਸਮਾਏ ਅੰਮ੍ਰਿਤਸਰ, ਤੇ ਜੋਤੀ ਜੋਤ ਸਮਾਉਣ ਤੋਂ ਪਹਿਲੇ ਜੱਸਾ ਸਿੰਘ ਆਲੂਵਾਲੀਆ ਨੂੰ ਕਮਾਨ ਦਿੱਤੀ ਗਈ ਸੁਲਤਾਨਪੁਰ ਕੌਮ ਬਣੇ ਅਕਟੋਬਰ ਵਿੱਚ। ਤੇ ਨਵੰਬਰ 1753 ਵਿੱਚ ਮੀਰ ਮੰਨੂ ਦੀ ਆਪਣੀ ਡੈਥ ਹੋਈ। ਤੁਹਾਨੂੰ ਦੱਸਿਆ ਸੀ ਲਾਸਟ ਟਾਈਮ ਸਿੱਖਾਂ ਦੇ ਸ਼ਿਕਾਰ ਕਰਨ ਗਿਆ, ਘੋੜੇ ਤੋਂ ਪੈਰ ਅਟਕ ਗਿਆ, ਸਿਰ ਜਿਹੜਾ ਜ਼ਮੀਨ 'ਤੇ ਲੱਗਾ, ਅਤੇ ਦੋ ਦਿਨਾਂ ਬਾਅਦ ਹੀ ਪਾਸਡ ਅਵੇ, ਹੀ ਵਾਸ ਗੋਨ। ਦਿਸ ਇਜ਼ ਅ ਮੇਜਰ ਐਂਡਿੰਗ ਆਫ ਐਨ ਐਰਾ ਇਨ ਸਿੱਖ ਹਿਸਟਰੀ, ਬਿਕੋਜ਼ ਇੱਕ ਤਾਂ ਮੀਰ ਮੰਨੂ ਦਾ ਐਂਡ ਹੈ ਔਰ ਦੂਸਰਾ ਇਟਸ ਦ ਬਿਗਨਿੰਗ ਆਫ ਦੀ ਅਫਗਾਨ ਇੰਪਾਇਰ ਇਨ ਇੰਡੀਆ। ਔਰ ਅਫਗਾਨਿਸਤਾਨ ਦਾ ਕੰਟਰੋਲ ਹੈ ਹੁਣ ਸਾਰੀ ਜਦੋ ਜਹਿਦ ਅਬਦਾਲੀ ਨਾਲ ਰਹੇਗੀ। ਐਂਡ ਜਸਟ ਆਮ ਟੂ ਰਿਮਾਈਂਡ ਸਮਥਿੰਗ ਹੇਅਰ ਰੂਫ ਅਬਦਾਲੀ ਇਜ਼, ਯੂ ਨੋ ਜਸਟ ਵਾਂਟ ਯੂ ਨੋ ਕਿ ਇਜ਼ ਨਾਟ ਜਸਟ ਐਰਾ ਗੈਰਾ ਬੰਦਾ, ਯੂ ਨੋ ਇਟਸ ਲਾਈਕ ਸੇਇੰਗ ਯੂ ਨੋ ਵਾਟ ਆਈ ਐਮ ਅ ਸਮਾਲ ਕੰਟਰੀ ਐਂਡ ਆਈ ਐਮ ਗੋਇੰਗ ਟੂ ਫਾਈਟ ਵਿਦ ਦ ਯੂਨਾਈਟਡ ਸਟੇਟਸ, ਯੂ ਨੋ ਐਂਡ ਦੇ ਸੇ ਓਕੇ ਵੀ ਵਿਲ ਸੀ ਯੂ, ਕੁਚਲ ਦਿਆਂਗੇ ਤੁਹਾਨੂੰ ਮੱਛਰ ਦੀ ਤਰ੍ਹਾਂ ਸੀ। ਮੈਨੇ ਦਿਸ ਇਜ਼ ਦ ਗਾਈ ਹੂ ਕੰਟਰੋਲ ਏਸ਼ੀਆ ਦਾ ਸਭ ਤੋਂ ਬ੍ਰਿਲੀਅਨ ਜਨਰਲ, ਏਸ਼ੀਆ ਦੀ ਵਨ ਆਫ ਦ ਸਟਰੋਂਗੈਸਟ ਆਰਮੀਜ਼, ਲੱਖ ਲੱਖ ਡੇਢ ਲੱਖ ਲੱਖ ਬੰਦੇ ਗਾਜ਼ੀਆਂ ਦੀ ਫੌਜ ਹੈ। ਉਸ ਬੰਦੇ ਨਾਲ ਖਾਲਸੇ ਦਾ ਹੁਣ ਜਦੋਂ ਜਹਦ 1752-53 ਵਿੱਚ ਇਹ ਸਿੱਖਾਂ ਨੇ ਇੱਥੇ ਨਾਲ ਜਦੋਂ ਜਹਦ ਹੈ ਅਤੇ ਇੱਥੇ ਥੱਲੇ ਮਰਾਠਾ ਪਾਵਰ ਹੈ, ਮਰਾਠਿਆਂ ਨੇ ਵੀ ਇਸ ਗੱਲ ਨੂੰ ਨੋਟਿਸ ਕੀਤਾ ਕਿ ਹੁਣ ਮੁਗਲ ਖਤਮ ਹੋਣ ਤੋਂ ਬਾਅਦ ਦਿੱਲੀ ਦਾ ਤਖ਼ਤ ਜਿਹੜਾ ਵੈ ਉਹ ਓਪਨ ਹੈ। ਹੁਣ ਇੱਕ ਉਹ ਵੇਣ ਦਿੱਲੀ ਲਈ ਆਏ ਅਤੇ ਆਪੇ ਝੰਡਾ ਛਡਾਇਆ ਅਤੇ ਰਹਿ ਗਏ ਉੱਥੇ, ਲੁੱਟਿਆ ਛੁੱਟਿਆ ਜੋ ਵੀ ਕੀਤਾ ਉਹਨਾਂ ਨੇ। ਅਬਦਾਲੀ ਨੇ ਨੋਟਿਸ ਕੀਤਾ ਅਤੇ ਅਬਦਾਲੀ ਨੇ ਕਿਹਾ ਜੰਗ ਜ਼ਰੂਰ ਹੋਣੀ ਹੈ, 1761 ਵਿੱਚ ਪਾਨੀਪਤ ਦੀ ਤੀਸਰੀ ਲੜਾਈ ਜਦੋਂ ਦੂਸਰੀ ਅਸ਼ਪਦੀ ਤੋਂ ਬਾਅਦ ਵੀ ਵਿਲ ਟਾਕ ਅਬਾਊਟ ਹਾਊ ਦ ਥਿੰਗਸ ਮੂਵਡ ਆਫਟਰ ਦੈਟ। ਸੋ ਇਹ ਇਤਿਹਾਸ ਦੇ ਬਹੁਤ ਇੰਪੋਰਟੈਂਟ ਪੀਰੀਅਡ ਇਸ ਨਵੰਬਰ 1753 ਵਿੱਚ ਜਦੋਂ ਮੀਰ ਮਨੂ ਦੀ ਡੈਥ ਤੋਂ ਬਾਅਦ ਉਹਦੇ 3 ਸਾਲ ਦਾ ਮੁੰਡਾ, ਮੈਂ ਲਾਸਟ ਟਾਈਮ ਕਿਹਾ ਸੀ ਗੁਲਾਨੀ ਬੇਗਮ ਉਹਦੀ ਵਾਈਫ, ਫਸਟ ਵਾਈਫ ਦਾ ਨਾਂ ਸੀ ਉਹਦਾ, ਉਹ ਹੁਣ ਰੀਅਲ ਐਮਪਰਰ ਬਣੀ ਹੀਰੋ ਪੰਜਾਬ ਦੀ, ਰੀਅਲ ਉਹਦੀ ਕਹਿ ਲਓ ਗਵਰਨਰ ਆਫ ਪੰਜਾਬ ਬਣੀ। ਕਰਨੇ ਆਉਂਦਾ ਸੀ, ਬੜਾ ਮੁਸ਼ਕਿਲ ਹੋਈ 2-3 ਸਾਲਾਂ ਵਿੱਚ, ਵੀ ਵਿਲ ਟਾਕ ਅਬਾਊਟ ਇਟ ਵਾਂਸ ਸੈਕਿੰਡ ਅਸ਼ਪਦੀ ਇਜ਼ ਡਨ ਦੋ, ਬਟ ਆਈ ਜਸਟ ਵਾਂਟ ਟੂ ਲੀਵ ਯੋਰ ਥਾਟ ਬਿਹਾਈਂਡ ਇਟ ਕਿ ਤੁਸ ਬੰਦਾ ਕਹੀ ਕਹੇਗਾ ਯਾਰ ਇਤਨੀ ਕਰੋਲਟੀ ਸਹਿ ਚੁੱਕੀਆਂ, ਇਸ ਤੋਂ ਜ਼ਿਆਦਾ ਕਰੋਲ ਕੌਣ ਹੋ ਸਕਦਾ ਹੁਣ, ਇਸ ਤੋਂ ਜ਼ਿਆਦਾ ਖੂਨ ਕੌਣ ਡੋਲ ਸਕਦਾ ਹੁਣ, ਇੱਕ ਅੱਧੀ ਕੌਮ ਛੀਆਂ ਘੰਟਿਆਂ ਸ਼ਹੀਦ। ਲੇਕਿਨ ਇਹ ਗੱਲ ਨਹੀਂ ਨੋਟਿਸ ਕਰਨ ਵਾਲੀ, ਨੋਟਿਸ ਕਰਨ ਵਾਲੀ ਗੱਲ ਹੈ ਕਿ ਇੱਕ ਤਿਹਾਈ ਪਾਪੂਲੇਸ਼ਨ ਕੱਟਣ ਤੋਂ ਬਾਅਦ ਵੀ ਖਾਲਸਾ ਚੜ੍ਹਦੀ ਕਲਾ ਸੀ, ਉੱਥੇ ਵੀ ਵੱਡੇ ਘੱਲੂਘਾਰੇ ਵਿੱਚ ਵੀ ਅੱਧੀ ਕੌਮ ਸ਼ਹੀਦ ਹੋ ਗਈ 6 ਘੰਟਿਆਂ 7 ਘੰਟਿਆਂ 8 ਘੰਟਿਆਂ 'ਚ। ਉਸ ਤੋਂ ਬਾਅਦ ਵੀ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਹੋਇਆ ਰਾਤੀ ਨਿਹੰਗ ਸਿੰਘ ਨੇ ਕਛੇਰਾ ਆਪਣਾ ਉੱਤੇ ਕਰਕੇ ਕਿਹਾ ਖਾਲਸਾ ਜੀ ਪ੍ਰਵਾਹ ਕਿਸੇ ਗੱਲ ਦੀ ਨਹੀਂ ਕਰਨੀ, ਅਸੀਂ ਖੋਟ ਗਿਆ ਹੈ, ਤੱਤ ਖਾਲਸਾ ਹਾਲੇ ਵੀ ਹੈ, ਤੱਤ ਇੱਥੇ ਹੀ ਹੈ, ਗੁਰੂ ਗੋਬਿੰਦ ਸਿੰਘ ਤੁਹਾਡੇ ਨਾਲ ਹੈ, ਖਾਲਸੇ ਨੂੰ ਕੋਈ ਕੁਛ ਨਹੀਂ ਵਿਗਾੜ ਸਕਦਾ, ਕੁਛ ਨਹੀਂ ਹੋਣ ਵਾਲਾ। ਇਹ
ਚੜ੍ਹਦੀ ਕਲਾ ਵਾਲੀ ਕੌਮ ਸੀ ਉਸ ਵੇਲੇ, ਉਸ ਵੇਲੇ ਇੱਥੇ ਜੱਸਾ ਸਿੰਘ ਰਾਮਗੜੀਆ ਵਰਗੇ, ਜੈ ਸਿੰਘ ਘਨੱਈਆ ਵਰਗੇ, ਜੱਸਾ ਸਿੰਘ ਆਲੂਵਾਲੀਆ ਵਰਗੇ ਵੱਡੇ ਸਿੱਖ ਜਰਨੈਲ ਸਨ, ਜਿਹੜੇ ਸਿੱਖ ਕੌਮ ਦੀ ਅੱਗੇ ਅਗਵਾਈ ਉਹਨਾਂ ਨੇ ਅੱਗੋਂ ਆ ਕੇ ਕੀਤੀ। ਉਹਨਾਂ ਨੇ ਆਪਣੇ ਪਰਿਵਾਰ ਮਿਟਾ ਕੇ ਸਿੱਖ ਕੌਮ ਦੀ ਉਹਨਾਂ ਨੇ ਅੱਗੋਂ ਕਰਕੇ ਪੂਰੀ ਜਨਰਲਸ਼ਿਪ ਜਿਹੜੀ ਨਿਭਾਈ। ਉਹਨਾਂ ਨੇ ਧੰਨ ਸਨ ਸਿੱਖ ਜਿਹੜੇ ਉਸ ਵੇਲੇ ਸਿੱਖ ਪੈਦਾ ਹੋਏ, ਜਦੋਂ ਉਸ ਟਾਈਮ ਕਿਸ ਤਰ੍ਹਾਂ ਕਿਹੜੇ ਕਿਹੜੇ ਤਸੀਹੇ, ਕਿਹੜੇ ਕਿਹੜੇ ਕਿਹੋ ਜਿਹੇ ਕਰਕੇ ਉਹਨਾਂ ਨੇ ਅੰਦਰੋਂ ਕਰਕੇ, ਤਾਂ ਵੀ ਉਸ ਪਰਮਾਤਮਾ ਦੀ ਲਿਵ ਉਹਨਾਂ ਲੱਗੀ ਹੋਈ ਸੀ। ਅਖੰਡ ਪਾਠ ਤੇ ਅਖੰਡ ਪਾਠ ਰਖਵਾਉਂਦੇ ਸਨ, ਆਪ ਕਰਦੇ ਸਨ ਕੀਰਤਨ, ਤੇ ਹਰ ਰੋਜ਼ ਸਵੇਰੇ ਅਸਾਂ ਦੀ ਵਾਰ ਦੀਆਂ ਚੌਕੀਆਂ ਜੰਗਲਾਂ 'ਚ ਹੀ ਲੱਗਦੀਆਂ ਸਨ ਉਸ ਵਕਤ, ਐਸੀ ਗੱਲ ਨਹੀਂ। ਬੜੇ ਇਹੋ ਜਿਹੇ ਸਿੱਖ ਯੋਧੇ ਵੀ ਸਨ ਬੈਠੀ ਸਾਹਮਣੇ ਕਈਆਂ ਦੇ, ਮੈਂ ਕੋਲ ਪਿਕਚਰਸ ਵੀ ਹੈ, ਇਫ ਯੂ ਵਾਂਟ ਟੂ ਸ਼ੋ ਮੀ ਆਰਟਿਸਟ ਟ੍ਰੈਡੀਸ਼ਨ, ਜਿਹਨਾਂ ਦੇ ਘੋੜਿਆਂ ਦੀ ਘੋੜੇ ਤੇ ਬੈਠੇ ਹਨ ਤੇ ਇੱਕ ਤਰਫ ਪੂਰਾ ਨੇਜ਼ੇ ਲੱਗੇ ਹੋਏ ਹਨ, ਤਲਵਾਰਾਂ ਲੱਗੀਆਂ, ਤੇ ਇੱਕ ਤਰਫ ਤਾਊਸ ਹੈ ਜਾਂ ਇੱਕ ਤਰਫ ਦਿਲਬਾ ਲੱਗਿਆ ਹੈ ਨਾਲ ਸੰਗੀਤ ਨਾਲ। ਉਸ ਵੇਲੇ ਵੀ ਕਨੈਕਸ਼ਨ ਵਿਗੜਿਆ ਨਹੀਂ ਸਾਡਾ। ਸਵੇਰੇ ਆਸਾ ਦੀ ਵਿੱਚ, ਆਸਾ ਵਿੱਚ ਰੈਂਡੀਸ਼ਨ ਸਵੇਰੇ ਆਸਾ ਦੀ ਵਾਰ ਦੀ ਉਸ ਦਿਲਰੁਬਾ ਨਾਲ ਲਗਾਉਂਦੇ ਸਨ, ਉਸ ਤਾਊਸ ਨਾਲ ਲਗਾਉਂਦੇ ਸਨ। ਚਲੇ ਐਸੇ ਭਗਤ ਪੈਦ ਪਰਮਾਤਮਾ ਨੇ ਉਸ ਵੇਲੇ ਪੈਦਾ ਕੀਤੇ। ਤੇ ਅਬਦਾਲੀ ਦੀ ਜੰਗ ਜਿਹੜੀ ਹੈ ਇਹ ਹੁਣ ਅਗਲਾ ਚੈਪਟਰ ਹੈ। ਵੈਨ ਵੀ ਫਿਨਿਸ਼ ਦ ਸੈਕੰਡ ਅਸ਼ਵਦੀ, ਦੈਨ ਵੀ ਵਿਲ ਸਟਾਰਟ। ਦਿਸ ਇਜ਼ ਅ ਸਟਰਗਲ ਵਿਦ ਅਬਦਾਲੀ ਵਿਚ ਸਟਾਰਟਡ ਇਨ ਆਲਮੋਸਟ ਨਵੰਬਰ ਆਫ 1753 ਤੋਂ ਲੈ ਕੇ ਲੇਟ 1760s ਤੱਕ, 67-68 ਤੱਕ, ਇਹ ਮਤਲਬ 15-16 ਸਾਲ ਦੀ ਜਿਹੜੀ ਹੈ। ਤੇ ਅਬਦਾਲੀ ਦੇ ਟਾਈਮ ਸਿੱਖ ਖੂਨ ਵੀ ਡੁੱਲਿਆ, ਤਰ੍ਹਾਂ ਲੁਟੇਰੇ ਵੀ ਸੀ। ਓਨਲੀ ਡਿਫਰੈਂਸ ਇਸ ਕਿ ਮੀਰ ਬਨੂ ਨੇ ਮੁਸਲਮਾਨਾਂ ਨੂੰ ਤੰਗ ਨਹੀਂ ਕੀਤਾ। ਕਿਉਂ? ਕਿ ਉਹ ਪੰਜਾਬੀ ਸੀ ਨਾ, ਹੈ ਤੇ ਮੁਗਲ ਸੀ, ਹੈ ਤੇ ਸਨ ਆਫ ਦਾ ਸੋਇਲ ਕਹਿ ਲਓ ਨਾ। ਹੀ ਵਾਸ ਬੋਰਨ ਇਨ ਇੰਡੀਆ, ਹੀ ਵਾਸ ਨਾਟ, ਹੀ ਵਾਸ ਡਿਡਨਟ ਕਮ ਫਰੋਮ ਅਫਗਾਨਿਸਤਾਨ। ਸੋ ਦੇਰ ਵਾਸ ਅ ਰਿਲੇਸ਼ਨਸ਼ਿਪ ਵਿਦ ਦਾ ਲੈਂਗੁਏਜ, ਵਿਦ ਦਾ ਕਲਚਰ, ਹੈ ਨਾ। ਠੀਕ ਹੈ, ਸਿੱਖਾਂ ਨੂੰ ਬੜਾ ਮਾਰਿਆ ਸੀ ਕਿਉਂਕਿ ਉਹਨੂੰ ਡਰ ਸੀ ਸਿੱਖਾਂ ਨਾਲ, ਲੇਕਿਨ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਉਹਨੇ ਤੰਗ ਨਹੀਂ ਕੀਤਾ। ਜਦੋਂ ਉਹਨਾਂ ਰਾਜ ਉਸ ਹਿਸਾਬ ਨਾਲ ਠੀਕ ਰਿਹਾ, ਪਰ ਹੁਣ ਰੂਲ ਬਦਲ ਗਿਆ। ਹੁਣ ਦੇ ਇਹਦੇ ਬਾਹਰੋਂ ਆਏ ਹਨ, ਇਹ ਪਠਾਣ ਇਹਨਾਂ ਨੂੰ ਗਏ ਪੰਜਾਬੀ ਥੋੜ੍ਹੇ ਨੇ, ਕੋਈ ਪੰਜਾਬ ਦੇ ਥੋੜ੍ਹੇ ਨੇ, ਕੋਈ ਹਿੰਦੁਸਤਾਨੀ ਥੋੜ੍ਹੇ ਨੇ। ਇਹਨਾਂ ਨੇ ਫਰਕ ਨਹੀਂ ਸਮਝਿਆ, ਇਹਨਾਂ ਨੇ ਖੂਨ ਜਿੰਨਾ ਸਿੱਖਾਂ ਦਾ ਡੋਲਿਆ ਉਤਨਾ ਮੁਸਲਮਾਨਾਂ ਦਾ ਵੀ ਡੋਲਿਆ। ਬਸ ਇੱਥੇ ਫਰਕ ਹੈ। ਇਸ ਇਹ ਇਸ਼ੂਸ ਨਾਲ ਇਹ 15 ਸਾਲਾਂ ਵਿੱਚ ਉਹਨਾਂ ਦਾ ਰੂਲ ਖਤਮ ਹੋ ਗਿਆ, ਕਿਉਂਕਿ ਇੰਡੀਆ ਦੀ ਜਿਹੜੀ ਪਾਪੂਲੇਸ਼ਨ ਜਿਹੜੀ ਹੈ, ਨਾਰਦਰਨ ਇੰਡੀਆ ਦੀ ਪਾਪੂਲੇਸ਼ਨ ਜਿਹੜੀ ਹੈ, ਉਹ ਸਿੱਖਾਂ ਨਾਲ ਹੋ ਗਈ। ਉਹਨਾਂ ਨੇ ਦੇਖਿਆ ਕਿ ਇਹਦੇ ਬਾਹਰੋਂ ਆ ਕੇ ਸਾਨੂੰ ਲੁੱਟਦੇ ਨਾ ਮਿਰਚਾਂ ਆ ਗਏ। ਇਸ ਵਾਸਤੇ ਥਿੰਕਿੰਗ ਬਦਲ ਗਈ, ਰਾਖੀ ਸਿਸਟਮ ਅਡੋਪਟ ਕੀਤਾ ਇਹਨਾਂ ਨੇ। ਜੱਟ ਕਮਿਊਨਿਟੀ ਵਿੱਚੋਂ ਬਹੁਤ ਕਨਵਰਜਨਸ ਹੋਈਆਂ ਸਿੱਖੀਜ਼ਮ ਵਿੱਚ ਉਹਨਾਂ ਦਿਨਾਂ 'ਚ, ਜਿੱਥੇ ਇੱਕ ਤਿਹਾਈ ਕੌਮ ਖਤਮ ਹੋਈ ਉੱਥੇ ਬੜਿਆਂ ਨੇ ਜੁਆਇਨ ਵੀ ਕੀਤੀ ਸਿੱਖੀ ਬੜੀ। ਉਹ ਪਰਮਾਤਮਾ ਕਰਮ ਉਹਦੇ ਪਲਾਨ ਅਲੱਗ ਹੁੰਦੇ ਹਨ, ਜੋ ਮਰਜ਼ੀ ਬੰਦਾ ਕਰੇ। ਬੰਦਾ ਹੁਣ ਵੀ ਕਿਤਨੇ, ਹੁਣ ਇਹ 84 ਦੁਬਾਰਾ ਘੱਲੂਘਾਰੇ ਹੋਏ ਹਨ, ਉਹ ਵੀ ਸਹਾਰੇ ਹਨ ਕੌਮ ਨੇ ਕਈਆਂ ਦੇ ਕਿਸਮਤ 'ਚ, ਜਿਸ ਤਰ੍ਹਾਂ ਉਹ ਪਰਮਾਤਮਾ ਲਿਖਣ ਵਾਲਾ, ਜਿਸ ਤਰ੍ਹਾਂ ਉਸ ਸੰਕਟ ਦਾ ਕੰਮ। I just want to leave you with this thought process before we move on to the second Ashwadi of Sukhmani. Now, like, there are questions, though, if anybody has any questions or so far. You've got to be a very special person, Uswale, if you were born, you know. How do you live your life? Aajkal de sikhi nahi si ya wali. Aajkal log kaum da jazba nahi reha hun, kurbani wala. Uswale kisi ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਲੋਕਾਂ ਨੇ, ਅਤੇ ਸਿੱਖੀ ਨੂੰ ਜਾਣ ਨਹੀਂ ਦਿੱਤਾ ਕਿਲੇ ਵੀ। ਉਸ ਵੇਲੇ ਲੋਕ ਉਸ ਵੇਲੇ ਭੇਜੇ ਗਏ ਜੱਸਾ ਸਿੰਘ ਆਲੂਵਾਲੀਆ ਵਰਗੇ। ਇੱਕ ਗੱਲ ਯਾਦ ਰੱਖਣਾ, ਜਿੱਥੇ ਮਰਾਠਿਆਂ ਨੇ ਆ ਕੇ 2 ਸਾਲ ਦਿੱਲੀ 'ਤੇ ਰਾਜ ਕੀਤਾ ਅਤੇ ਸਭ ਕੁਛ ਕੀਤਾ ਆਪਣਾ 1783 ਵਿੱਚ, ਜੱਸਾ ਸਿੰਘ ਆਲੂਵਾਲੀਆ ਅਤੇ ਬਘੇਲ ਸਿੰਘ ਦੇ ਥੱਲੇ ਖਾਲਸੇ ਨੇ ਵੀ ਝੰਡਾ ਜਿਹੜਾ ਹੈ ਲਾਲ ਕਿਲੇ 'ਤੇ ਲਹਰਾਇਆ, ਲੇਕਿਨ ਇਹ ਕਿਹਾ ਕਿ ਅਸੀਂ ਰਾਜ ਨਹੀਂ ਕਰਨਾ ਆਏ, ਤੁਹਾਡਾ ਕੋਈ ਮਾਲ ਨਹੀਂ ਸਾਨੂੰ ਚਾਹੀਦਾ, ਅਸੀਂ ਗੁਰਦੁਆਰੇ ਬਣਾਉਣ ਆਏ ਹਾਂ, ਸਾਨੂੰ ਗੁਰਦੁਆਰੇ ਬਣਾਉਣ ਦਿਓ ਆਪਣੇ ਜਿਹੜੇ ਬਣਾਉਣੇ। ਸੀਸਗੰਜ ਸਾਹਿਬ ਦਾ ਹੀ ਵੱਡਾ ਝਗੜਾ ਸੀ ਜਿਹੜਾ ਨਹੀਂ ਬਣਾਉਣ ਦਿੰਦੇ ਸਨ, ਅਤੇ ਰਕਾਬਗੜ੍ਹ ਸਾਹਿਬ ਅਤੇ ਇਹ ਗੁਰਦੁਆਰੇ ਸੀ। ਔਰ ਤੀਸਰਾ ਜਿਹੜੇ ਸਭ ਤੋਂ ਜਿਹੜੀ ਮੁਸ਼ਕਿਲ ਜਿਹੜੀ ਜਗ੍ਹਾ ਸੀ ਉਹ ਹੁਣ ਵੀ ਮੁਸ਼ਕਿਲ ਹੈ, ਉਹ ਹੈ ਨਿਜ਼ਾਮਉਦੀਨ ਦੇ ਕੋਲ ਜਿਹੜਾ ਗੁਰਦੁਆਰਾ, ਜਿਹੜਾ ਨਿਜ਼ਾਮਉਦੀਨ ਦੇ ਨਾਲ ਜਿਹੜਾ ਨਿਜ਼ਾਮਉਦੀਨ, ਕਿਹੜਾ ਗੁਰਦੁਆਰਾ, ਗੁਰੂ ਦਸਮ ਪਾਤਸ਼ਾਹ ਦਾ ਬਿਲਕੁਲ ਜੁੜੀ ਹੋਈ ਨਾਲ। ਮਸਲਾ ਇਹ ਕਿ ਨਿਸ਼ਾਨ ਸਾਹਿਬ ਜਿਹੜਾ ਵਾ ਹਮਾਇਉਂਸ ਟੂਮ ਤੋਂ ਉੱਤੇ ਨਹੀਂ ਹੋਣਾ ਚਾਹੀਦਾ, ਪਹਿਲੇ ਵੀ ਬੜੇ ਝਗੜੇ ਚੱਲਦੇ ਰਹੇ।
ਸੋ ਇਹ ਜਗ੍ਹਾ ਜਿਹੜੀ ਹੈ ਜਿਹੜੀ ਦਮਦਮਾ ਸਾਹਿਬ ਵਾਲੀ ਜਗ੍ਹਾ ਜਿਹੜੀ ਹੈ ਹੁਣ ਜਿਹੜੀ ਹੈ ਇੱਕ ਮੋਤੀ ਬਾਗ ਵਾਲੀ ਜਗ੍ਹਾ ਨਾਨਕ ਪਿਆਓ ਦਿੱਲੀ ਦੇ ਗੁਰਦੁਆਰੇ ਜਿਹੜੇ ਵੱਡੇ ਦਰਸ਼ਨ ਜਿਹਨਾਂ ਨੇ ਕੀਤੇ ਹਨ ਤੇ ਹੁਣ ਦਰਸ਼ਨ ਕਰਨ ਜਾਂਦੇ ਹਾਂ ਤੇ ਲੱਗਦਾ ਨਹੀਂ ਕਿ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੋਣੀਆਂ ਇੱਥੇ ਇਹ ਜਗ੍ਹਾ ਲੈਣ ਵਾਸਤੇ ਪਰ ਹੋਰ ਜਿੱਥੇ ਵੀ ਜਾਓ ਲੇਕਿਨ ਸੀਸਗੰਜ ਸਾਹਿਬ ਜਦੋਂ ਮੱਥਾ ਟੇਕੋ ਨਾ ਤੁਸੀਂ ਇਸ ਗੱਲ ਦਾ ਧਿਆਨ ਰਹੇ ਤੇ ਗੱਲ ਚੇਤੇ ਆਏ ਤੁਹਾਡੇ ਚ ਖਾਲੀ ਉੱਥੇ ਸ਼ਹੀਦੀ ਨਹੀਂ ਪ੍ਰਾਪਤ ਹੋਈਆਂ ਨਵੇਂ ਗੁਰੂ ਦੀਆਂ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਸਿੱਖਾਂ ਨੇ ਉਹ ਜਗ੍ਹਾ ਲੈਣ ਵਾਸਤੇ ਪੰਜਾਂ ਕੁਰਬਾਨੀਆਂ ਦਿੱਤੀਆਂ ਪੰਜਾਂ ਹਜ਼ਾਰ ਦੀ ਫੌਜ ਸੋਨੀਪਤ ਖੜੀ ਰਹੀ ਹੈ 2 ਮਹੀਨੇ ਤੇ ਉਸ ਤੋਂ ਬਾਅਦ ਜਾ ਕੇ ਇਹ ਮੰਨੇ ਹਨ ਇਹ ਜਗ੍ਹਾ ਦੇ ਸੋ ਇਹ ਗੁਰੂ ਦੀਆਂ ਵੱਡੀਆਂ ਮਿਹਰਬਾਨੀਆਂ ਹਨ ਜਿਹੜੀਆਂ ਇਹ ਜਗ੍ਹਾ ਜਿਹੜੀਆਂ ਹੈ ਉਹ ਖਾਲਸੇ ਦੇ ਹੱਥ ਹਨ ਸਾਰੇ ਖਾਲਸੇ ਦੇ ਕੰਟਰੋਲ ਹਨ ਸਾਰੇ Anybody has any questions on this part though? I'm going to erase my board. Think about anything you want to ask me before I move on to the second Ashpati of Sukhmani and then after the second Ashpati is done, we'll probably take 2 or 3 sessions. After that is done though, then we will move on to another important chapter in the Sikh history. 1753 to late 1758-59 under the leadership of Jassa Singh Ahluwalia and also the struggle ਜਿਹੜੀਆਂ ਸਨ ਇੱਕ ਹੋਰ ਬੜਾ ਇੰਟਰਸਟਿੰਗ ਫੈਕਟ ਹੈ ਅਬਦਾਲੀ ਦੇ ਥੱਲੇ ਜੋ ਮੀਰ ਮੰਨੂ ਦੇ ਥੱਲੇ ਨਹੀਂ ਸੀ ਇੱਕ ਬਹੁਤ ਵੱਡਾ ਫਰਕ ਹੈ ਅਬਦਾਲੀ ਬੀਇੰਗ ਅ ਲਿਟਲ ਮੋਰ ਪਾਵਰਫੁਲ ਅ ਗਾਇ ਐਂਡ ਈਗੋ ਵੀ ਬੜੀ ਹਾਈ ਐਂਡ ਐਵਰੀਥਿੰਗ ਉਹ ਆਪਣੇ ਨਾਲ ਹਿਸਟੋਰੀਅਨ ਰੱਖਦਾ ਸੀ ਜਿਹੜਾ ਨਾਲ ਰਿਕਾਰਡ ਕਰਦਾ ਸੀ ਸਾਰਾ ਕੁਛ ਉਹਦੇ ਕੋਲ ਭੁੱਲ ਗਿਆ ਨਾਮ ਇਹਨੂੰ ਉਦਮ ਸਮਾਨ ਦਾ ਜਿਹੜਾ ਕਵੀ ਜਿਹੜਾ ਨਾਲ ਉਹ ਜਾਂਦਾ ਸੀ ਸੋ ਅਬਦਾਲੀ ਦੇ ਟਾਈਮ ਜਿਹੜੀ ਸਟਰਗਲ ਹੋਈ ਹੈ ਤੇ ਲੋਟ ਆਫ ਇਨਫੋਰਮੇਸ਼ਨ ਦੈਟ ਵੀ ਗੈਟ ਦੋ ਇਜ਼ ਫਰਮ ਦੀ ਅਫਗਾਨ ਉਹਨਾਂ ਦੇ ਰੈਕੋਰਡ ਤੋਂ ਅਫਗਾਨ ਰੈਕੋਰਡ ਤੋਂ ਸਾਰਾ ਕੁਝ ਮਿਲਦਾ ਸਾਨੂੰ ਤੇ ਕਿਸ ਤਰ੍ਹਾਂ ਕਈ ਵਾਰੀ ਬੈਟਲ ਦੀ ਡਿਸਕ੍ਰਿਪਸ਼ਨ ਉਹਨਾਂ ਨੇ ਆਪਣੇ ਹਿਸਟੋਰੀਅਨ ਨੇ ਪਰਸ਼ੀਅਨ ਵਿੱਚ ਲਿਖੀ ਹੋਈ ਮਿਲਦੀ ਹੈ ਸਾਨੂੰ ਤੇ ਸਿੱਖ ਨੂੰ ਸਿੱਖ ਨਹੀਂ ਕਹਿੰਦੇ ਸਨ ਸੱਗ ਕਹਿੰਦੇ ਸਨ ਕੁੱਤਾ 10 ਕੁੱਤੇ ਪਹਿਲੇ ਆਏ ਫਿਰ 2 ਕੁੱਤੇ ਹੋਰ ਆ ਗਏ ਫਿਰ 5 ਕੁੱਤਿਆਂ ਨੇ ਆ ਕੇ ਇਹਨਾਂ 'ਤੇ ਹਮਲਾ ਕੀਤਾ ਸੋ ਇਹ ਗੱਲ ਜਿਹੜੀ ਹੈ ਫਿਰ 2 ਸੱਪ ਹੋਰ ਆਏ ਸੱਪ ਵੀ ਕਿਹਾ ਕਿ ਮਿਲੀ ਉਹਨਾਂ ਨੂੰ ਸੱਪ ਦੇ ਸੀ ਆਪਣੇ ਆਪ ਨੂੰ ਵੀ ਕਹਿਣਾ ਸ਼ੁਰੂ ਕਰਦਾ ਭੁਚੰਗੀ ਕਹਿੰਦੇ ਹੁਣ ਵੀ ਕਹਿੰਦੇ ਨੇ ਭੁਚੰਗੀ ਸਿੰਘ ਦੀ ਅਰਦਾਸ ਹੈ ਭੁਚੰਗਣ ਜਾਂ ਭੁਚੰਗੀ ਭੁਚੰਗ ਭੁਜੰਗ ਸੰਸਕ੍ਰਿਤ ਦਾ ਵਰਡ ਹੈ ਵਿਚ ਮੀਨਸ ਅ ਸਨੇਕ ਯੂ ਨੋ ਸੋ ਇਹ ਉਹਦੀ ਜਦੋਂ ਕਿਉਂਕਿ ਜਦੋਂ ਮਲੇਰਕੋਟਲੇ ਵਿੱਚ ਜਦੋਂ ਫਤਵਾ ਲਗਾਇਆ ਜਦੋਂ ਕਾਜ਼ੀ ਨੇ ਸਾਹਿਬਜ਼ਾਦਿਆਂ ਦੇ ਤੇ ਕਾਜ਼ੀ ਨੇ ਕਿਹਾ ਫਤਵਾ ਲੱਗ ਨਹੀਂ ਸਕਦਾ ਇਹਦੇ ਉੱਤੇ ਛੋਟੇ ਹਨ ਇਸਲਾਮ ਵਿੱਚ ਮਨ੍ਹਾ ਹੈ ਬੱਚਿਆਂ ਨੂੰ ਮਾਰਨਾ ਇਸਲਾਮ ਸ਼ਰ੍ਹਾਂ ਇਜਾਜ਼ਤ ਨਹੀਂ ਦਿੰਦੀ ਬੱਚਿਆਂ ਨੂੰ ਔਰਤਾਂ 'ਤੇ ਜ਼ੁਲਮ ਕਰਨਾ ਅਤੇ ਬੱਚਿਆਂ 'ਤੇ ਜ਼ੁਲਮ ਕਰਨਾ ਅਤੇ ਉਸ ਵੇਲੇ ਉਹ ਨਵਾਬ ਸੁੱਚਾ ਉਹ ਬੋਲਿਆ ਨਾ ਗੁਰੂ ਜਦੋਂ ਮਲੇਰਕੋਟਲੇ ਦਾ ਨਹੀਂ ਜਿਹੜਾ ਸਰਹੰਦ ਦਾ ਸੀ ਇਹਦਾ ਵਜ਼ੀਰ ਖਾਨ ਦਾ ਰਾਈਟ ਹੈਂਡ ਪਰਸਨ ਉਹਨੇ ਕਿਹਾ ਸੀ ਨਾ ਜਦੋਂ ਕਿ ਇਹ ਸੱਪ ਦੇ ਬੱਚੇ ਹਨ ਸੱਪ ਦੇ ਬੱਚੇ ਸੱਪ ਹੀ ਰਹਿਣਗੇ ਹੁਣ ਤੋਂ ਲੈ ਕੇ ਹਰ ਸਿੱਖ ਭੁਚੰਗੀ ਸਿੰਘ ਸਿੱਖ ਤੇ ਭੁਚੰਗਣ ਹੈ ਤੇ ਭੁਚੰਗੀ ਹੈ ਹੁਣ ਵੀ ਕਹਿੰਦੀ ਭੁਚੰਗੀ ਹੁਣ ਘੱਟ ਕਹਿੰਦੇ ਆ ਲੇਕਿਨ ਮੈਂ ਬਚਪਨ ਚ ਬੜਾ ਵਰਡ ਸੁਣਿਆ ਹੋਇਆ ਭੁਚੰਗੀ ਸਿੰਘ ਦੀ ਅਰਦਾਸ ਜਾਂ ਭੁਚੰਗੀ ਸਿੰਘ ਆਏ ਹਨ 5 ਭੁਚੰਗੀ ਸਿੰਘ ਉਸ ਵੇਲੇ ਉਹਨਾਂ ਨੇ ਕਿਹਾ ਠੀਕ ਹੈ ਜੇ ਸੱਪ ਤੇ ਫਿਰ ਸੱਪ ਹੀ ਰਹੋਗੇ ਦੇਖੋ ਫਿਰ ਸਾਡੇ ਨਾਲ ਕਰੋ ਮੁਕਾਬਲਾ ਸੋ ਇਹ ਖੂਨੀ ਇਤਿਹਾਸ ਦੇ ਪੱਤਰੇ ਹਨ ਜਿਹੜੇ ਹਲੇ ਹੋਰ ਵੀ 25 ਸਾਲ ਇਸਾ ਹੀ ਰਹਿਣਾ ਹੈ ਬਾਈ ਦਾ ਟਾਈਮ ਵੀ ਗੋ ਥਰੂ ਦਾ ਹੋਲ ਹਿਸਟਰੀ ਆਫ ਦਾ ਟਾਈਮ ਐਨੀ ਕੁਐਸਚਨ ਦੋ ਆਈ ਹੈਵ ਅ ਕੁਐਸਚਨ ਹਾਂਜੀ ਕਨਵਰਜਨਸ ਟੂ ਦ ਵੇ ਸਾਰੇ ਹੋਇਆ ਕਿ ਦੇਖੋ ਸਾਡੀ ਰੱਖਿਆ ਕਰਦੇ ਹਨ ਸਾਡਾ ਸਭ ਕੁਝ ਕਰਦੇ ਹਨ ਅੱਛਾ ਇੱਕ ਪੁੱਤਰ ਸੀ ਦੇ ਦਿੱਤਾ ਤੁਹਾਨੂੰ ਬੜੇ ਵੱਡੇ ਫਰਕ ਹੈ ਹਿੰਦੂਇਜ਼ਮ ਤੇ ਸਿੱਖਇਜ਼ਮ ਵਿੱਚ ਹੈ ਨਾ ਔਰ ਸਿਮਿਲੈਰਿਟੀਜ਼ ਵੀ ਹੈ
ਇਹ ਨਹੀਂ ਕਹਿ ਸਕਦੇ ਕਿ ਸਿਮਿਲੈਰਿਟੀਜ਼ ਨਹੀਂ ਹਨ, ਸਿਮਿਲੈਰਿਟੀਜ਼ ਵੀ ਹਨ ਤੇ ਡਿਫਰੈਂਸਸ ਵੀ ਹਨ, ਲੇਕਿਨ ਡਿਫਰੈਂਸਸ ਵੱਡੇ ਸਟਾਰਕ ਡਿਫਰੈਂਸਸ ਹਨ, ਸਟਾਰਟਿੰਗ ਵਿਦ ਆਈਡਲ ਵਰਸ਼ਿਪਿੰਗ, ਸਟਾਰਟਿੰਗ ਵਿਦ ਮਲਟੀਪਲਿਸਿਟੀ ਆਫ ਗੋਡਸ, ਹੈ ਨਾ, ਇੱਕ ਗੋਡ ਹੈ ਇੱਥੇ। ਪਰ ਹਿੰਦੂ ਕੋਈ ਸਿਆਣਾ ਹੋਏਗਾ ਮੇਰੇ, ਜੇ ਸਿਆਣਾ ਕੋਈ ਹੋਏਗਾ ਤਾਂ ਉਹ ਕਹੇਗਾ ਦੇਖੋ ਜੀ ਹੋਲਡ ਆਨ ਫੋਰ ਅ ਸੈਕਿੰਡ, ਲੈਟਸ ਗੋ ਬੈਕ ਟੂ ਦ ਵੈਰੀ ਓਰੀਜਿਨਸ ਆਫ ਹਿੰਦੂਇਜ਼ਮ, ਪਹਿਲੇ ਜਿਹੜੇ ਗ੍ਰੰਥ ਲਿਖੇ ਗਏ ਉਪਨਿਸ਼ਦ ਹੈਗਾ, ਉਹਦੇ ਵਿੱਚ ਤਾਂ ਮਲਟੀਪਲਿਸਿਟੀ ਨਹੀਂ ਹੈ, ਉਹਦੇ ਵਿੱਚ ਤਾਂ ਇੱਕ ਬ੍ਰਹਮ ਦੀ ਗੱਲ ਕੀਤੀ ਗਈ। ਬਿਲਕੁਲ ਠੀਕ ਹੈ ਗੱਲ, ਸੋਹਣਾ ਹੈ। ਹੁਣ ਤੁਸੀਂ ਗੱਲ ਛੇੜ ਦਿੱਤੀ, ਹੁਣ ਲੈਟਸ ਟਾਕ ਅਬਾਊਟ ਇਟ ਫਰਦਰ। ਕਿਸੇ ਕਲਾਸ ਵਿੱਚ ਨੇ ਉਪਨਿਸ਼ਦ ਪੜ੍ਹੇ ਕਿਤੇ? ਜੀ ਤੁਸੀਂ ਪੜ੍ਹੇ, ਕਿਸੇ ਨੇ ਪੜ੍ਹੇ ਉਪਨਿਸ਼ਦ? ਹੈਜ਼ ਐਨੀਬਡੀ ਰੈਡ ਦੀ ਉਪਨਿਸ਼ਦ? ਉਪਨਿਸ਼ਦ ਪ੍ਰੋਬਬਲੀ ਮੇਰੇ ਹਿਸਾਬ ਦੇ ਨਾਲ ਹਿੰਦੂਇਜ਼ਮ ਦੇ ਜਿੰਨੇ ਗ੍ਰੰਥ ਹੈ, ਮੈਂ ਆਪ ਹਿੰਦੂ ਨਹੀਂ ਹਾਂ ਬਟ ਪੜ੍ਹਿਆ ਹੋਇਆ ਸਾਰਾ ਕਾਫੀ ਕੁਛ, ਵੇਦਾਂ ਤੋਂ ਲੈ ਕੇ ਪੁਰਾਣਾ ਵਿੱਚ ਗੀਤਾ ਰਮਾਇਣ, ਸਭ ਤੋਂ ਜ਼ਿਆਦਾ ਪਾਵਰਫੁੱਲ ਜਿਹੜੀਆਂ ਰਾਈਟਿੰਗਸ ਨੇ ਜਿਹੜੀਆਂ ਮੇਰੇ ਹਿਸਾਬ ਨਾਲ ਉਹ ਉਪਨਿਸ਼ਦ ਨੇ। ਉਪਨਿਸ਼ਦ ਵਿੱਚੋਂ ਸਭ ਤੋਂ ਇੰਪੋਰਟੈਂਟ ਮੇਰੇ ਹਿਸਾਬ ਨਾਲ ਜਿਹੜੀ ਮੈਂ ਪੜ੍ਹਿਆ, ਜੋ ਹੋਰਾਂ ਨੇ ਦੇਖਿਆ ਹੈ, ਉਹ ਮੰਡਕੀ ਉਪਨਿਸ਼ਦ ਹੈ, ਮੰਡਕੀ ਰਿਸ਼ੀ ਮੰਡਕੀ ਨੇ ਲਿਖਿਆ ਹੋਇਆ ਉਪਨਿਸ਼ਦ। ਅਗਰ ਉਹ ਤੁਸੀਂ ਪੜ੍ਹੋ, ਉਹ ਸਾਰੇ ਸਮਝੋ ਉਸਨੂੰ ਗੱਲ ਨੂੰ, ਤਾਂ ਉਹਦੇ ਥਾਟ ਪ੍ਰੋਸੈਸ ਬਹੁਤ ਸਿੱਖੇ ਸਮਝਣ ਮਿਲਦੇ, ਕਾਫੀ ਚੀਜ਼ਾਂ ਜਿਹੜੀਆਂ ਲਿਖੀਆਂ ਹੋਈਆਂ ਨੇ ਜਿਹੜੀਆਂ, ਕਾਫੀ ਚੀਜ਼ਾਂ ਬੜੀਆਂ ਚੀਜ਼ਾਂ, ਨਾਮ ਸਿਮਰਨ ਦੇ ਉੱਤੇ, ਪਰਮਾਤਮਾ ਦੀ ਬੰਦਗੀ, ਪਰਮਾਤਮਾ ਨਾਲ ਪਿਆਰ, ਪ੍ਰੇਮਾ ਭਗਤੀ 'ਤੇ ਫੋਕਸ ਹੈ ਗ੍ਰੰਥ, ਹੈ ਨਾ, ਉਸ ਇੱਕ ਬ੍ਰਹਮ ਨੂੰ ਪਹਿਚਾਣਨਾ। ਲੇਕਿਨ ਅੱਗੇ ਜਦੋਂ ਤੁਸੀਂ ਪੜ੍ਹੋਗੇ, ਵੇਦਾਂ ਨੂੰ ਪੜ੍ਹੋ, ਸਮ੍ਰਿਤੀਆਂ ਨੂੰ ਪੜ੍ਹੋ, ਸ਼ਾਸਤਰਾਂ ਨੂੰ ਪੜ੍ਹੋ, ਮਨੂ ਦੇ ਸ਼ਾਸਤਰਾਂ ਨੂੰ ਪੜ੍ਹੋ, ਪੁਰਾਣਾਂ ਨੂੰ ਪੜ੍ਹੋ, ਉੱਥੇ ਫਿਰ ਡਿਫਰੈਂਸ ਆ ਜਾਂਦਾ, ਬਿਕੋਜ਼ ਉੱਥੇ ਫਿਰ ਮਲਟੀਪਲਿਸਿਟੀ ਬਣੀ ਸ਼ੁਰੂ ਹੋ ਗਈ, ਹੁਣ ਕਰੋੜਾਂ ਦੇਵਤੇ ਪੈਦਾ ਕਰ ਦਿੱਤੇ ਉਹਨਾਂ ਨੇ, ਹਰ ਇੱਕ ਦਾ ਇੱਕ ਰੋਲ ਕਰ ਦਿੱਤਾ, ਉੱਥੇ ਫਿਰ ਡਿਫਰੈਂਸਿਸ ਆ ਗਏ। ਸੋ ਯੈਸ, ਦੇਰ ਆਰ ਸਿਮਿਲੈਰਿਟੀਜ਼ ਐਂਡ ਦੇਰ ਆਰ ਡਿਫਰੈਂਸਿਸ। ਹੁੰਦਾ ਕਿਉਂ ਹੈ ਫਰਕ? ਉਹ ਹੈ ਇਨਸਿਕਿਉਰਿਟੀ ਤੋਂ, ਰਾਈਟ? ਇਨਸਿਕਿਉਰਿਟੀਜ਼ ਵਾਸਤੇ ਹੁੰਦੀ ਹੈ ਦੀਦੀ, ਕਿਉਂਕਿ ਉਹ ਇਤਨੀ ਵੱਡੀ ਰਿਲੀਜਨ ਹੈ, ਉਹਨੇ ਛੋਟੇ ਤੁਸੀਂ ਬੈਠੋ ਕਹਿੰਦੇ ਸਾਡਾ ਹੀ ਤੁਸੀਂ ਹਿੱਸਾ ਹੋ, ਸਾਡੇ 'ਚੋਂ ਆਏ ਹੋ, ਗੱਲ ਠੀਕ ਹੈ ਗੁਰੂ ਨਾਨਕ। ਜੇ ਉਸ ਤਰ੍ਹਾਂ ਦੇਖਿਆ ਜਾਏ ਤਾਂ ਫਿਰ ਸਾਰੇ ਕ੍ਰਿਸਚਨ ਜੂਇਸ਼ ਹੈ, ਹੈਗੇ, ਜੀਸਸ ਜੂਇਸ਼ ਫੈਮਿਲੀ ਪੈਦਾ ਹੋਏ, ਮਾਂ ਪਿਓ ਦੇ ਜੂਇਸ਼ ਹਨ, ਮਾਂ ਵੀ ਜੂਇਸ਼ ਸੀ, ਬਚਪਨ ਵਿੱਚ ਸਿਨਾਗੋਗ ਵੀ ਜਾਂਦੇ ਰਹੇ। ਇਨਫੈਕਟ ਅਸੀਂ ਹੁਣੇ ਇਸਰੇਲ ਹੋ ਕੇ ਆਏ ਹਾਂ, ਅਸੀਂ ਨਾਜ਼ਰਤ ਗਏ, ਉੱਥੇ ਇੱਕ ਅਸੀਂ ਜਗ੍ਹਾ ਬੜੀ ਦੇਖੀ, ਅਜੀਬ ਜਗ੍ਹਾ, ਉੱਥੇ ਲਿਖਿਆ ਤਾਂ ਸਿਨਾਗੋਗ ਚਰਚ, ਨਾ ਹੈ ਸਿਨਾਗੋਗ ਚਰਚ। ਮੈਂ ਕਿਹਾ ਸਿਨਾਗੋਗ ਚਰਚ ਕਿਹੜਾ ਹੋਇਆ? ਉਹ ਕਹਿੰਦੇ ਨਹੀਂ, ਜੀਸਸ ਆਉਂਦੇ ਸਨ ਇੱਥੇ ਛੋਟੇ ਹੁੰਦੇ ਹਨ, ਅਤੇ ਸਿਨਾਗੋਗ ਸੀ, ਲੇਕਿਨ ਜਦੋਂ ਬੋਲਣਾ ਸ਼ੁਰੂ ਕੀਤਾ ਉਹਨਾਂ ਨੇ ਆਪਣੇ ਆਪ, ਤੋਂ ਬਾਅਦ ਚਰਚ ਬਣ ਗਿਆ, ਕਿਉਂਕਿ ਉਹਦੀ ਥਾਟ ਪ੍ਰੋਸੈਸ ਵੱਖਰੇ ਹੋਣੇ ਸ਼ੁਰੂ ਹੋ ਗਏ। ਸੋ ਜਸਟ ਬਿਕੋਜ਼ ਕਿਸੇ ਰਿਲੀਜਨ ਤੋਂ ਦੂਸਰਾ ਕੋਈ ਆਇਆ, ਹੁਣ ਮੁਹੰਮਦ ਸਾਹਿਬ ਦਾ ਜਨਮ ਕਿੱਥੇ ਹੋਇਆ, ਕਿਹੜੇ ਖਾਨਦਾਨ 'ਚ ਹੋਇਆ? ਪੇਗਨ ਸਨ ਨਾ, ਦੇਵੀ ਦੇਵਤਾ ਨੂੰ ਮੰਨਣ ਵਾਲੇ ਸਨ, ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਮਾਮ ਐਂਡ ਡੈਡ, ਉਹਦੇ ਭਰਾ, ਉਹਨਾਂ ਦੀਆਂ ਭੈਣਾਂ, ਹੈ ਨਾ, ਉੱਥੋਂ ਆਏ ਨੂੰ, ਹੈ ਨਾ, ਲੇਕਿਨ ਉਹਨੇ ਅਡਾਪਟ ਨਹੀਂ ਕੀਤਾ ਪੇਗਨਿਜ਼ਮ, ਉਹਨਾਂ ਨੇ ਇਸਲਾਮ ਚਲਾਈ ਆਪਣਾ ਅਲੱਗ, ਹੈ ਨਾ। ਦੈਟ ਡਜ਼ਨਟ ਮੀਨ ਕਿ ਹੁਣ ਤੁਸੀਂ ਉੱਥੋਂ ਰਿਲੇਟਡ ਹੋ, ਯੈਸ, ਕਿ ਸਾਰੇ ਤੁਸੀਂ ਪੇਗਨ ਨਹੀਂ ਹੋ ਕਿਉਂਕਿ ਉੱਥੋਂ ਆਏ ਹੋ ਸਾਰੇ, ਦ ਆਂਸਰ ਇਜ਼ ਨੋ, ਦੈਟਸ ਨਾਟ ਦ ਕੇਸ, ਹੈ ਨਾ। ਸਿਮਿਲਰਲੀ ਸਾਡੇ 'ਤੇ ਵੀ ਸੇਮ ਅਪਲਾਈ ਹੁੰਦਾ ਸੀ, ਇਹ ਫਿਰ ਉਹ ਇਨਸਿਕਿਉਰਿਟੀ ਹੋਣ ਦੀ ਵਜ੍ਹਾ ਨਾਲ ਉਹ ਚਾਹੁੰਦੇ ਵੀ ਸਾਡੇ ਨਾਲ ਰਹਿਣ, ਅਸੀਂ ਕਹਿੰਦੇ ਨਹੀਂ ਅਸੀਂ ਅਲੱਗ ਹੋ, ਕਹੀਂ ਅਲੱਗ ਨਹੀਂ ਹੋ, ਇਕੱਠੇ ਹੋ, ਇਕੱਠੇ ਵੀ ਹਾਂ, ਦੈਟਸ ਟਰੂ। ਉਹਨਾਂ ਟਾਈਮ ਵਿੱਚ ਬੜੇ ਹਿੰਦੂ ਫੈਮਿਲੀ 'ਚੋਂ, ਬੜੀਆਂ ਹਿੰਦੂ ਫੈਮਿਲੀ 'ਚੋਂ ਇੱਕ ਵੱਡਾ ਪੁੱਤਰ, ਇੱਕ ਪੁੱਤਰ ਦੇ ਦਿੱਤਾ, ਸਿੱਖ ਬਣ ਗਿਆ, ਕਈਆਂ ਨੇ ਦੋ ਦੇ ਦਿੱਤੇ, ਕਈਆਂ ਨੇ, ਅਤੇ ਜਿਹੜੇ ਦੇ ਦਿੰਦੇ ਸਨ ਕਹਿੰਦੇ ਮੇਰੇ ਚਲਾ ਗਿਆ ਪੁੱਤਰ ਨੂੰ, ਮੈਂ ਪੰਜ ਪੁੱਤਰ ਸਨ ਤੇ ਹੁਣ ਚਾਰ ਰਹਿ ਗਏ, ਪੰਜਵਾਂ ਕਿੱਥੇ ਗਿਆ? ਉਹ ਸਿੱਖ ਬਣ ਗਿਆ, ਮੈਂ ਉਹਨੇ ਆਉਣਾ ਨਹੀਂ ਵਾਪਸ, ਸ਼ਹੀਦ ਹੋ ਜਾਣਾ, ਉਹਨੇ ਬਚਣਾ ਨਹੀਂ, ਇੱਕ ਦੇ ਦਿੱਤਾ ਸੀ, ਅਸੀਂ ਦੇ ਦਿੱਤਾ ਸੀ ਦੇਸ਼ ਵਾਸਤੇ। ਸੋ ਦੈਟਸ ਦ ਵੇ, ਦੈਟਸ ਦ ਵੇ ਲਾਈਫ ਹੈਜ਼ ਕੰਟੀਨਿਊਡ ਆਲਵੇਜ਼। ਪੜ੍ਹਾਓ ਮੰਡਕੀ ਉਪਨਿਸ਼ਦ, ਮੈਂ ਕਹਿੰਦੀ ਮੰਡਕੀ ਉਪਨਿਸ਼ਦ ਤੁਸੀਂ ਹੁਣ ਕਿਸੇ ਖੁਦ ਨੂੰ ਕਹੋ, ਉੱਥੇ ਵੀ ਉਹੀ ਘਾਟ ਹੈ ਜਿੱਥੇ ਘਾਟ, ਇੱਥੇ ਗੁਰਬਾਣੀ ਪੜ੍ਹਾਉਣ ਵਾਲੇ ਘਾਟ ਹਨ, ਉੱਥੇ ਵੀ ਦੇਖਿਆ, ਉਹ ਵੀ ਕੰਪਲੇਨ ਕਰਦੇ ਨੇ ਰੈਗੂਲਰਲੀ ਕਿ ਕੋਈ ਇਹੋ ਜਿਹਾ ਬੰਦਾ ਨਹੀਂ ਹੈ ਜਿਹੜਾ ਗੀਤਾ ਦਾ ਸਾਰ ਦੱਸ ਸਕੇ ਸਾਰਾ, ਪਰ ਗੀਤਾ ਨਾਲੋਂ ਜ਼ਿਆਦਾ ਪਾਵਰਫੁੱਲ ਗ੍ਰੰਥ ਹੈ ਮੰਡਕੀ ਉਪਨਿਸ਼ਦ। ਪੁਰਾਣੇ ਵਕਤਾਂ ਲਿਖਿਆ ਰਿਸ਼ੀ ਮੁਨੀ ਜੁੜਿਆ ਹੋਣੇ ਪਰਮਾਤਮਾ ਨੇ, ਜੁੜਿਆ ਹੋਣ ਦੀ ਕਦਰ ਤੇ ਗੁਰਿੰਦੇ ਮਹਾਰਾਜ ਨੇ ਬਾਣੀ ਵਿੱਚ ਦੇ ਦਿੱਤੀ, ਹੈ ਨਾ, ਜੇ ਫਰਕ ਸਮਝਦੇ ਤੇ ਫਿਰ ਨਾਮਦੇਵ ਦੀ ਬਾਣੀ ਚੜਾਉਂਦੇ ਅੰਦਰ, ਹਾਂਜੀ, ਕ੍ਰਿਸ਼ਨ ਦੇ ਭਗਤ ਸਨ, ਹਾਂਜੀ,
ਸੂਰਦਾਸ ਦੀ ਬਾਣੀ ਕਿਹਦੀ? ਗੁਰੂ ਗ੍ਰੰਥ ਸਾਹਿਬ ਗੁਰਗ੍ਰੰਥ ਸਾਹਿਬ ਮਹਾਰਾਜ ਸ਼ਾਮਿਲ ਹੁੰਦੀ ਕਿਤੇ? ਕ੍ਰਿਸ਼ਨ ਦੇ ਭਗਤ ਸਨ ਸਾਰੇ, ਹਾਂਜੀ ਇਹ ਵੀ ਕ੍ਰਿਸ਼ਨ ਦੇ ਸਨ। ਜੈਦੇਵ ਨੂੰ ਦੇਖੋ, ਜੈਦੇਵ ਬੈਠੇ ਨੇ, ਜੈਦੇਵ ਤੇ ਬਿਲਕੁਲ ਕ੍ਰਿਸ਼ਨ ਭਗਤ ਹਨ ਸਾਰਿਆਂ। ਤੇ ਜੇ ਇਹ ਸੋਚਦੇ ਹੋ ਕਿ ਇਹ ਤੇ ਹਿੰਦੂ ਐਨਜੀ ਹੈ, ਇਹ ਤੇ ਕ੍ਰਿਸ਼ਨ ਦੇ ਭਗਤ, ਅਸੀਂ ਕਿਉਂ ਇਹਨਾਂ ਦੀ ਬਾਣੀ ਰੱਖੀ ਹੈ? ਸਾਨੂੰ ਸਾਨੂੰ ਮੱਥਾ ਟੇਕਣਗੇ, ਇਹਨਾਂ ਨੂੰ ਮੱਥਾ ਟੇਕ, ਅਸੀਂ ਨੀ, ਇਹ ਸਾਡੇ ਥੱਲੇ ਨੇ। ਉਹਨਾਂ ਨੇ ਸੋਚਿਆ ਨੀ ਨਾ, ਕਦੇ ਦਿਲ ਵੱਡਾ ਸੀ ਨਾ ਉਹਨਾਂ ਦਾ, ਬੜਾ ਅਸਲੀ ਸੈਕੂਲਰ ਸੀ ਨਾ ਉਹਨਾਂ ਨੇ। ਉਹਨਾਂ ਨੇ ਕਦੀ ਮਨ 'ਚ ਇਹ ਖਿਆਲ ਨਹੀਂ ਆਇਆ ਉਹਨਾਂ ਦੇ ਕਦੀ। ਸਾਡੇ ਮਨ 'ਚ ਖਿਆਲ ਆ ਜਾਏ ਬੇਸ਼ੱਕ, ਕੋਈ ਕੋਈ ਆ ਕੇ ਕੋਈ ਹਿੰਦੂ ਬੈਠੇ ਅੰਦਰ ਤੇ, ਮੈਂ ਆਈ ਗੋਟ ਟੂ ਲੋਟ ਆਫ ਟ੍ਰੈਵਲ। ਇੱਕ ਵਾਰੀ ਲੈਂਕ ਸ਼ਿੰਗ ਦੁਆਰੇ ਸਾਡਾ ਹਿੰਦੂ ਟੀਚਰ ਹੁੰਦਾ ਸੀ, ਉਹ ਕਿਤੇ ਸਟੇਜ 'ਤੇ ਬੈਠ ਗਿਆ ਅਤੇ ਸਾਡੀ ਕੰਪਲੇਂਟ ਅਗੇਂਸਟ ਨਹੀਂ, ਅਗਲੇ ਦਿਨ ਹਾਜ਼ਰੀ ਹੋ ਗਈ ਮੇਰੀ ਲੈਂਕ ਸ਼ਿੰਗ ਦੁਆਰੇ। ਦੀਦੀ ਮੁਸਕਰਾ ਰਹੀ ਨੂੰ ਪਤਾ ਕਿ ਤੁਸੀਂ ਉਹਨੂੰ ਕਿਉਂ ਬੁਲਾਇਆ ਉਹਨੂੰ, ਫਿਰ ਮੈਨੂੰ ਜਵਾਬ ਦੇਣਾ ਪਿਆ ਉਹਦਾ। ਮੈਂ ਤਾਂ ਇੱਕੋ ਹੀ ਗੱਲ ਕੀ, ਮੈਂ ਕਿਹਾ ਜੇ ਕਬੀਰ ਆ ਜਾਣ ਕੱਲ੍ਹ ਤਾਂ ਕੀ ਕਰੋਗੇ ਉਹਨਾਂ ਦਾ, ਜੋ ਆ ਜਾਣ ਇੱਥੇ ਸੰਗਤ 'ਚ। ਕਹਿਣਾ ਜੀ ਮੇਰੀ ਬਾਣੀ ਤੇ 20% ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਮੇਰੀ ਬਾਣੀ 15%, ਤੇ ਮੈਂ ਦੋ ਸ਼ਬਦ ਪੜ੍ਹਨੇ ਨੇ ਆਪਣੇ ਬੈਠ ਕੇ ਇੱਥੇ ਇੱਥੇ ਤੁਹਾਡੀ ਸੇਵਾ ਕਰੀ, ਕੀ ਕਰੋਗੇ? ਮੁਸਲਮਾਨ ਸਨ, ਨਮਾਜ਼ ਹੀ ਪੜ੍ਹਦੇ ਸਨ, ਤੇ ਉਹ ਫਿਰ ਕੀ ਹੋਇਆ, ਮੁਸ਼ਕਿਲ ਹੋ ਜਾਏਗੀ ਬੜੀ, ਹੈ ਨਾ? ਇਹ ਹੁਣ ਸਾਡੇ ਦਿਲੋਂ ਛੋਟੇ ਰਹਿ ਗਏ ਵੱਡੇ, ਕਿਉਂਕਿ ਇਹ ਇੱਕ ਗੱਲ ਯਾਦ ਰਹਿਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਿਸੇ ਧਰਮ ਦੇ ਨਾਲ ਸੰਬੰਧਿਤ ਨਹੀਂ ਹੈ। ਇਹ ਗੱਲ ਆਪਣੇ ਮਨ ਚੋਂ ਕੱਢ ਦਿਓ ਕਿ ਸਿਰਫ ਸਿੱਖਾਂ ਦੇ ਨਾਲ ਸੰਬੰਧਿਤ, ਅਸੀਂ ਠੀਕ ਹੈ ਅਡਾਪਟ ਕੀਤਾ ਅਸੀਂ ਉਹਨੂੰ, ਲੇਕਿਨ ਬਾਣੀ ਜਿਹੜੀ ਹੈ ਉਹ ਸੰਦੇਸ਼ ਜਿਹੜਾ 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 ਉਪਦੇਸ਼ ਜਿਹੜਾ ਹੈ ਜਿਹੜਾ ਉਹ ਸਭ ਤੇ ਲਾਗੂ ਹੈ, ਸਾਰੀ ਮਨੁੱਖਤਾ ਲਈ ਹੈ ਬਾਣੀ। ਤੁਸੀਂ ਇੱਕ ਲਾਈਨ ਕੱਢ ਕੇ ਦਿਖਾ ਦਿਓ ਮੈਨੂੰ ਗੁਰੂ, 1430 ਪੰਨਿਆਂ ਚੋਂ ਇੱਕ ਲਾਈਨ ਕੱਢ ਕੇ ਅੱਗੇ ਰੱਖ ਦਿਓ ਸੁਰਿੰਦਰ। ਦੇਖੋ ਜੀ ਇਹ ਤੇ ਹਿੰਦੂਆਂ ਤੇ ਲਾਗੂ ਹੀ ਨਹੀਂ ਹੁੰਦੀ, ਜੇ ਹਿੰਦੂ ਕਰੇਗਾ ਤਾਂ ਫਾਇਦਾ ਨਹੀਂ ਕੋਈ, ਜਾਂ ਮੁਸਲਮਾਨ ਕਰੇਗਾ ਤਾਂ ਕੋਈ ਫਾਇਦਾ ਨਹੀਂ। ਗੁਰੂ ਨਾਨਕ ਦੇਵ ਦੇ ਮਨ 'ਚ ਉਹ ਜੀ ਗੱਲ ਹੈ ਹੀ ਨਹੀਂ ਸੀ, ਉਹਨੇ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਮੁਸਲਮਾਨ ਹੈ ਤੂੰ ਸਿੱਖ ਬਣ ਜਾ, ਹਿੰਦੂ ਹੈ ਤੂੰ ਸਿੱਖ ਬਣ ਜਾ। ਉਹਨੇ ਕਿਹਾ ਪੁਰਖਾ ਤੂੰ ਉਂਝੇ ਹੀ ਰਹਿ ਜਿਸਾ ਹੈ, ਬਸ ਠੀਕ ਬਣ ਤੂੰ। ਹਾਂਜੀ ਮੁਸਲਮਾਨ ਕਈ ਵਾਰੀ ਉਹ ਵਰਡ ਆਉਂਦੇ ਹਨ ਨਾ ਕਿ ਸਾਬਤ ਸੂਰਤ ਦਸਤਾਰ ਦਸਤਾਰ ਸਿਰਾ, ਤੇ ਕਈ ਵਾਰੀ ਅਸੀਂ ਗਲਤੀ ਨਾਲ ਸਮਝ, ਕਿਹਦੇ ਵਾਸਤੇ ਲਿਖਿਆ ਗਿਆ ਵਰਡ ਹੈ, ਇਹ ਵਰਡ ਬੜੀ ਵਾਰੀ ਗਲਤ ਇਸਤੇਮਾਲ ਕੀਤੇ ਜਾਂਦੇ ਕਿ ਸਾਬਤ ਸੂਰਤ ਸਾਬਤ ਦਸਤਾਰ ਸਿਰਾ, ਕਿ ਸਾਬਤ ਸੂਰਤ ਹੋਵੇ ਮਤਲਬ ਕਿ ਦਾੜੀ ਉੜੀ ਕੱਟਦਾ ਨਾ ਹੋਵੇ, ਵਾਲ ਕੱਟਦਾ ਨਾ ਹੋਵੇ, ਤੇ ਦਸਤਾਰ ਸਿਰ ਤੇ ਬੰਨੀ ਹੋਵੇ, ਗੁਰੂ ਨਾਨਕ ਦੇਵ ਦੀ ਬਾਣੀ ਹੈ। ਤੇ ਕਈ ਬੰਦਾ ਸਮਝ ਗਿਆ, ਕਈ ਵਾਰੀ ਇਹ ਵਰਡ ਅਸੀਂ ਗਲਤ ਅੰਦਰ ਯੂਜ਼ ਕਰੀਏ, ਮੈਂ ਦਰਬਾਰ ਹਾਲ ਤੇ ਗਿਆ, ਇਹ ਸਿੱਖਾਂ ਵਾਸਤੇ ਨਹੀਂ ਵਰਤੇ ਗਏ ਉਸ ਵੇਲੇ, ਹੈ ਨੀ, ਇਹ ਮੁਸਲਮਾਨਾਂ ਵਾਸਤੇ ਵਰਡ ਆਏ ਹਨ, ਇਸਲਾਮ ਚ ਮਣੇ ਹੈ ਵਾਲ ਕੱਟਣੇ, ਕੇਸਾਂ ਨੂੰ ਹੱਥ ਲਾਉਣਾ ਮਣੇ ਹੈ ਮੁਸਲਮਾਨਾਂ ਚ, ਜੁਡੇਇਜ਼ਮ ਚ ਮਣੇ, ਉੱਥੇ ਵੀ ਨਹੀਂ ਹੋ, ਇਸਰਾਇਲ ਦੇ ਹੋ ਕੇ ਆਏ, ਦੇਖੇ ਸਾਰੇ ਵਾਲ ਪੂਰੇ ਰੱਖੇ ਹੋਏ ਸਾਹਮਣੇ। ਕਦੀ ਮੋਸੇਸ ਦੀ ਕੋਈ ਪਿਕਚਰ ਦਿਖਾ ਦੇ ਮੈਨੂੰ, ਉਹਦੇ ਪੂਰਾ ਦਾੜਾ ਨਾ ਹੋਵੇ, ਦਸਤਾਰ ਹੀ ਬੰਨੀ ਹੈ ਮੋਸੇਸ ਨੇ, ਉੱਥੇ ਪੂਰਾ ਦਾੜਾ ਪੂਰਾ ਲੰਬਾ ਮੋਸੇਸ ਨੇ। ਸੋ ਇਹ ਸਾਬਤ ਸੂਰਤ ਦਸਤਾਰ ਸਿਰਾ ਵਰਡ ਮੁਸਲਮਾਨਾਂ ਵਾਸਤੇ ਆਏ ਹਨ ਕਿ ਸਾਬਤ ਸੂਰਤ ਰਹੋ, ਜੇ ਸ਼ਰ੍ਹਾ ਕਹਿੰਦੀ ਹੈ ਨਾ ਕੱਟੋ ਵਾਲ ਤੇ ਕਿਉਂ ਕੱਟ ਰਹੇ ਹੋ ਤੁਸੀਂ, ਸ਼ਰ੍ਹਾ ਕਹਿੰਦੀ ਹੈ ਦਸਤਾਰ ਬੰਨੋ, ਦਸਤਾਰ ਮੁਸਲਮਾਨ ਉਦੋਂ ਦਸਤਾਰ ਸਿਰ ਦੇ ਬਾਅਦ ਦਸਤਾਰ ਬੰਨ ਦੇ। ਮੁਹੰਮਦ ਸਾਹਿਬ ਦੀ ਫੋਟੋਆਂ ਵੈਸੇ ਸੁੰਨੀ ਇਸਲਾਮ 'ਚ ਅਲਾਊਡ ਨਹੀਂ ਹੈ, ਦੇਖੋ ਮੇਰਾ ਕਿੰਨਾ ਟਾਈਮ ਚਲਾ ਗਿਆ, ਸੁੰਨੀ ਇਸਲਾਮ 'ਚ ਅਲਾਊਡ ਨਹੀਂ ਹੈ, ਪਰ ਸ਼ੀਆ ਸ਼ੀਆ ਵਿੱਚ ਸ਼ੀਆ ਅੰਡਰ ਦ ਸ਼ੀਆ ਰੂਲਸ ਵਿੱਚ ਦੇ ਡਰਾ ਉਹਨਾਂ ਦੀਆਂ ਪਿਕਚਰ, ਇਜ਼ ਨਥਿੰਗ ਕੰਸਿਡਰਡ ਰੋਂਗ ਇਨ ਸੁੰਨੀਜ਼ਮ, ਦੇ ਡੋਂਟ ਦੇ ਨਾਟ ਦੇ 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 ਕਿਲ ਯੂ। ਬਟ ਇਰਾਨ ਵਿੱਚ, ਸੀਰੀਆ ਵਿੱਚ, ਲੈਬਨਨ ਵਿੱਚ ਜਿਹੜੀਆਂ ਸੀਰੀਅਨ ਜਿਹੜੀਆਂ ਸ਼ੀਆ ਕੰਟਰੀਜ਼ ਹੈ ਉਹਦੇ ਵੀ ਡਰਾ ਕਰਦੇ ਨੇ ਉਹਨਾਂ ਦੀਆਂ ਫੋਟੋਆਂ, ਤੇ ਉਹਨਾਂ ਫੋਟੋਆਂ ਵੀ ਮੁਹੰਮਦ ਸਾਹਿਬ ਦੀ ਫੋਟੋ ਦੇਖੋ ਕਦੀ, ਪੂਰਾ ਦਾੜਾ ਹੈ ਉਹਨਾਂ ਦਾ, ਇੱਥੇ ਤੱਕ ਦਾੜਾ ਹੈ, ਪੂਰੀ ਦਸਤਾਰ ਬੰਨੀ ਹੋਈ ਹੈ ਉੱਤੇ ਉਹਨਾਂ ਨੇ। ਅਗਲਾ ਕੋਈ ਸੋਚੇਗਾ ਦੇਖੇਗਾ ਤੇ ਮਨੇ ਸਿੱਖੀ ਹੈ ਕੋਈ ਸ਼ਾਇਦ। ਸੋ ਉਹਨਾਂ ਨੇ ਵਿਤਕਰਾ ਨਹੀਂ ਕੀਤਾ, ਵਿਤਕਰਾ ਅਸੀਂ ਕਰਦੇ ਹਾਂ, ਨਹੀਂ ਜਾਣ ਸਕੇ ਆਪਣੇ ਗੁਰੂ ਨੂੰ ਹੁਣ ਤੱਕ, ਉਹਨਾਂ ਦੇ ਦਿਲਾਂ ਨੂੰ ਨਹੀਂ ਜਾਣ ਸਕੇ, ਤਾਂ ਹੀ ਵਿਤਕਰਾ ਕਰ ਜਾਂਦੇ ਹਾਂ, ਮਨ 'ਚ ਆ ਜਾਂਦਾ ਭਾਵ ਹੈ ਵਾਲਾ ਕਿ ਸ਼ਾਇਦ ਇਹ ਨੀਵੇਂ ਨੇ ਸਾਡੇ, ਅਸੀਂ ਚੰਗੇ, ਅਸੀਂ ਅਸੀਂ ਇਹ ਮਾੜੇ ਤੇ ਅਸੀਂ ਬਹੁਤ ਉੱਚੇ, ਤੇ ਸਮਝ ਲਓ ਫਿਰ ਗਿਆ ਕੰਮ। ਦੂਸਰੀ ਅਸ਼ਟਪਦੀ ਵਿੱਚ, ਪਹਿਲੀ ਅਸ਼ਟਪਦੀ ਵਿੱਚ ਸਾਰਾ ਦਾ ਸਾਰਾ ਫੋਕਸ ਸਿਮਰਨ ਤੇ ਸੀ, ਯਾਦ ਵਿੱਚ ਸੀ, ਹੁਣ ਫੋਕਸ ਨਾਮ ਤੇ ਹੈ, ਸਾਰੀ ਅਸ਼ਟਪਦੀ ਨਾਮ ਤੇ ਆਧਾਰਿਤ ਹੈ ਹੁਣ ਵੀ। ਔਰ ਨਾਮ ਬੜਾ ਇੰਪੋਰਟੈਂਟ ਵਰਡ ਹੈ ਸਿੱਖੀਜ਼ਮ 'ਚ, ਮੋਰ ਦੈਨ 4100 ਪਲੱਸ ਟਾਈਮਸ ਆਇਆ ਹੈ ਗੁਰਬਾਣੀ 'ਚ,
ਆਲਮੋਸਟ ਹਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਰ ਪੇਜ ਤੇ ਉਹਨੂੰ ਐਵਰੇਜ 2-4 ਟਾਈਮਸ ਦੇਖੋਗੇ ਬੋਲ, ਉਸ ਤੋਂ ਘੱਟ ਨਹੀਂ ਦੇਖੋਗੇ ਤੁਸੀਂ। ਬਹੁਤ ਵਾਰੀ ਆਇਆ ਹੈ ਵਰਨਾਮ, ਤੇ ਕਿਉਂਕਿ ਹੁਣ 11 ਵੱਜ ਗਏ ਨੇ, ਹੁਣ ਜਾਣਾ ਔਰ ਇਹ ਬੜਾ ਇੰਪੋਰਟੈਂਟ ਟੌਪਿਕ ਹੈ। ਮੈਂ ਸਾਰਾ ਰਿਪੀਟ ਕਰਾਂਗਾ ਕਿ ਅਗਲਾ ਇੱਕ ਕਲਾਸ ਵਿੱਚ ਅਸੀਂ ਹਾਲੇ ਕਿ ਇਸ ਕਲਾਸ ਵਿੱਚ ਬੜੀ ਵਾਰੀ ਨਾਮ ਦੀ ਡੈਫੀਨੇਸ਼ਨ ਦੇ ਚੁੱਕੇ ਹਾਂ ਨਾਮ ਕੀ ਹੈ, ਪਰ ਹੁਣ ਫਿਰ ਵੀ ਵਿਲ ਲੁੱਕ ਇਨ ਟੂ ਦਿਸ ਥਿੰਗ ਦੋ ਕਿ ਨਾਮ ਦੀ ਪਰਸਪੈਕਟਿਵ ਹੈ ਕੀ ਹੈ। ਨਾਮ ਨਾਮ ਕੀ ਹੈ, ਨਾਮ ਵਟ ਵਟ ਇਜ਼ ਨਾਮ ਇਨ ਸਿੱਖੀ, ਕਿਉਂ ਇਤਨੀ ਵਾਰੀ ਗੁਰੂਆਂ ਨੇ ਵਰਡ ਯੂਜ ਕੀਤਾ ਹੈ, ਨਾਮ ਦੇ ਨਾਲ ਸਿਮਰਨ ਦਾ ਸੰਬੰਧ ਕੀ ਹੈ ਆਪਸ ਵਿੱਚ। ਪਹਿਲੇ ਸਿਮਰਨ ਤੇ ਫੋਕਸ ਸੀ ਸਾਰਾ, ਹਾਂਜੀ, ਪ੍ਰਭ ਕਹਿ ਸਿਮਰਨ, ਪ੍ਰਭ ਕਹਿ ਸਿਮਰਨ, ਪ੍ਰਭ ਕਾ ਸਿਮਰਨ, ਪ੍ਰਭ ਸਿਮਰਤ ਕਛ ਬਿਗੜ ਨਾ ਲਾ ਗਿਆ। ਹੁਣ ਨਾਮ ਦੀ ਮਹਿਮਾ ਦੱਸਣਗੇ, ਨਾਮ ਦੀ ਤਾਸੀਰ, ਨਾਮ ਦੀ ਡੈਫੀਨੇਸ਼ਨ ਔਰ ਨਾਮ ਦੀ ਵਡਿਆਈ ਦੱਸਣਗੇ ਸੈਕੰਡ ਅਸ਼ਪਦੀ ਵਿੱਚ। ਦੇਖੀਏ ਅਰਦਾਸ ਤੋਂ ਸ਼ੁਰੂ ਕਰਨਗੇ, ਤੀਨ ਦਰਦ ਦੁੱਖ ਪੰਜਨਾ ਘੱਟ ਘੱਟ ਵਾ ਕੇ ਨਾ ਸਰਨ ਤੁਹਾਰੇ ਆਇਓ, ਕਿ ਇੱਕ ਅਰਦਾਸ ਹੈ ਮੇਰੀ, ਹੇ ਮੇਰੇ ਗੁਰੂ, ਹੇ ਮੇਰੇ ਪਰਮਾਤਮਾ, ਮੇਰੇ ਨਾਲ ਰਹਿਣਾ ਤੁਸੀਂ ਜੀ, ਨਾਨਕ ਕੇ ਪ੍ਰਭ ਸਾਥ, ਮੇਰੇ ਸਾਥੀ ਰਹਿਣਾ ਤੁਸੀਂ, ਮੇਰੀ ਫਰੈਂਡਸ਼ਿਪ ਰਹੇ ਤੁਹਾਡੀ, ਮੇਰੇ ਚ ਹਿੰਮਤ ਹੋਵੇ ਤੁਹਾਡੀ ਗੱਲ ਸੁਣਨ ਨੂੰ, ਜਿਹੜੀ ਤੁਸੀਂ ਗੱਲ ਕਹੋ ਮੈਂ ਅਡਾਪਟ ਕਰ ਸਕਾਂ, ਮੈਂ ਗੁਰੂ ਉਪਦੇਸ਼ ਵਿੱਚ ਚੱਲਾਂ, ਮੈਂ ਤੁਹਾਨੂੰ ਹਜ਼ੂਰੀ ਵਿੱਚ ਰਵਾਂ, ਤੁਹਾਨੂੰ ਮਹਿਸੂਸ ਕਰਾਂ ਹਰ ਜਗ੍ਹਾ, ਇਸ ਵਾਸਤੇ ਮੇਰੀ ਝੋਲੀ ਵਿੱਚ ਪਰਮਾਤਮਾ ਦਾ ਪਿਆਰ ਅਤੇ ਨਾਮ ਪਾ ਦਿਓ। ਹੇ ਦੀਨ ਦਰਦ ਦੁੱਖ ਪੰਜਨਾ, ਹੇ ਹੇ ਗਰੀਬਾਂ ਦੇ ਮਦਦ ਕਰਨ ਵਾਲੇ, ਹੇ ਉਹਨਾਂ ਦਾ ਦਰਦ ਕੱਟਣ ਵਾਲੇ, ਦੀਨ ਦੁੱਖ ਪੰਜਨਾ ਉਹਨਾਂ ਦੇ ਦੁੱਖ ਕੱਟਣ ਵਾਲੇ, ਗਰੀਬਾਂ ਦੀ ਮਦਦ ਕਰਨ ਵਾਲੇ, ਉਹਨਾਂ ਦਾ ਦਰਦ ਦੂਰ ਕਰਨ ਵਾਲੇ, ਦੁੱਖ ਪੰਜਨ ਜੀ, ਦੀਨ ਦਰਦ ਦੁੱਖ ਪੰਜਨਾ ਘੱਟ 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 ਹਰ ਜਗ੍ਹਾ ਮਹਿਸੂਸ, ਹਰ ਜਗ੍ਹਾ ਓਮਨੀ ਪ੍ਰੈਜੈਂਟ ਰਹਿਣ ਵਾਲੇ, ਜਿਤਨੀ ਸਮੁੰਦਰਾਂ ਦੇ ਥੱਲੇ ਹੋ ਉਤਨਾ ਹੀ ਬਾਹਰ ਹੋ, ਉਤਨਾ ਅੰਦਰ ਹੋ, ਉਤਨਾ ਮੇਰੇ ਅੰਦਰ ਹੋ, ਉਤਨਾ ਸਭ ਦੇ ਅੰਦਰ ਹੋ। ਹੇ ਮੇਰੇ ਗੁਰੂ, ਇਸ ਗੁਰੂ ਦੀ, ਗੋਬਿੰਦ ਮਹਾਰਾਜ ਦੀ ਅਰਦਾਸ ਹੈ ਸਾਰਿਆਂ ਵਾਸਤੇ, ਇਸ ਨਾਨਕ ਦੀ ਅਰਦਾਸ ਇਹ ਹੈ ਕਿ ਤੁਸੀਂ ਮੈਨੂੰ ਆਪਣੇ ਨਾਲ ਰੱਖੋ ਹਮੇਸ਼ਾ, ਮੈਨੂੰ ਆਪਣੇ ਆਪ ਤੋਂ ਦੂਰ ਨਾ ਕਰੋ, ਮੈਨੂੰ ਆਪਣੇ ਆਪ ਤੋਂ ਬਿਲਕੁਲ ਦੂਰ ਨਾ ਕਰੋ, ਮੈਨੂੰ ਆਪਣੇ ਨਾਲ ਰੱਖੋ ਤੁਸੀਂ। ਇਸ ਅਰਦਾਸ ਤੋਂ ਇਸ਼ਕਦੀ ਸ਼ੁਰੂ ਹੁੰਦੀ ਹੈ, ਤੇ ਹੁਣ ਨਾਮ ਦੀ ਤਾਸੀਰ ਦੇਣੀ ਸ਼ੁਰੂ ਕਰਨਗੇ, ਹੁਣ ਨਾਮ ਦੀ ਡੈਫੀਨੇਸ਼ਨ ਦੇਣੀ ਸ਼ੁਰੂ ਕਰਨਗੇ। ਪਰ ਬਿਫੋਰ ਵੀ ਗੈਟ ਇਨ ਟੂ ਇਨ ਡੈਪਥ ਆਫ ਦ ਸੈਕੰਡ ਅਸ਼ਪਦੀ, ਵੀ ਨੀਡ ਟੂ ਅੰਡਰਸਟੈਂਡ ਵਟ ਦੈਟ ਵਰਡ ਰੀਲੀ ਮੀਨਸ, ਐਂਡ ਹੈਵ ਅ ਕੰਪਲੀਟ, ਔਰ ਇਹੋ ਜਿਹੀ ਅੰਦਰੀ ਦ੍ਰਿੜਤਾ ਹੋਵੇ ਸਮਝਣ ਦੀ। ਅਗਲਾ ਕੋਈ 4 ਦਿਨਾਂ ਜਾ ਕੇ ਪੁੱਛੇ ਨਾ ਜੀ ਇਹ ਨਾਮ ਕੀ ਹੈ ਜੀ, ਤੇ ਅਗਲਾ 2-3 ਮਿੰਟਾਂ 'ਚ ਸਮਝਾ ਸਕੀਏ, 4 ਮਿੰਟਾਂ 'ਚ ਨਾਮ ਹੀ ਹੈ ਜੀ, ਤੁਸੀਂ So this part of 15 minutes was there, I'm going to repeat that next week, but that's okay. So did you naam regular naam da ki matlab honda, there is a naam, name, the name matlab, so what does the name signify? My name is Surinder, what is it? So my identity is me. But what if somebody doesn't know me then? ਨਹੀਂ ਤੁਹਾਡਾ ਨਾਂ ਹੈ ਗੁਰਿੰਦਰ, ਤੁਹਾਡਾ ਨਾਂ ਹੈ, ਸੋ ਮੈਨੂੰ ਪਤਾ ਹੋ ਜਾਣਾ ਤੁਹਾਡਾ ਨਾਂ ਕੀ ਹੈ, ਉਹ ਜੀ ਗੁਰਿੰਦਰ ਨਾ ਮਿਲੇ, ਗੁਰਿੰਦਰ ਕੌਣ ਹੈ, ਤਾਂ ਫਿਰ ਕੀ ਹੋਏਗਾ ਨਾਮ ਦਾ, ਤਾਂ ਨਾਮ ਸੁਰਿੰਦਰ ਪਤਾ ਹੀ ਨਾ ਹੋਵੇ, ਕਮਲ ਬੈਠਾ ਨਾ ਨੇਮ ਇਸ ਕਮਲ, ਸੋ ਅਤੇ ਨਾਮ ਹੋ ਗਿਆ ਕਮਲ, ਅਤੇ ਜੇ ਮੈਂ ਕਹਾਂ ਉਹ ਜੀ ਕਹਿੰਦਾ ਮੇਰਾ ਨਾਮ ਨਹੀਂ ਪਤਾ ਇਹਦਾ, ਲੇਕਿਨ ਉਹ ਉਹ ਜਿਹੜੇ ਜਾ ਰਹੇ, ਅਤੇ ਫਿਰ ਤੇ ਨਾਮ ਦੀ ਕੀ, ਫਿਰ ਨਾਮ ਕੀ ਸਿਗਨੀਫਾਈ ਕਰਦਾ, ਜਰਾ ਸੋਚੋ ਇਸ ਬਾਰੇ, ਹਾਂਜੀ ਨਾਮ ਕੀ ਸੀ, ਮੰਮੀ ਫਿਰ ਨਾਮ ਦਾ ਕੀ ਮਤਲਬ ਹੋ ਜਾਂਦਾ ਉਸ, ਮੈਂ ਹਾਲੇ ਬੜੇ ਲੋਅਰ ਲੈਵਲ 'ਤੇ, ਹਾਲੇ ਮੈਂ ਅਸੀਂ ਕੁਰਬਾਨੀ ਦੇ ਲੈਵਲ 'ਤੇ ਨਾਮ ਵਾਲੇ ਨਹੀਂ ਆਏ। ਸਟਾਰਟ ਦਾ ਡਿਸਕਸ਼ਨ ਡਾਊਨ ਬਿਲੋ, ਹੇਅਰ ਵਿਲ ਬਿਲਡ ਅਪ ਸੈਲਫ ਆਈਡੈਂਟੀਫਿਕੇਸ਼ਨ, ਆਈਡੈਂਟੀਫਿਕੇਸ਼ਨ ਹੈ ਕਿਸੇ ਕਿਸਮ ਦੀ, ਹੈ ਨਾ,
ਸੰਭੜੀ ਕਿਸੇ ਨੂੰ ਪਹਿਚਾਣ ਕਿਸੇ ਦੀ ਪਰ ਪਹਿਚਾਣ ਵੀ ਜੇ ਪਹਿਚਾਣ ਹੈ ਤੇ ਪਹਿਚਾਣ ਵੀ ਦੋ ਕਿਸਮ ਦੀ ਹੋਈ ਫਿਰ ਹੈ ਨਾ ਜੇ ਪੰਮੀ ਨੂੰ ਮੈਂ ਜਾਣਨਾ ਤੇ ਮੈਂ ਕਹਾਂਗਾ ਪੰਮੀ ਬੈਠੀ ਉੱਥੇ ਦੇਖੋ ਉਹਨੇ ਬਲੂ ਕਲਰ ਦਾ ਸੂਟ ਪਾਇਆ ਹੈ ਤੇ ਪੰਮੀ ਜਾਣਦਾ ਹੀ ਨਾ ਹੋਵਾਂ ਤੇ ਰਜੋਤ ਨੂੰ ਜਾਣਦਾ ਹੋਵਾਂ ਤੇ ਰਜੋਤ ਦੀ ਮਾਂ ਬੈਠੀ ਫਿਰ ਰਜੋਤ ਦੀ ਰਜੋਤ ਜੇ ਕਲਾਸ ਚ ਆਉਂਦਾ ਹਾਂ ਉਹਦੀ ਮਾਂ ਮੈਂ ਨਾਂਜੀ ਕਈ ਵਾਰੀ ਇਹ ਵੀ ਹੁੰਦਾ ਨਾ ਬੱਚਿਆਂ ਨੂੰ ਜਾਣਦੇ ਹਰਨੇਕ ਦੀ ਮਾਂ ਬੈਠੇ ਲੇਕਿਨ ਇਹਦਾ ਨਾਂ ਨਹੀਂ ਨਾ ਪਤਾ ਹੋਵੇ ਮੈਨੂੰ ਕਿ ਸਤਵੀਰ ਨਾਂ ਹੈ ਹਾਂਜੀ ਤੇ ਜੇ ਹਰਨੇਕ ਦਾ ਨਾ ਪਤਾ ਹੋਵੇ ਖਾਲੀ ਦੀਦੀ ਦਾ ਪਤਾ ਹੋਵੇ ਤਾਂ ਕੀ ਹੋਵਾਂਗਾ ਸਤਵੀਰ ਜੀ ਦਾ ਬੇਟਾ ਬੈਠਾ ਹੋਇਆ ਉਹਦਾ ਕੌਣ ਹੈ ਨਾਂ ਨਹੀਂ ਪਤਾ ਲੇਕਿਨ ਉਹਦਾ ਬੇਟਾ ਸੋ ਪਹਿਚਾਣ ਜਿਹੜੀ ਹੈ ਕਿੰਨੇ ਕਿਸਮ ਦੀ ਹੋਈ ਵੀਰ ਜੀ ਫਿਰ ਯੂ ਨੋ ਸੋ ਯੂ ਆਰ ਗੈਟਿੰਗ ਵਾਟ ਮਾਈ ਪੁਆਇੰਟ ਇਜ਼ ਓਕੇ ਸੋ ਯੂਰ ਨੇਮ ਇਜ਼ ਤੇ ਜੇ ਨਾ ਪਤਾ ਹੋਵੇ ਤਾਂ ਕਹਾਂਗਾ ਬਲਦੇਵ ਜੀ ਦਾ ਬੇਟਾ ਹੈ ਹਾਂਜੀ ਜਿਹੜੇ ਅੰਦਰ ਸਟੇਜ ਸੈਕਟਰੀ ਹੈ ਤੇ ਜੇ ਪਤਾ ਹੋਵੇ ਤਾਂ ਮੈਂ ਕਹਾਂਗਾ ਸਿੱਧਾ ਹੀ ਹੋਈ ਹੈ ਤੇ ਉਹਨਾਂ ਦੇ ਮਾਂ ਉੱਥੇ ਬੈਠੇ ਹੋਏ ਨਾ ਹਾਂਜੀ ਸੋ ਨਾਮ ਆਈਡੈਂਟੀਫਿਕੇਸ਼ਨ ਹੈ ਤਾਂ ਆਈਡੈਂਟੀਫਿਕੇਸ਼ਨ ਦੋ ਕਿਸਮ ਦੀ ਹੋ ਸਕਦੀ ਹੈ ਰਾਈਟ ਦੀਦੀ ਦੋ ਕਿਸਮ ਦੀ ਆਈਡੈਂਟੀਫਿਕੇਸ਼ਨ ਹੋ ਸਕਦੀ ਹੈ ਇੱਕ ਹੈ ਡਾਇਰੈਕਟ ਆਈਡੈਂਟੀਫਿਕੇਸ਼ਨ ਰਾਈਟ ਪਰਮਜੀਤ ਜੀ ਬੈਠੇ ਸਾਹਮਣੇ I don't have to call him any name. I don't have to call him Harprakash, the dad, and you just meet the dad, and you're Manpreet Didi, the husband, and I don't need to do all that stuff. I know him, what's his name is. As opposed to if I don't know him, then I can say, Kuna de mom, and let's say, main kisan na jaan do ma fir. Let's say, I don't know Harprakash, I don't know Manpreet Didi, I don't know just me. I don't know anybody. First time they're coming to the Gurdwara, then what do I do? Then I want to volunteer here. Haanji Didi? ਜੇ ਮੈਂ ਜਾਣਦਾ ਹੀ ਨਾ ਹੋਇਆ ਉਹਨਾਂ ਨੂੰ ਫਿਰ ਮੈਂ ਕਿੰਝ ਆਈਡੈਂਟੀਫਾਈ ਕਰਾਂ ਮੇਰੇ ਨੂੰ ਔਰ ਯਾ ਆਈ ਕੈਨ ਆਸਕ ਸਮਬਡੀ ਕਿ ਕੌਣ ਹੈ ਦੈਟਸ ਟਰੂ ਫੁੱਲ ਸਰਚਿੰਗ ਕਿਸੇ ਨੂੰ ਇਟਸ ਅ ਗੁੱਡ ਆਨਸਰ ਬਟ ਅਦਰ ਦੈਨ ਦੈਟ ਦਿਸ ਵਨ ਮੋਰ ਵੇ ਟੂ ਆਈਡੈਂਟੀਫਾਈ ਰਾਈਟ ਡਿਸਕ੍ਰਿਪਸ਼ਨ ਫਿਜ਼ੀਕਲ ਡਿਸਕ੍ਰਿਪਸ਼ਨ ਦੇ ਸਕਦੇ ਹੈ ਹੈ ਨਾ ਬ੍ਰਾਊਨ ਕਲਰ ਦੀ ਹੈ ਕੋਈ ਵਿਸ਼ੇਸ਼ ਮੇਰਾ ਖਾਈ ਤੇ ਨਹੀਂ ਬ੍ਰਾਊਨ ਨਹੀਂ ਮਿਲੇਗਾ ਪਗੜੀ ਪਾਈ ਹੈ ਵਾਈਟ ਕਲਰ ਦੀ 15 ਪਾਈ ਹੈ ਔਰੇਂਜ ਕਲਰ ਦੀ ਟੀ-ਸ਼ਰਟ ਪਾਈ ਹੋਈ ਹੈ jeans pahi hui hain you know grayish blue color the jacket pahi hui hai I can give a description you know ki kyo je bande hain so isi tarah jis tarah main hun saliyan example deti hai ni zara jadon parmatma nu address karde hain assi same issues aunde hain god nu jadon address karde hain utthe vi same issues aunde hain phir jo parmatma dekhya hoya hai dekhya te nahi hoya hai kyo jaya ਕੋਈ ਕਹਿ ਸਕਦਾ ਸਿਆਣਾ ਇੱਕ ਗੱਲ ਮੈਨੂੰ ਪਤਾ ਹੈ ਪ੍ਰਮਾਤਮਾ ਕਿਉਂ ਜਾ ਹੈ ਪ੍ਰਮਾਤਮਾ ਨਿਰਭਉ ਹੈ ਡਰ ਨਹੀਂ ਉਸ ਨੂੰ ਕਿਸੇ ਦਾ ਕਹਿੰਦੇ ਕਿਉਂ ਨਿਰਭਉ ਹੈ ਜੀ ਉਹ ਨਿਰਭਉ ਇਸ ਵਜ੍ਹਾ ਕਿ ਉਹਨੇ ਕ੍ਰੀਏਟ ਹੀ ਸਭ ਕੁਝ ਆਪ ਕੀਤਾ ਦੇਖੋ ਜੇ ਮੇਰੀ ਕੋਈ ਕ੍ਰੀਏਸ਼ਨ ਹੋਏ ਤੇ ਮੈਨੂੰ ਆਪ ਹੀ ਕ੍ਰੀਏਸ਼ਨ ਥੋੜ੍ਹਾ ਡਰ ਲੱਗੇਗਾ ਉਹ ਤੇ ਮੇਰੇ ਥੱਲੇ ਹੈ ਅੱਜ ਕੱਲ੍ਹ ਬਦਲ ਗਿਆ ਅੱਜ ਕੱਲ੍ਹ ਆਪਣੇ ਬੱਚਿਆਂ ਤੋਂ ਡਰ ਲੱਗਦਾ ਲੇਕਿਨ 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 ਅੱਜ ਕੱਲ੍ਹ ਜ਼ਮਾਨਾ ਹੁਣ ਚੇਂਜ ਹੋ ਗਿਆ ਲੇਕਿਨ ਲੇਕਿਨ ਐਜ਼ ਅ ਜਨਰਲ ਰੂਲ ਜਦੋਂ ਆਪ ਚੀਜ਼ ਕੋਈ ਕ੍ਰੀਏਟ ਕੀਤੀ ਹੋਵੇ ਉਦੋਂ ਤਾਂ ਡਰ ਨਹੀਂ ਲੱਗਦਾ ਉਹਨੂੰ ਉਹ ਕ੍ਰੀਏਟਰ ਹੈ ਉਹ ਬਣਾਉਣ ਵਾਲਾ ਹੈ ਸਾਰਾ ਕੁਝ ਸਭ ਕੁਝ ਉਸਨੇ ਬਣਾਇਆ ਤਾਂ ਉਹਨੂੰ ਆਪਣੀ ਕ੍ਰੀਏਟਰ ਤੋਂ ਕਿਸ ਗੱਲ ਦਾ ਡਰ ਕੋਈ ਸਿਆਣੇ ਨਾਲ ਬੈਠਾ ਹੋਵੇ ਫਿਰ ਇਹ ਵੀ ਕਹਿ ਸਕਦਾ ਹੈ ਉਹ ਨਿਰਾ ਨਿਰਭਉ ਹੀ ਨਹੀਂ ਨਿਰਵੈਰ ਵੀ ਹੈ ਵੈਰ ਨਹੀਂ ਹੈ ਕਿਸੇ ਨਾਲ ਉਸਨੂੰ ਕਿਉਂ ਕਿਉਂਕਿ ਵੈਰ ਕਿਹਦੇ ਨਾਲ ਹੁੰਦਾ ਦੀਦੀ ਜਲਸੀ ਕਿਹਦੇ ਨਾਲ ਹੁੰਦੀ ਹੈ I'm just giving answers. You think about it. Who do you feel tussle kidran hundi hai jyada? Let me answer this question. Kidran generally speaking jadon do A aur B di aapas vich jadon jealousy ya koi vair hove aapas koi dushmani hove kyon hundi hai A aur B? Because A thinks what? A thinks B is equal or better maybe a little bit, hai na? Ki B mere naal kisi better na ho jaye ya B mere to thalle hi rahe. ਤੇ ਜੇ ਇਹ ਹੋਵੇ ਇੰਨਾ ਵੱਡਾ ਉਹਦੇ ਥੱਲੇ ਬੀ ਸੀ ਡੀ ਕੋ ਨਜ਼ਰ ਹੀ ਨਾ ਆਣ ਇੱਕ ਅਦਾਲੀ ਬੈਠਾ ਹੋਵੇ ਉੱਤੇ ਕਾਬੁਲ ਦੇ ਤਖ਼ਤ ਵਿੱਚ ਇੱਕ ਪ੍ਰੈਜ਼ੈਂਟ ਹੋਵੇ ਪੰਜਾਬ ਦਾ ਜਦੋਂ 1 ਰੁਪਏ ਦਾ ਵੀ ਰੋਜ਼ ਜਿਹਦੀ ਤਨਖਾਹ ਨਾ ਹੋਵੇ ਤੇ ਅਦਾਲੀ ਉਹਦੇ ਨਾਲ ਡਰੇਗਾ ਉਹਦੇ ਨਾਲ ਦੁਸ਼ਮਣੀ ਕਰੇਗਾ ਉਹਦੇ ਨਾਲ ਜਾਂ ਉਹਦੇ ਨਾਲ ਜਲਸੀ ਕਰੇਗਾ ਸ਼ਾਹ ਆਲਮ ਸੈਕਿੰਡ ਨਾਲ ਜਲਸੀ ਕਰੇਗਾ ਜਿਹੜਾ ਮੁਗਲ ਇੰਪਰਰ ਹੈ ਉਹ ਕਹਿੰਦਾ ਮੇਰੇ ਵਰਗਾ ਸ਼ਾਇਦ ਮੇਰੇ ਇੰਪੋਰਟੈਂਟ ਜਿਹੜੇ ਥੱਲੇ ਕੀੜੀ ਉਹਦੇ ਨਾਲ ਮੇਰਾ ਕੀ ਉਹਦੇ ਨਾਲ ਮੇਰੀ ਦੁਸ਼ਮਣੀ ਕੀ ਉਹਦੇ ਨਾਲ ਡਰੇਗਾ ਪਰਮਾਤਮਾ ਨਿਰਵੈਰ ਹੋਣਾ ਹੀ ਹੋਣਾ ਉਹ ਉੱਤੇ ਸਭ ਤੋਂ ਉੱਚਾ ਹੈ ਉਹ ਬਣਾਇਆ ਸਭ ਕੁਛ ਉਸਨੇ ਉਹਨੇ ਕਿਸ ਨਾਲ ਵੈਰ ਕਰਨਾ ਉਹਦੇ ਨਾਲ ਤੇ ਮੈਂ ਕਿੱਥੇ ਜਾ ਰਹੀ ਹੈ ਡਿਸਕਸ਼ਨ ਹੈ ਸਾਰੀ ਨੂੰ ਤੀਸਰਾ ਬੰਦਾ ਇਹ ਵੀ ਕਹਿ ਸਕਦਾ ਹੈ ਨਿਰਾ ਨਿਰਭਉ ਨਿਰਵੈਰ ਨਹੀਂ ਹੈ
ਉਹ ਹੋਰ ਵੀ ਬੜਾ ਕੁਛ ਹੈ, ਉਹ ਕਾਲ ਵੀ ਹੈ, ਕਾਲ ਦੇ ਵਸ ਨਹੀਂ ਹੈ, ਉਹਦੇ ਐਂਡਿੰਗ ਨਹੀਂ ਹੈ ਉਹਦੀ। ਤੁਸੀਂ ਜਾਣਾ ਇੱਥੋਂ, ਉਹਨੇ ਕਿਧਰੇ ਨਹੀਂ ਜਾਣਾ, ਉਹਨੇ ਇੱਥੇ ਹੀ ਰਹਿਣਾ। ਅਜੂਨੀ ਵੀ ਹੈ, ਅਜੂਨਾ ਵਿੱਚ ਵੀ ਨਹੀਂ ਆਉਂਦਾ ਉਹ, ਸਹਿਭੰਗ ਵੀ ਹੈ, ਕਿਸੇ ਨੇ ਕ੍ਰੀਏਟ ਨਹੀਂ ਕੀਤਾ ਉਸਨੂੰ, ਆਪਣੀ ਕ੍ਰੀਏਸ਼ਨ ਆਪ ਕਰਦਾ ਉਹ, ਆਪਣੇ ਆਪ ਚੋਂ ਆਪ ਬਣਿਆ ਉਹ, ਉਹਨੂੰ ਕਿਸੇ ਨੂੰ ਬਾਹਰੋਂ ਖਾਣਾ ਨਹੀਂ ਖਾਣਾ ਪੈਂਦਾ ਖੂਨ ਵਧਾਉਣ ਵਾਸਤੇ ਆਪਣਾ। ਹਾਂਜੀ, ਸਪਾਈਡਰ ਵਾਲੀ ਐਗਜ਼ਾਮਪਲ ਵੀ ਸੂਟ ਨਹੀਂ ਕਰਦੀ ਕਿ ਸਪਾਈਡਰ ਦਾ ਜਿਹੜੀ ਵੈਬ ਜਿਹੜੀ ਹੈ ਸਪਨ ਕਰਦਾ ਸਪਾਈਡਰ ਆਪਣੇ ਸਰੀਰ ਦੇ ਵਿੱਚੋਂ। ਹੋਮ ਡਿਪੋ ਨਹੀਂ ਜਾਂਦਾ ਉਹ ਕਦੇ ਕੁਝ ਲੈਣ ਵਾਸਤੇ ਸਮਾਨ ਸਪਾਈਡਰ। ਹਾਂਜੀ, ਪਰ ਸਿਆਣਾ ਇਹ ਤਾਂ ਕਹਿ ਸਕਦਾ ਕਿ ਸਪਾਈਡਰ ਕੁਛ ਖਾਂਦਾ ਤੇ ਤਾਂ ਸਪਨ ਕਰ ਸਕਦੇ, ਜੇ ਸਪਾਈਡਰ ਨੂੰ ਭੁੱਖਾ ਮਾਰਦੇ ਤਾਂ ਉਹ ਨਹੀਂ ਵੈਬ ਨਹੀਂ ਸਪਿਨ ਕਰ ਸਪਨ ਨਹੀਂ ਕਰ ਸਕੇਗਾ ਆਪਣੇ। ਸਿਆਣਾ ਇਹ ਵੀ ਕਹਿ ਸਕਦਾ ਕਿ ਨਹੀਂ ਸਹਿਭੰਗ ਵੀ ਹੈ। ਹਾਂਜੀ, ਇਹ ਸਾਰੀਆਂ ਕੁਆਲਿਟੀਜ਼ ਹੈ ਦਿੱਤੀਆਂ ਪਰਮਾਤਮਾ ਨੇ, ਤੁਸੀਂ ਦੇਖਿਆ ਨਹੀਂ ਹੈ ਤਾਂ ਕੀ ਹੋ ਗਿਆ? ਤੁਸੀਂ ਉਹਨੂੰ ਮਹਿਸੂਸ ਨਹੀਂ ਕੀਤਾ ਤਾਂ ਕੀ ਹੋ ਗਿਆ? ਹੈ ਤੇ ਉਹ ਹੈ ਨਾ ਜਿਹੜੇ ਜਿਹਦੇ 'ਚ ਇਹ ਕੁਆਲਿਟੀਆਂ ਹੋਣ, ਸਮਝ ਲਓ ਪਰਮਾਤਮਾ ਹੈ। ਕਹਿੰਦੇ ਨੇ ਮੈਂ ਦੇਖਿਆ ਨਹੀਂ ਜੀ, ਨਹੀਂ ਦੇਖਿਆ ਵਿਜ਼ੂਅਲ ਨਹੀਂ ਪਹਿਚਾਣਦਾ, ਮੈਂ ਡਿਸਕ੍ਰਿਪਸ਼ਨ 'ਤੇ ਦੇ ਸਕਦਾ ਨਾ ਪਗੜੀ ਕਦੀ ਪਾਈ ਹੈ, ਕਿਹੜੀ ਸ਼ਰਟ ਪਾਈ ਹੈ, ਕਿਹੜੀ ਰੰਗ ਦੀ ਪਾਈ ਹੋਈ ਹੈ, ਸਾਰਾ ਕੁਛ ਹੂ ਬਹੂ ਉਸੇ ਤਰ੍ਹਾਂ ਪਰਮਾਤਮਾ ਦੇ ਇੱਕ ਪਰਸਪੈਕਟਿਵ ਨਾਮ ਦਾ ਹੈ ਕਿ ਪਰਮਾਤਮਾ ਦੇ ਕਿਤਨੇ ਕਿਸਮ ਦੇ ਨਾਮ ਆਏ। ਦੀਨਾ ਬੰਧੂ ਨਾਮ ਹੈ ਉਹਦਾ, ਹੁਣੇ ਆਏ ਦੀਨ ਦਰ ਦੁੱਖ ਭੰਜਨ, ਦੁੱਖ ਭੰਜਨ ਉਹਦਾ ਨਾਮ ਹੈ, ਦੁੱਖ ਭੰਜਨ ਤੇਰਾ ਨਾਮ ਜੀ ਆਇਆ ਨਾ ਗੁਰਬਾਣੀ, ਤੇਰਾ ਨਾਮ ਦੁੱਖ ਭੰਜਨ ਹੈ, ਕਿਉਂ? ਤੂੰ ਗਰੀਬਾਂ ਦੀ ਮਦਦ ਕਰਦਾ ਹੈ, ਤੂੰ ਜਿਹੜੇ ਡਾਊਨ ਟ੍ਰੋਡਨ ਹੁੰਦੇ ਨੇ ਉਹ ਤੇਰੇ 'ਤੇ ਭਰੋਸਾ ਕਰਦੇ ਨੇ ਸਾਰੇ, ਇਸ ਵਕਤ ਤੂੰ ਦੁੱਖ ਭੰਜਨ ਹੈ, ਤੇਰਾ ਨਾਮ ਦੁੱਖ ਭੰਜਨ ਹੈ। ਹਾਂਜੀ, ਉਸੇ ਤਰ੍ਹਾਂ ਪਰਮਾਤਮਾ ਦੇ ਕਈ ਕਹਿੰਦੇ ਨਹੀਂ ਨਹੀਂ ਕਰੁਣਾ ਨਿਧ ਨਾ ਹੈ, ਉਹ ਸੇਵ ਕਰੋ ਕਰੁਣਾ ਨਿਧ ਕੀ ਅਸੀਂ ਸ਼ਬਦ ਸਿੱਖਿਆ ਹੋਇਆ, ਕਰੁਣਾ ਨਿਧ ਹੈ, ਤੂੰ ਉਹ ਤੂੰ ਕਰੁਣਾ ਵਿੱਚ ਹਮੇਸ਼ਾ ਐਂਪਥੀ ਰੱਖਣ ਵਾਲਾ ਹੈ, ਦੂਸਰਿਆਂ ਦੀ ਮਦਦ ਕਰਨ ਵਾਲਾ ਹੈ, ਜਿਹਦਾ ਕੋਈ ਸਹਾਰਾ ਨਹੀਂ ਤੂੰ ਉਹਦਾ ਸਹਾਰਾ। ਕਈ ਕਹੇਗਾ ਇਹ ਵੀ ਨਹੀਂ ਹੈ ਅਸਲੀ ਉਹਦਾ ਨਾਮ ਤੇ ਭਗਤ ਵਚਨ, ਭਗਤਾਂ ਨਾਲ ਪਿਆਰ ਕਰਨ ਵਾਲਾ, ਜਿਹੜੇ ਉਹਦੇ ਭਗਤ ਉਹਨਾਂ ਦੀ ਰੱਖਿਆ ਕਰਦੇ ਆਪਣੇ ਸੇਵਕਾਂ ਦੀ, ਆਪਣੇ ਸੇਵਕ ਕੋ ਕਹੋ ਨਾ ਪਹੁੰਚੇ, ਪ੍ਰਭ ਕੇ ਸੇਵਕ ਕੋ ਕਹੋ ਨਾ ਪਹੁੰਚੇ, ਪ੍ਰਭ ਕਾ ਸੇਵਕ ਸਭ ਤੇ ਉੱਚਾ ਹੈ, ਪ੍ਰਭ ਕਾ ਕਿਉਂਕਿ ਉਹ ਰੱਖਿਆ ਚੱਕਰ ਵਾਲਾ, ਪ੍ਰਭ ਦੇ ਸਰੀਰ ਨੂੰ ਹੱਥ ਲਗਾ ਕੇ ਦਿਖਾਈ ਪਈ, ਉਹ ਅੱਗੇ ਖੜਾ ਹੋ ਜਾਂਦਾ, ਅੱਗੇ ਆ ਕੇ ਉਹਦੀ ਬਾਲ ਪਿੱਕਾ ਨਹੀਂ ਹੋਣ ਦਿੰਦਾ ਉਸਦਾ, ਕੋਈ ਕਹਿ ਸਕਦਾ ਨਹੀਂ ਉਂਝਦਾ ਹੈ। ਤੇ ਇਹ ਸਾਰੇ ਜਿਹੜੇ ਨਾਮ ਪਰਮਾਤਮਾ ਦੇ ਆਏ ਹਨ ਜਿਹੜੇ ਮੈਂ ਹੁਣ ਦੱਸੇ ਹਨ, ਇਹ ਉਹਦੇ ਕੀਰਤਨ ਨਾਮ ਹੈ। ਕੀਰਤਨ ਨਾਮ ਮਤਲਬ ਉਹਦੇ ਨਾਮ, ਇਹੋ ਜਿਹੇ ਨਾਮ, ਇਹੋ ਜਿਹੀਆਂ ਕੁਆਲਿਟੀਜ਼ ਜਿਹੜੀਆਂ ਕੀਰਤਨ ਮਨੇ ਉਹਦੇ ਕਿਰਤ ਵਿੱਚੋਂ, ਉਹਦੇ ਬਿਰਧ ਵਿੱਚੋਂ ਜਿਹੜੇ ਨਿਕਲਦੇ ਹਨ। ਹਾਂਜੀ, ਤੇ ਜੇ ਮੈਨੂੰ ਕੋਈ ਡਿਸਕ੍ਰਾਈਬ ਕਰੇ ਮੇਰੇ ਕੀਰਤਨ ਨਾਮ ਤੋਂ, ਕਹੇਗਾ ਜੀ ਇਹ ਜੀ ਇਹ ਇਜ਼ ਏ ਪ੍ਰੈਕਟਿਸਿੰਗ ਸੀ ਪੀ ਏ ਹੈ, ਇਹ ਪੁਰਾਣੀ ਸਕੂਲ ਗਏ ਹੋਣਗੇ, ਅਕਾਊਂਟਿੰਗ ਟੈਕਸ ਲਾਅ ਪੜ੍ਹਿਆ ਇਹਨਾਂ ਨੇ, ਇਹ ਕੀਰਤਨ ਨਾਮ ਹੈ, ਗੁਰਬਾਣੀ ਪੜ੍ਹਾਉਂਦਾ ਹੈ ਸੰਡੇ ਆ ਕੇ, ਕੋਸ਼ਿਸ਼ ਕਰਦਾ ਐਟਲੀਸਟ ਕਿ ਇਹ ਸਭ ਨਾਮ ਉਹਦੇ ਕੀਰਤਨ ਤੇ। ਜੇ ਪਰਮਾਤਮਾ ਬਾਰੇ ਕੀਰਤਨ ਨਾਮ ਕਰਨਗੇ ਤਾਂ ਕੀਰਤਨ ਨਾਮ, ਉਹ ਕੀਰਤਨ ਨਾਮ ਪਰਮਾਤਮਾ ਦੇ ਬੜੇ ਨਿਰਭਉ ਵੀ ਹੈ, ਨਿਰਵੈਰ ਵੀ ਹੈ, ਅਜੂਨੀ ਵੀ ਹੈ, ਹੈ ਸਵਾਭੰਗ ਵੀ ਹੈ, ਇਹ ਸਾਰੇ ਕੀਰਤਨ ਨਾਮ ਇਹ ਕੁਆਲਿਟੀਜ਼ ਹਨ ਉਸ ਪਰਮਾਤਮਾ ਦੀ, ਬਿਰਧ ਹੈ ਉਹਦੇ ਭਗਤ ਵਚਨ ਦੀ, ਇਹਦਾ ਮਤਲਬ ਉਹ ਕਰਤਾ ਹੈ, ਉਹ ਕਰਤਾ ਵੀ ਹੈ, ਕਰਤਾ ਵੀ ਹੈ, ਕਰਤਾ ਹੈ ਮੇਰਾ, ਕਰਤਾ ਹੀ ਨਹੀਂ ਪੁਰਖ ਵੀ ਹੈ, ਤੇ ਕਰਤਾ ਮਤਲਬ ਕ੍ਰੀਏਟ ਕਰਨ ਵਾਲਾ। ਤੇ ਹਰ ਇੱਕ ਦਾ ਬੰਦਾ ਦੀਦੀ, ਅਗਰ ਲੈਸੇ ਮੈਂ ਤੁਹਾਡੀ ਐਗਜ਼ਾਮਪਲ ਤੁਹਾਨੂੰ ਦਿੰਦਾ, ਮੈਂ ਕਿ ਲੈਸੇ ਮੈਂ ਕੋਈ ਚੀਜ਼ ਬਣਾ ਲਾਂ, ਉੱਥੇ ਜਾਵਾਂ ਮੈਂ ਹੋਮ ਡਿਪੋ ਜਾਵਾਂ ਤੇ ਕੁਝ ਮੈਂ ਕੁਝ ਕੰਸਟਰਕਟ ਕਰ ਲਾਂ, ਛੋਟਾ ਜਿਹਾ ਬਾਕਸ ਬਣਾ ਲਾਂ, ਕੈਬਨਿਟ, ਤੇ ਮੈਂ ਵੀ ਕਰਤਾ ਹੋ ਗਿਆ ਨਾ ਇਹਦਾ ਕੈਬਨਿਟ ਦਾ, ਤੇ ਮੇਰੇ ਕਰਤੇ ਵਿੱਚ ਇਸ ਕਰਤੇ 'ਚ ਕੀ ਫਰਕ ਹੈ ਫਿਰ? ਇਹ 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 ਕਰਤੇ 'ਚ ਉਸ ਕਰਤੇ 'ਚ ਕੀ ਫਰਕ? ਬੜਾ ਵੱਡਾ ਫਰਕ ਹੈ, ਨਹੀਂ ਫਿਜ਼ੀਕਲ ਥਿੰਗ ਵਿੱਚ ਇਹਨੇ, ਉਸ ਤੋਂ ਅੱਗੇ ਚੱਲਾਂ, ਇਸ ਸੁਰਤ ਨੂੰ ਹੋਰ ਉੱਚਾ, ਲੈਟ ਹਰ ਆਨਸਰ ਦ ਕੁਐਸਚਨ, ਆਪਣੀ ਸੁਰਤ ਨੂੰ, ਆਪਣੀ ਕੌਨਸ਼ੀਅਸਨੈਸ ਨੂੰ ਹੋਰ ਉੱਚਾ ਕਰੋ, ਹਾਂਜੀ, ਆਪਣੀ ਕੌਨਸ਼ੀਅਸਨੈਸ ਨੂੰ ਹੋਰ ਹਾਇਰ ਲੈਵਲ ਤੇ ਲੈ ਜਾਓ, 10,000 ਫੀਟ ਅਬਵ ਸੀ ਲੈਵਲ ਤੋਂ 50,000 ਫੀਟ ਅਬਵ ਸੀ ਲੈਵਲ ਲੈ ਜਾਓ ਆਪਣੀ ਕੌਨਸ਼ੀਅਸਨੈਸ ਨੂੰ, ਮਤ ਉੱਚੀ ਰੱਖ ਕੇ ਗੱਲ ਕਰੋ। ਹੁਣ ਮੈਂ ਗਿਆ, ਮੈਂ ਕਿੱਥੋਂ ਬਣਾਇਆ ਇਹ ਸਮਾਨ? From a physical thing. I went somewhere to get the stuff, and to get the stuff I need to have money with me, right? Home Depot is not going to give me these things for free, right? I had to pay them, cost me $400 to bring it. Phir main apne aujar lete, halanki main carpenter nahi, I have no clue about how to do this thing, but tangi main lita katya ari nu kat ke kisi bhi tarike na, I need all this stuff. But is karte vich ki hai, ek karta kin create karta hai, self and
ਇਸ ਸੈਲਫ ਨੂੰ ਜਿਆਦਾ ਬਾਹਰੋਂ ਕੁਛ ਨਹੀਂ ਦਿੱਤਾ ਇਸ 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 ਇਹਦੀ ਕ੍ਰੀਏਸ਼ਨ ਵਿੱਚ ਮੇਰੀ ਕ੍ਰੀਏਸ਼ਨ ਜ਼ਮੀਨ ਅਸਮਾਨ ਦਾ ਫਰਕ ਹੈ ਮੈਂ ਡਿਪੈਂਡੈਂਟ ਹਾਂ ਬੜੀ ਐਕਸਟਰਨਲ ਚੀਜ਼ਾਂ ਦੇ ਉੱਤੇ ਮੇਰੀ ਕ੍ਰੀਏਸ਼ਨ ਬੜੀਆਂ ਐਕਸਟਰਨਲ ਫੈਕਟਰਸ ਤੇ ਡਿਪੈਂਡੈਂਟ ਹੈ ਬਹੁਤ ਜ਼ਿਆਦਾ ਪਹਿਲੇ ਕਹਿੰਦੇ ਆਪੇ ਨੌਲੇਜ ਹੋਵੇ ਫਿਰ ਪੈਸੇ ਹੋਣ ਫਿਰ ਪਤਾ ਹੋਵੇ ਕੀ ਕਰਨਾ ਹੈ ਫਿਰ ਮੈਂ ਟੂਲ ਸਾਰੇ ਇਕੱਠੇ ਕਰਾਂ ਫਿਰ ਮੈਂ ਲੈ ਕੇ ਆਵਾਂ ਦੈਨ ਆਈ ਕੰਸਟਰਕਟ ਟੂਗੈਦਰ ਐਂਡ ਦੈਨ ਆਈ ਕਾਲ ਮਾਈਸੈਲਫ ਅ ਕਰਨ ਬਟ ਦੈਟ ਕਰਤਾ ਦੀ ਕੋਈ ਖਾਸ ਇੰਪੋਰਟੈਂਸ ਨਹੀਂ ਹੈ ਬਿਕੋਜ਼ ਇਤਨਾ ਕੁਛ ਹੋਣ ਤੋਂ ਮੇਰੇ ਕਿਤਨੀਆਂ ਬਾਹਰਲੀਆਂ ਚੀਜ਼ਾਂ ਤੇ ਮੇਰੇ ਤੇ ਡਿਪੈਂਡੈਂਟ ਹੈ ਪਰ ਇਹ ਕਰਤਾ ਹੋਰ ਕੇ ਸਮਝਦਾ ਇਹ ਹੁਕਮ ਤੋਂ ਬਣਿਆ ਸਾਰਾ ਇਹ ਬਸ ਅਰਬਤ ਨਰਬਤ ਦੰਦੂ ਖਾਂਦਾ ਹੈ ਇਹਨੂੰ ਕਿਤੇ ਕਰਨ ਦੀ ਲੋੜ ਨਹੀਂ ਇਹ ਇਹ ਇੱਕ ਛੋਟੇ ਜਿਹੇ ਇੰਬਰਿਓ ਤੋਂ ਸਾਰੀ ਬਾਡੀ ਦੇ ਆਰਗਨ ਲਗਾ ਸਕਦਾ ਤੁਸੀਂ ਲਗਾ ਕੇ ਦਿਖਾਓ ਇਹ ਇੱਕ ਛੋਟੇ ਜਿਹੇ ਬੀਜ ਵਿੱਚ ਕੱਟੋਗੇ ਬੀਜ ਤੇ ਕੋੜਾ ਹੈ ਲੇਕਿਨ ਉਹਦੇ ਚੋਂ ਅੰਗ ਵਰਗਾ ਮਿੱਠਾ ਮਿਠਾਸ ਪੈਦਾ ਕਰ ਸਕਦਾ ਉਹਦੇ ਵਿੱਚ ਖਾਲੀ ਜ਼ਮੀਨ ਦੇ ਤੁਹਾਨੂੰ ਤੁਸੀਂ ਕਰਕੇ ਦਿਖਾਓ ਹੋਏਗੀ ਤੁਹਾਡੇ ਕੋਲ ਨਹੀਂ ਕਰ ਸਕਦੇ ਤੁਸੀਂ ਇਹ ਕਰ ਸਕਦੇ ਤਾਂ ਹੀ ਇਹਦਾ ਨਾਂ ਕਰਤਾ ਹੈ ਮਤਲਬ ਇਹ ਕਰਤਾ ਉਹ ਜੁੜਿਆ ਹੋਇਆ ਉਹਦੇ ਨਾਲ ਕਿਉਂਕਿ ਜੁੜਨ ਨਾਲ ਇਹ ਕਰਤਾ ਅਲੱਗ ਹੈ ਤੇ ਕਈ ਕਹੇਗਾ ਪੁਰਖਾ ਕਰਤਾ ਵੀ ਨਹੀਂ ਹੈ ਨਾਲ ਪੁਰਖ ਵੀ ਹੈ ਤੇ ਪੁਰਖ ਕੌਣ ਹੈ ਪੁਰਖ ਦੀ ਲਿਟਰਲ ਡੈਫੀਨੇਸ਼ਨ ਕੀ ਹੈ ਵੀਰ ਜੀ ਪੁਰਖ ਕੌਣ ਹੁੰਦਾ ਵਾਟ ਇਜ਼ ਅ ਪੁਰਖ ਪੁਰਖ ਸੰਭਾਲ ਹੈ ਹਾਂ ਨਹੀਂ ਪੁਰਖ ਦੀ ਲਿਟਰਲ ਅਗਰ ਤੁਸੀਂ ਪੰਜਾਬੀ ਦੀ ਡਿਕਸ਼ਨਰੀ ਖੋਲ ਕੇ ਦੇਖੋਗੇ ਪੁਰਖ ਵਾਟ ਇਜ਼ ਦ ਵਰਡ ਪੁਰਖ ਮੀਨ ਮੈਨ ਮੈਨ ਵੈਰੀ ਗੁੱਡ ਅ ਹਿਊਮਨ ਬੀਇੰਗ ਕਹਿ ਲਓ ਮੈਨ ਕਹਿ ਲਓ ਕੁਰਬਾਨੀ ਵਿੱਚ ਪੁਰਖ ਦੇ ਖੱਖੇ ਕਈ ਵਾਰੀ ਖੱਖਾ ਮੁਕਤਾ ਹੈ ਤੇ ਖੱਖੇ ਨੂੰ ਔਕੜ ਕਈ ਵਾਰੀ ਸੋ ਖੱਖਾ ਕਈ ਵਾਰੀ ਮੁਕਤਾ ਰੱਖਿਆ ਨੇ ਤੇ ਕਈ ਵਾਰੀ ਔਕੜ ਲਗਾਇਆ ਨੇ ਨਾਲ ਬੜੀ ਜਗ੍ਹਾ ਜਿੱਥੇ ਔਕੜ ਲਗਾਇਆ ਨੇ ਉਹ ਕਿਹੜਾ ਪੁਰਖ ਹੈ ਇੱਕ ਪੁਰਖ ਸਿੰਗਲਰ ਐਕਚੁਅਲੀ ਅਗਰ ਦੇਖੋਗੇ ਤਾਂ ਤੁਸੀਂ ਅਗਰ ਰਾਜ ਜਿਹੜੇ ਪੜ੍ਹਦੇ ਨੇ ਜਿਹੜੇ ਸੋ ਪੁਰਖ ਦੀ ਬਾਣੀ ਵਿੱਚ ਪੁਰਖ ਬੜੀ ਵਾਰੀ ਵਰਡ ਆਇਆ ਉੱਥੇ ਉਹ ਸੋ ਪੁਰਖ ਮਤਲਬ ਉਸ ਬਾਰੇ ਗੱਲ ਕਰਦੇ ਹੋ ਉੱਥੇ ਪੁਰਖ ਆਇਆ ਵਰਡ ਤੇ ਪੁਰਖ ਕੌਣ ਹੈ ਪੁਰਖ ਹੈ ਜਿੰਦੀ ਜਾਦੀ ਆਤਮਾ somebody that has consciousness somebody who lives and dies and is born that is what a purakh is somebody who sees who lives in this lives here right so if I am a purakh though from a literary angle then what do I have a family I have a son I have a daughter I have a wife I have a mom I have a job I have a house I come to the gurudwara I have a community I have friends everything right I am living here therefore I am a purakh I have a usita parmatma ਸਿਰਫ ਕਰਤਾ ਵੀ ਨਹੀਂ ਹੈ ਪੁਰਖ ਵੀ ਹੈ ਕਿਉਂਕਿ ਪਰਮਾਤਮਾ ਘੱਟ ਘੱਟ ਵਿੱਚ ਆਪਣੀ ਕ੍ਰੀਏਸ਼ਨ 'ਚ ਬੈਠਾ ਹੋਇਆ ਹੈ ਆਪਣੀ ਕ੍ਰੀਏਸ਼ਨ ਨੂੰ ਦੇਖਦਾ ਹੈ ਆਪਣੀ ਕ੍ਰੀਏਸ਼ਨ ਨੂੰ ਛੋੜ ਕੇ ਕਿਤੇ ਦੂਰ ਨਹੀਂ ਚਲਾ ਗਿਆ ਹਾਂਜੀ ਉਹਨਾਂ ਦੇ ਜਦੋਂ ਉੱਥੇ ਗਏ ਨਾ ਜਦੋਂ ਜਗਨਨਾਥ ਪੁਰੀ ਉੱਥੇ ਵੀ ਪੰਡਤਾਂ ਨੇ ਕੁਐਸਚਨ ਪੁੱਛਿਆ ਵਾਲਾ ਮਹਾਰਾਜ ਇਹ ਦੱਸੋ ਜੇ ਉਹ ਪਰਮਾਤਮਾ ਨਿਰਗੁਣ ਰੂਪ ਵਿੱਚ ਹੈ ਜਦੋਂ ਅਲੱਗ ਹੈ ਸਭ ਤੋਂ ਦੂਰ ਹੈ ਤੇ ਤੁਸੀਂ ਪੁਰਖ ਕਿਸਾ ਤੁਸੀਂ ਇਹ ਕਿਸਾ ਕਹਿ ਦਿੱਤਾ ਸਰਗੁਣ ਰੂਪ ਵਿੱਚ ਕਿੰਝ ਹੋ ਗਿਆ ਕਹਿੰਦੇ ਦੇਖੋ ਉਹਨੇ ਫਿਰ ਇਗਜ਼ਾਮਪਲ ਦਿੱਤੀ ਨਾ ਅੱਖਾਂ ਦੀ ਇਗਜ਼ਾਮਪਲ ਦੀ ਕਿ ਅੱਖਾਂ ਤੇ ਉਹਦੀਆਂ ਹੈ ਨਹੀਂ ਅੱਖਾਂ ਲੇਕਿਨ ਸਾਰੀਆਂ ਅੱਖਾਂ ਤੇ ਉਸੇ ਦੀ ਸਹਿਸਤਵ ਹੈ ਪਰ ਨਨ ਨੈਨ ਹੈ ਤੋ ਏਕੋ ਤੇਰੀਆਂ ਆਪਣੀਆਂ ਅੱਖਾਂ ਤੇ ਨਹੀਂ ਹਨ ਪਰ ਸਾਰੀਆਂ ਅੱਖਾਂ ਤੇਰੀਆਂ ਹਨ ਜੇ ਤੂੰ ਨਾ ਬੈਠਾ ਹੋਵੇ ਇਹਨਾਂ ਅੱਖਾਂ ਵਿੱਚ ਤੇ ਨਜ਼ਰ ਨਾ ਆਏ ਕੁਛ ਡਾਕਟਰ ਚੱਲੇ ਹੋ ਜਾਣ ਸਭ ਕੁਝ ਠੀਕ ਕੰਮ ਕਰ ਰਿਹਾ ਰੋਸ਼ਨੀ ਨਹੀਂ ਤੇ ਨੱਕ ਤੇ ਤੇਰਾ ਨੱਕ ਤੇ ਹੈ ਹੀ ਨਹੀਂ ਆਪਣਾ ਨੱਕ ਤੇ ਕੋਈ ਪਰ ਸਾਰੇ ਨੱਕ ਤੇ ਤੇਰੇ ਹੀ ਹੈ ਤੇ ਤੂੰ ਜੇ ਅੰਦਰ ਬੈਠਾ ਹੋਇਆ ਤੇ ਇਹਨਾਂ ਦੇ ਨੱਕ ਦੀ ਖੁਸ਼ਬੂ ਤੋਂ ਪਤਾ ਲੱਗਦਾ ਪਿਆ ਤੇਰਾ ਵਰਦੀ ਪਈ ਹੈ ਤੇਰੀ ਐਨਰਜੀ ਇਹਨਾਂ 'ਚ ਇਸੇ ਵਾਸਤੇ ਪੁਰਖ ਰੂਪ ਵਿੱਚ ਹੀ ਅਪਣਾਇਆ ਉਸ ਪਰਮਾਤਮਾ ਨੂੰ ਕਰਤੇ ਰੂਪ ਵਿੱਚ ਵੀ ਅਪਣਾਇਆ ਨਿਰਭਉ ਰੂਪ ਵਿੱਚ ਵੀ ਅਪਣਾਇਆ ਸਹਿਭੰਗ ਰੂਪ ਵਿੱਚ ਵੀ ਅਪਣਾਇਆ ਨਿਰਵੈਰ ਰੂਪ ਵਿੱਚ ਵੀ ਅਪਣਾਇਆ ਇਹ ਪਰਮਾਤਮਾ ਦੇ ਕੀਰਤਨ ਨਾਮ ਹੈ ਅਗਰ ਜੇ ਮੈਂ ਪੁਰਾਣੀ ਐਗਜ਼ਾਮਪਲ ਦਿਆਂ ਉਹ ਐਗਜ਼ਾਮਪਲ ਜੇ ਅਗਰ ਪਰਮ ਜੀ ਦੇ ਨਾਂ ਨਾ ਪਤਾ ਹੋਵੇ ਮੈਨੂੰ ਤੇ ਮੈਂ ਉਹ ਡਿਸਕ੍ਰਿਪਸ਼ਨ ਦੇਣੀ ਸ਼ੁਰੂ ਕਰ ਦਿਆਂ ਕਹੋ ਜੀ ਇੰਜ ਹੈਂਡ ਉਂਜ ਹੈਂਡ ਇੰਜ ਹੈਂਡ ਯੂ ਨੋ ਇਹ ਵਾਲੀ ਪਾਈ ਹੋਈ ਹੈ ਤੇ ਜੇ ਕਵਣ ਦੇ ਕੋਈ ਰਿਸ਼ਤੇਦਾਰੀ ਮਿਲ ਜਾਏ ਮੈਨੂੰ ਤੇ ਕਹਿੰਦੇ ਕੌਣ ਹੈ ਪਰਮਾਤਮਾ ਪਰਮਾਤਮਾ ਕਬੀਰ ਦੇ ਜਿਹਦੀ ਭਗਤੀ ਕਰਦੇ ਨਾ ਜਿਹੜੀ ਜਿਹਦੇ ਪਿੱਛੇ ਗੁਰੂ ਨਾਨਕ ਲੱਗੇ ਹੋਏ ਨਾ ਉਹ ਹੈ ਨਾ ਜਿਹਦੇ ਪਿੱਛੇ ਉਹ ਗਏ ਹਨ ਲੈਣ ਵਾਸਤੇ ਉਦਾਸੀਆਂ ਤੇ ਜੇ ਉਹ ਹੀ ਨਾ ਐਗਜ਼ਾਮਪਲ ਦੇਣੀ ਹੋਵੇ ਅਕਿਰਤਨ ਨਾਮ ਮਤਲਬ ਹੁੰਦਾ ਜਿਹੜੇ
ਕਿਰਤਮ ਮਤਲਬ ਹੁੰਦਾ ਜਿਹੜੇ ਜਿਹੜੇ ਡਾਇਰੈਕਟ ਹੋਏ ਰਿਲੇਸ਼ਨਸ਼ਿਪ ਹੁਣ ਮੈਨੂੰ ਕਿਸੇ ਦੀ ਲੋੜ ਨਹੀਂ ਹੈ ਜੀ ਬੈਠੇ ਜੀ ਦੀ ਸਾਹਮਣੇ ਮੈਨੂੰ ਕੋਈ ਡਿਸਕ੍ਰਿਪਸ਼ਨ ਦੇਣ ਦੀ ਲੈਣੀ ਕਿ ਉਹਨਾਂ ਨੇ ਰੈੱਡ ਪਿੰਕ ਕਲਰ ਦਾ ਸੂਟ ਪਾਇਆ ਹੋਇਆ ਚੁੰਨੀ ਉਸ ਕਲਰ ਦੀ ਕੀਤੀ ਹੋਈ ਹੈ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਮੈਨੂੰ ਪਤਾ ਇਹਨਾਂ ਦਾ ਨਾਂ ਕੌਣ ਮੈਂ ਕਹਾਂਗਾ ਗੁਰਦੀਪ ਜੀ ਬੈਠੇ ਹੋਏ ਤੇ ਉਹ ਅਕਿਰਤਮ ਨਾਮ ਹੈ ਉਹ ਅਕਿਰਤਮ ਨਾਮ ਗੁਰਬਾਣੀ ਵਿੱਚ ਸੱਤ ਹੈ ਸੱਤ ਇਹ ਮੈਂ ਕਿਉਂ ਕਹਿ ਰਿਹਾ ਇਹ ਸਭ ਗੱਲਾਂ ਕਿਉਂਕਿ ਇਹ ਗੱਲਾਂ ਬੜੀਆਂ ਇੰਪੋਰਟੈਂਟ ਨੇ ਸਮਝਣ ਵਾਲੀਆਂ ਜੇ ਨਾਮ ਦੀ ਜਦੋਂ ਅਗਲੀ ਵਨਸਪਤੀ ਚੱਲੇਗੀ ਜਦੋਂ ਫਿਰ ਕਲੈਰਿਟੀ ਹੋ ਜਾਏਗੀ ਤੁਹਾਨੂੰ ਥੋਟ ਪ੍ਰੋਸੈਸ ਦੀ ਸੱਤ ਕੌਣ ਹੈ ਸੱਤ ਦੇ ਲਿਟਰਲ ਮੀਨਿੰਗ ਹੈ ਸੱਚ ਮਤਲਬ ਟਰੂ ਤੇ ਟਰੂ ਮਤਲਬ ਜਿਹੜਾ ਕਿਤੇ ਜਾਏ ਨਾ ਹਮੇਸ਼ਾ ਟਰੂ ਹੀ ਹੋਵੇ ਹਮੇਸ਼ਾ ਪਰਮਨੈਂਸੀ ਜਿਹੜਾ ਚੱਲੇ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਵਾਲਾ ਤੇ ਉਹ ਸੱਤ ਹੈ ਜਿਹੜਾ ਹਮੇਸ਼ਾ ਰਵੇ ਹੁਣ ਹਮੇਸ਼ਾ ਕੌਣ ਰਹਿ ਸਕਦਾ ਜਿਹੜਾ ਕਦੇ ਗਿਆ ਹੀ ਨਾ ਹੋਵੇ ਰੂਪ ਹੀ ਨਾ ਬਦਲੇ ਹੋਗਾ ਉਂਝੇ ਦੇ ਉਂਝੇ ਹੀ ਰਵੇ ਕੁਝ ਬਦਲੇ ਹੀ ਨਾ ਨਾ ਬੁੱਢਾ ਹੋਵੇ ਨਾ ਜਵਾਨ ਹੋਵੇ ਹੈਨੀ ਨਾ ਮਰੇ ਨਾ ਆਏ ਨਾ ਜਾਏ ਨਾ ਕਿਧਰੇ ਹਰ ਜਗ੍ਹਾ ਬੈਠਾ ਹੋਇਆ ਹਰ ਜਗ੍ਹਾ ਉਂਝੇ ਦੇ ਉਂਝੇ ਜਿਸ ਤਰ੍ਹਾਂ ਅਰਬਾਂ ਸਾਲ ਪਹਿਲੇ ਸੀ ਉਸ ਤਰ੍ਹਾਂ ਅਰਬਾਂ ਸਾਲ ਬਾਅਦ ਚ ਹੋਏਗਾ ਜਿਸ ਤਰ੍ਹਾਂ ਮਿਲੀਅਨਸ ਐਂਡ ਬਿਲੀਅਨਸ ਆਫ ਇਅਰਸ ਪਹਿਲੇ ਸੀ ਬਿਲੀਅਨਸ ਆਫ ਇਅਰਸ ਬਾਅਦ ਕੋਈ ਸਰੂਪ ਹੋਏਗਾ ਹੁਣ ਵੀ ਉਂਝੇ ਹੀ ਹੈ ਪਹਿਲੇ ਵੀ ਉਂਝ ਸੀ ਅੱਗੇ ਵੀ ਉਂਝੇ ਹੀ ਹੋਣਗੇ ਉਹ ਤੇ ਕੋਈ ਨਹੀਂ ਹੋਊ ਸਿਆਣਾ ਵੀ ਕਹਿ ਸਕਦਾ ਕਿ ਨਹੀਂ ਉਹ ਜੇ ਅਕਿਰਤਮ ਨਾਮ ਹੈ ਤੇ ਸੱਤ ਹੈ ਉਹ ਸੱਤ ਸਰੂਪ ਵਿੱਚ ਹੈ ਤੇ ਸੱਤ ਹਮੇਸ਼ਾ ਸਰੂਪ ਦੇ ਹੁੰਦੇ ਇਸੀ ਤੋਂ ਦੋ ਲਕਸ਼ਣ ਇਹ ਕਿਰਤਮ ਨੂੰ ਰੂਪ ਗਿਣਦੇ ਹਾਂ ਅਸੀਂ ਤੇ ਇਸ ਨੂੰ ਸਰੂਪ ਗਿਣਦੇ ਹਾਂ ਇਸੀ ਵਾਸਤੇ ਖਾਲਸੇ ਦੇ ਦੋ ਰੂਪ ਹੈ ਹਾਂਜੀ ਇੱਕ ਸੰਗਤ ਰੂਪ ਵਿੱਚ ਹੈ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ ਗੁਰੂ ਰੂਪ ਸੰਗਤ ਜੀ ਗੁਰੂ ਦਾ ਰੂਪ ਹੈ ਸੰਗਤ ਲੇਕਿਨ ਮਹਾਰਾਜ ਜੀ ਪ੍ਰਕਾਸ਼ ਜਦੋਂ ਹੋਇਆ ਹੋਵੇ ਤੇ ਉਹਨੂੰ ਸਰੂਪ ਕਹਿੰਦੇ ਮਹਾਰਾਜ ਦੇ ਸਰੂਪ ਆਏ ਅੰਦਰ ਉਹ ਸਰੂਪ ਹੈ ਉਹ ਉਹ ਪਰਮਾਤਮਾ ਦੇ ਸਮਝ ਲਓ ਅਕਿਰਤਮ ਨਾਮ ਕਹਿੰਦੇ ਕੌਣ ਹੈ ਤੇ ਉਹ ਬੈਠੇ ਸਾਹਮਣੇ ਉਹਦੇ ਵਿੱਚ ਸਭ ਕੁਝ ਉਹਦੇ ਉੱਤੇ ਪਿਆ ਹੋਇਆ ਸੀ ਉਹ ਸਰੂਪ ਹੈ ਉਹ ਕੀਰਤਨ ਨਾਮ ਹੈ ਇਹ ਕੀਰਤਨ ਨਾਮ ਹੈ ਆਈ ਥਿੰਕ ਆਮ ਗੋਇੰ ਟੂ ਲੀਵ ਮਾਈ ਪ੍ਰੋਸੈਸ ਦੇਰ ਆਮ ਗੋਇੰ ਟੂ ਰਿਪੀਟ ਆਲ ਦਿਸ ਸਟਫ ਵੈਨ ਦੇ ਕਮ ਓਵਰ ਦੋ ਰਿਫਲੈਕਟ ਅਪਨ ਦਿਸ ਥਿੰਗ ਐਂਡ ਨਾਓ ਆਈ ਹੈਵ ਨਾਟ ਟੱਚਡ ਅਪਨ ਦ ਮੇਜਰ ਐਸਪੈਕਟ ਆਫ ਨਾਮ ਜਿਹੜੀ ਨਾਮ ਦੀ ਐਨਰਜੀ ਜਿਹੜੀ ਕਿਸ ਤਰ੍ਹਾਂ ਪ੍ਰੀਵੇਲ ਕਰਦੀ ਹੈ ਪਰ ਵੀ ਆਰ ਐਟ ਲੀਸਟ ਸਟਾਰਟਿੰਗ ਟੂ ਗੈਟ ਐਨ ਅੰਡਰਸਟੈਂਡਿੰਗ ਆਫ ਦ ਵਰਡ ਨਾਮ ਦੋ ਕਿਤਨਾ ਮਲਟੀ ਡਾਇਮੈਂਸ਼ਨਲ ਹੈ ਵਰਡ ਹਰ ਇੱਕ ਲਾਈਨ ਵਿੱਚ ਅਲੱਗ ਅਲੱਗ ਤਰੀਕੇ ਦੇ ਬੜੀ ਵਾਰੀ ਮਤਲਬ ਆਏ ਜਿਸ ਤਰ੍ਹਾਂ ਫੋਰ ਐਗਜ਼ਾਮਪਲ ਕਿਤੇ ਨਾਮ ਦੇ ਮਤਲਬ ਆਉਣਗੇ ਮਾਇਆ ਨਾਮ ਗਰਗ ਜੋਨ ਕਾ ਆਇਆ ਨੇਮ ਬਾਰੇ ਕਿਤੇ ਆਉਣਗੇ ਕੀਰਤਨ ਨਾਮ ਕਹੇ ਮੇਰੀ ਜੇਵਾ ਉੱਥੇ ਕੀਰਤਨ ਨਾਮ ਆਏਗਾ ਹਾਂਜੀ ਤੇ ਸਤ ਨਾਮ ਤੇਰਾ ਪੂਰਾ ਪੁਰਬਲਾ ਉਹ ਵੀ ਵਰਡ ਆਏ ਸਤ ਨਾਮ ਜਿਹੜਾ ਹੈ ਉਹ ਤੇਰਾ ਪੂਰਾ ਪੁਰਬਲਾ ਕੀਰਤਨ ਨਾਮ ਹੈ ਪਰ ਕਿਸੇ ਜਗ੍ਹਾ ਨਾਮ ਵਰਡ ਆਏ ਦੂਸਰੇ ਵਿੱਚ ਆਏ ਨਾਮ ਕੇ ਧਾਰੇ ਖੰਡ ਬ੍ਰਹਮਣ ਉਹ ਵੀ ਆਏ ਵਰਡ ਉਹਦੀ ਡਿਸਕਸ਼ਨ ਜਿਹੜੀ ਅਗਲੇ ਹਫ਼ਤੇ ਚੱਲੇਗੀ ਕਿ ਉਹ ਨਾਮ ਦਾ ਪਰਸਪੈਕਟਿਵ ਕਿਹੜਾ ਹੈ ਜਿਹੜਾ ਨਾਮ ਦੇ ਸੋ ਆਊਟ ਆਫ 41 ਇਨ ਦਾ ਟਾਈਮ ਜਿਹੜਾ ਨਾਮ ਵਰਡ ਆਇਆ ਉਹਦੇ ਵਿੱਚ ਸਰਟਨ ਪੋਰਸ਼ਨ ਵਰਡ ਦੇ ਨਾਮ ਦੇ ਅਲੱਗ ਡਾਇਮੈਂਸ਼ਨ ਹੈ ਸਰਟਨ ਪੋਰਸ਼ਨ ਦੇ ਨਾਮ ਦੇ ਅਲੱਗ ਡਾਇਮੈਂਸ਼ਨ ਔਰ ਇੱਕ ਮੈਜੋਰਟੀ ਪੋਰਸ਼ਨ ਹੈ ਨਾਮ ਦਾ ਜਿਹੜੀ ਅਲੱਗ ਡਾਇਮੈਂਸ਼ਨ ਐਂਡ ਵੀ ਵਿਲ ਗੋ ਥਰੂ ਦੈਟ ਆਲਸੋ ਨੈਕਸਟ ਵੀਕ ਵੈਨ ਵੀ ਮੀਟ ਦੋ ਐਂਡ ਦੈਨ ਵੀ ਵਿਲ ਸਟਾਰਟ ਵਿਦ ਦ ਸੈਕੰਡ ਅਸ਼ਪਦੀ ਔਰ ਸੈਕੰਡ ਅਸ਼ਪਦੀ ਵਿੱਚ ਨੋਟਿਸ ਕਰੋਗੇ ਕਿ ਨਾਮ ਦੀ ਤਸਵੀਰ ਕਿਸ ਤਰ੍ਹਾਂ ਖੂਬਸੂਰਤੀ ਨਾਲ ਬਣਦੇ ਤੇਰੀ ਸਾਰੀ ਮਦਦ ਕਰਨਗੇ ਇਹ ਮੇਰੇ ਨਾਲ ਹਮੇਸ਼ਾ ਬੈਠਣਗੇ ਤੇ ਉੱਥੇ ਇਹ ਨਹੀਂ ਇਹ ਤੇਰੇ ਨਾਲ ਨਹੀਂ ਚੱਲਣਾ ਕਿਸੇ ਤੇਰੇ ਨਾਲ ਉਸ ਪਰਮਾਤਮਾ ਦੇ ਹੋਂਦ ਨੇ ਜਾਣਾ ਉਸ ਪਰਮਾਤਮਾ ਦੀ ਹੋਂਦ ਉਸ ਪਰਮਾਤਮਾ ਦੀ ਸ਼ਕਤੀ ਨੇ ਜਾਣਾ ਤੇ ਸਿੱਖ ਦਾ ਫਰਜ਼ ਹੈ ਸਿੱਖ ਦੀ ਗੋਲ ਹੈ ਲਾਈਫ ਦਾ ਇਹ ਕਿ ਮਰਨ ਤੋਂ ਪਹਿਲੇ ਉਸ ਇਸ ਨਾਮ ਨਾਲ ਇਸ ਕ੍ਰੀਏਟਰ ਨਾਲ ਆਪਣੀ ਰਿਲੇਸ਼ਨਸ਼ਿਪ ਐਸਟੈਬਲਿਸ਼ ਕਰੇ
ਔਰ ਇਹੋ ਜਿਹੀ ਰਿਲੇਸ਼ਨ ਇਸਟੈਬਲਿਸ਼ ਕਰੇ ਕਿ ਪਛਾਣਿਆ ਨਹੀਂ ਜਾਏ ਸਿੱਖ ਕੌਣ ਹੈ ਤੇ ਨਾਮੀ ਕੌਣ ਹੈ, ਨਾਮ ਕੌਣ ਹੈ, ਇੱਕੋ ਜਿਹਾ ਹੋ ਜਾਏ ਉਹਨਾਂ ਦਾ। ਉਹ ਉੱਚੀ ਅਵਸਥਾ ਹੈ ਜਿਹੜੀ ਇਹਨੂੰ ਟਾਕ ਅਬਾਊਟ ਬੀਜੀ ਹੈ ਕੁਝ ਚੀਜ਼ ਦਾ ਵਰਡ ਕਿਰਤਮ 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 ਕਮਸ ਫਰਮ ਦਾ ਵਰਡ ਕਿਰਤ ਕਿਰਤ ਇਜ਼ ਯੋਰ ਪ੍ਰੋਫੈਸ਼ਨ ਔਰ ਯੋਰ ਬਿਹੇਵੀਅਰ ਔਰ ਵਟ ਯੂ ਡੂ ਹੈ ਨਾ। ਸੋ ਦੈਟ ਕਮਸ ਸੋ ਤੁਹਾਡੀਆਂ ਬਿਹੇਵੀਅਰਲ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਂਡ ਲਾਈਫ ਦੀਆਂ ਉਹ ਉੱਥੋਂ ਵਰਡ ਕਿਰਤ ਬਣਿਆ ਹੈ ਨਾ। ਕਿਰਤ ਕਿਰਮ ਕੇ ਵਿਛੜੇ ਬਾਰਾਂ ਮਾਰਚ ਜਿਸ ਬਣ ਚਾਹੇ ਸੋ ਕਿਰਤਮ ਹੁੰਦੇ ਨੇ ਕਿਰਤ ਕਿਰਤ ਵਿੱਚੋਂ ਤੁਹਾਡੀ ਤੁਹਾਡੀ ਬਿਹੇਵੀਅਰ ਤੁਸੀਂ ਜੋ ਕਰਦੇ ਹੋ ਜਾਂ ਤੁਸੀਂ ਜਿਸ 'ਚੋਂ ਪਹਿਚਾਣੇ ਜਾਂਦੇ ਹੋ ਉਹਦਾ ਤੁਹਾਡਾ ਸੁਭਾਅ ਕੀ ਹੋ ਜਾਏ ਤੁਹਾਡਾ ਤੁਹਾਡਾ ਨੇਚਰ ਕੀ ਹੋ ਜਾਏ। ਇਹ ਨੇਚਰ ਪਰਮਾਤਮਾ ਦਾ ਹੈ, ਹੋਰ ਕਿਸੇ 'ਚ ਲਾਗੂ ਨਹੀਂ ਹੁੰਦਾ ਅਤੇ ਪਰਮਾਤਮਾ ਦੇ ਭਗਤਾਂ ਦਾ ਵੀ ਹੈ। ਪਰਮਾਤਮਾ ਦੇ ਡਿਫਰੈਂਟ ਤਰ੍ਹਾਂ ਦੇ ਨਾਂ ਜਿਹੜੇ ਆਏ ਹਨ, ਸੱਤ ਆਇਆ ਹੈ, ਨਿਰਭਉ ਨਿਰਵੈਰ ਵਗੈਰਾ, ਕਰੁਣਾ ਨਿਧਾਇਆ ਹੈ, ਦੀਨ ਦਰਦ ਭੰਜਣਾ ਆਇਆ ਹੈ, ਇੱਕ ਉਹ ਨਾਮ ਹੈ ਪਰਮਾਤਮਾ ਦੇ। ਔਰ ਇੱਕ ਨਾਮ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਪਰਸਪੈਕਟਿਵ ਜਿਹੜਾ ਹੈ ਉਹ ਨਾਮ ਦੀ ਐਨਰਜੀ ਹੈ ਜਿਹੜੀ ਜਿਹੜੀ ਹਮੇਸ਼ਾ ਪ੍ਰਿਵੇਟ ਕਰਦੀ ਹੈ ਹਰ ਜਗ੍ਹਾ। ਉਹਦੇ ਉੱਤੇ ਫੋਕਸ ਉਹ ਨੈਕਸਟ ਵੀਕ ਕਰਾਂਗੇ। ਜਿੱਥੇ ਨਾਮ ਕਰਨ ਕਰਾਉਣ ਵਾਲਾ ਸਮਝਿਆ ਗਿਆ, ਸਭ ਕੁਛ ਨਾਮ ਦੇ ਹੱਥ ਥੱਲੇ ਦੱਸਿਆ ਗਿਆ, ਨਾਮ ਦੀ ਐਨਰਜੀ ਸਭ ਕੁਛ ਕਰਾਂਗੀ ਕਰਾਉਂਦੀ ਹੈ, ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਬਾਹਰ ਵੀ ਹੈ, ਅੱਖਾਂ ਦੇਖਦੀਆਂ ਉਸ ਐਨਰਜੀ ਦੀ ਵਜ੍ਹਾ ਨਾਲ। ਜੇ ਉਹ ਐਨਰਜੀ ਨਾ ਰਹੇ ਤਾਂ ਉਹਦੀ ਕੋਈ ਬੁਕਤ ਨਹੀਂ ਹੈ ਉਸ ਚੀਜ਼ ਦੀ ਕੋਈ। ਸੋ ਉਹਦੇ ਉੱਤੇ ਹੁਣ ਫੋਕਸ ਕਰਾਂਗੇ ਅਗਲੇ ਹਫ਼ਤੇ। ਰੀਡ ਦ ਸੈਕੰਡ ਅਸ਼ਪਤੀ ਐਂਡ ਕਮ ਐਂਡ ਸੀ ਦ ਪਰਸਪੈਕਟਿਵ ਦ ਗੁਰੂ ਰੇਜ਼ਸ ਦ ਪਹਿਲੀਆਂ ਦੋ ਤਿੰਨ ਅਸ਼ਪਤੀਆਂ ਸਪੈਸ਼ਲੀ। ਅਗਲੇ ਜਾ ਕੇ ਨੰਬਰ 5 6 7 ਨੋਟਿਸ ਕਰੋਗੇ ਨਾਮ ਦੇ ਨਾਲ ਜਿਨ੍ਹਾਂ ਦੀ ਰਿਲੇਸ਼ਨ ਇਸਟੈਬਲਿਸ਼ ਹੋ ਜਾਂਦੀ ਹੈ, ਭਗਤ ਜਨਾ ਕੇ ਮਨ ਵਿਸਰਾਮ ਵਾਲੀ ਅਵਸਥਾ ਜਿਨ੍ਹਾਂ 'ਚ ਆ ਜਾਂਦੀ ਹੈ, ਫਿਰ ਉਹਦੇ ਉੱਤੇ ਫੋਕਸ ਕੀਤਾ 5 6 7 ਵਿੱਚ। ਲੇਕਿਨ ਸ਼ੁਰੂਆਤ ਜਿਹੜੀ ਹੈ ਉਹ ਅਰਦਾਸ ਤੋਂ ਸ਼ੁਰੂ ਕਰਦੇ ਹੋਏ ਕਿ ਮੇਰਾ ਤੂੰ ਦੂਰ ਨਾ ਜਾਏ ਮੇਰੇ ਤੋਂ, ਕਿਉਂਕਿ ਮੇਰੇ ਨਾਲ ਸਾਥ ਮੇਰਾ ਤੇਰੇ ਨਾਲ ਰਹੇ ਹਮੇਸ਼ਾ, ਕਿਉਂਕਿ ਦੂਸਰਿਆਂ ਦੇ ਦੁੱਖ ਦੂਰ ਕਰਨ ਵਾਲਾ ਹੈ, ਮੇਰੇ ਦੁੱਖ ਵੀ ਦੂਰ ਕਰ। ਸੋ ਇਹਦੇ ਉੱਤੇ ਫੋਕਸ ਕਰਕੇ ਨੈਕਸਟ ਅਸ਼ਪਤੀ ਵਿਲ ਸਟਾਰਟ ਦੋ। ਅਸ਼ਪਤੀ ਵਿਲ ਟੇਕ ਪ੍ਰੋਬਲੀ 2-3 ਵੀਕਸ ਟੂ ਫਿਨਿਸ਼ ਐਂਡ ਵਾਂਸ ਦੈਟ ਇਜ਼ ਫਿਨਿਸ਼ ਆਈ ਵਿਲ ਗੋ ਬੈਕ ਟੂ ਦ ਰੈਸਟ ਆਫ ਦ ਲੈਸਨ। ਕੀਰਤਨ ਨਾਮ ਕੈਨ ਆਲਸੋ ਬੀ ਐਟਰੀਬਿਊਟਸ ਆਫ ਅ ਕਾਮ। ਯਾ ਕੀਰਤਨ ਨਾਮ ਆਰ ਐਟਰੀਬਿਊਟਸ। ਯਾ ਦੀਸ ਆਰ ਬਿਹੇਵੀਅਰਲ ਐਟਰੀਬਿਊਟਸ, ਐਟਰੀਬਿਊਸ਼ਨਲ ਨੇਮਸ ਤੁਹਾਡੇ ਸਾਰੇ ਹੈ ਜੀ। ਸੋ ਔਰ ਇਹ ਅਨ ਜਿਹੜਾ ਇਹ ਐਗਜ਼ਾਮਪਲ ਹੈ, ਅਗਰ ਮੈਂ ਸਿੱਧਾ ਪੁਕਾਰਨਾ ਨਾਮ ਦੀ ਲੋੜ ਨਾ ਪਵੇ ਕਿਸੇ ਨੂੰ, ਕਹਿਣਾ ਹੋਵੇ ਕਿ ਗੁਰੂ ਕਿੱਥੇ ਹੈ, ਗੁਰੂ ਮਹਾਰਾਜ ਸਰੂਪ ਸਾਹਮਣੇ ਪਏ ਹਨ, ਤੇ ਜੇ ਮਹਾਰਾਜ ਦੇ ਸਰੂਪ ਨਾ ਹੋਣ ਤੇ ਖਾਲਸਾ ਤੇ ਸਾਡੇ ਵਿੱਚ ਬਾਹਰ ਹੈ, ਸੰਗਤ ਵਿੱਚ ਖਾਲਸਾ ਹੈ, ਇਸੇ ਵਾਸਤੇ ਸੰਗਤ ਨੂੰ ਗੁਰੂ ਰੂਪ ਕਹਿੰਦੇ ਹਾਂ ਅਸੀਂ, ਗੁਰੂ ਰੂਪ ਹੈ। ਤਾਂ ਹੀ ਐਡਰੈਸ ਕਰਨ ਦੇ ਟਾਈਮ ਹੋਣ ਤਾਂ ਨਹੀਂ, ਬਟ ਪਹਿਲੇ ਮੈਂ ਬਚਪਨ ਬੜੀ ਵਾਰ ਦੇਖਿਆ ਵਾਹਿਗੁਰੂ ਜੀ ਖਾਲਸਾ ਵਜੇ ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਰੂਪ ਮੰਨਿਆ ਜਾਂਦਾ ਸੀ ਸੰਗਤ ਨੂੰ, ਸੰਗਤ ਗੁਰੂ ਰੂਪ 'ਚ ਇੱਥੇ ਪੰਜ ਬੈਠੇ ਹੋਣਾ ਆਪ ਬੈਠਾ ਹੋਇਆ, ਕਿਉਂਕਿ ਅਸੀਂ ਬਿਲੀਵ ਕਰਦੇ ਹਾਂ ਕਿ ਹਰ 'ਚ ਬੈਠਾ ਹੋਇਆ ਪ੍ਰੀਵੇਡਿੰਗ ਹਰ 'ਚ ਜਾਣਾ। ਇਟਸ ਅ ਲਿਟਲ ਮੋਰ ਡਿਫਿਕਲਟ ਟਾਪਿਕ ਟੂ ਟਾਕ ਅਬਾਊਟ ਬਟ ਇਟਸ ਓਕੇ, ਉਹਨੂੰ ਕਹਿੰਦੇ ਅਰਦਾਸ ਕਰਕੇ ਆਓ ਕਿ ਸਮਝ ਆਏ, ਪਰ ਸਮਝ ਆਉਣ ਤੋਂ ਪਹਿਲੇ ਅਡਾਪਟ ਵੀ ਕਰੋ ਉਸ ਨੂੰ। ਐਨੀ ਕੁਐਸਚਨ ਦੋ? ਰੂਪ ਹੈ, ਅਗਰ ਮੈਂ ਦੱਸਾਂ ਤੇ ਇੱਕ ਹੈ ਫਿਜ਼ੀਕਲ ਔਰ ਇੱਕ ਹੈ ਐਬਸਟ੍ਰੈਕਟ। ਰੂਪ ਫਿਜ਼ੀਕਲ ਹੈ, ਟੱਚ ਕਰ ਸਕਦੇ, ਦੂਸਰਾ ਐਬਸਟ੍ਰੈਕਟ। ਬਾਣੀ ਦੇ ਪੱਤਰਿਆਂ ਨੂੰ ਬੰਦਾ ਟੱਚ ਕਰ ਸਕਦਾ ਹੈ, ਲੇਕਿਨ ਬਾਣੀ ਦੇ ਪੱਤਰੇ ਇੰਪੋਰਟੈਂਟ ਨਹੀਂ ਹੈ, ਬਾਣੀ ਵਿੱਚ ਜੋ ਲਿਖੇ ਪ੍ਰਿੰਸੀਪਲਸ ਹੈ ਉਹ ਇੰਪੋਰਟੈਂਟ ਹੈ। ਗੁਰੂ ਦਾ ਉਪਦੇਸ਼ ਜਿਹੜਾ 1430 ਪੇਜ ਜਿਹੜਾ ਉਹਨਾਂ ਨੇ ਉਪਦੇਸ਼ ਦਿੱਤਾ ਜਿਹੜਾ ਬਾਣੀ ਵਿੱਚ, ਉਸਨੂੰ ਕਿਸਾ ਉਸਨੂੰ ਛੂਏਗਾ ਤਾਂ ਜੋ ਉਹ ਪ੍ਰਿੰਸੀਪਲ ਅਡਾਪਟ ਕਰੇਗਾ ਆਪਣੀ ਡੇਲੀ ਲਿਵਿੰਗ ਵਿੱਚ। ਇਸੇ ਵਾਸਤੇ ਉਹ ਸਰੂਪ ਹੈ, ਰੂਪ ਨਹੀਂ ਹੈ। ਪੱਤਰਿਆਂ ਨੂੰ ਛੂਣ ਨਾਲ ਪੱਤਰਿਆਂ ਦੀ ਪੂਜਾ ਕਰੀ ਜਾਏ, ਦਿਨ ਰਾਤ ਕਰੇ, ਤੇ ਮਹਿੰਗੇ ਤੋਂ ਮਹਿੰਗਾ ਪਲਾਇਆ ਉਹਨਾਂ ਨੂੰ ਪੁਸ਼ਾਕੇ ਜਿਹੜੇ ਹੈ, ਉਹਦੇ ਨਾਲ ਕੀ ਹੋਏਗਾ? ਜੀਵਨ ਸਫਲ ਤਾਂ ਹੀ ਹੋਣਾ ਜਦੋਂ ਜੋ ਗੁਰੂ ਲਿਖ ਕੇ ਗਏ ਹਨ ਉਹ ਗੁਰੂਆਂ ਦੇ ਉਹ ਪ੍ਰਿੰਸੀਪਲ ਆਪਣੀ ਜ਼ਿੰਦਗੀ ਵਿੱਚ ਕੰਮ ਕਰੇ, ਸਮਝ ਗਏ? ਤਾਂ ਗੱਲ ਬਣੇਗੀ। ਜੇ ਕਿਸੇ ਥਾਈ ਫੂਡ ਬੜੀ ਪਸੰਦ ਹੋਵੇ ਦੀਦੀ, ਜਾਏ ਕਿਤੇ ਤੇ 10 ਕਿਤਾਬਾਂ ਲੈ ਆਏ ਥਾਈ ਫੂਡ ਦੀਆਂ, ਹਾਂਜੀ, ਇੰਗਰੀਡੀਐਂਟ ਵੀ ਲੈ ਆਏ ਸਾਰੇ, ਰੋਜ਼ ਰੈਸਿਪੀਜ਼ ਪੜ੍ਹੇ,
ਤੇ ਦੇਖੇ ਤਾਂ ਕੋਈ ਸਿਆਣਾ ਕਹੇਗਾ ਯਾਰ ਇਹ ਕੋਈ ਬਣਾ ਇਹਦਾ ਕੁਛ ਤਾਂ ਗੱਲ ਬਣੇਗੀ ਰੈਸਪੀ ਦੇਖ ਦੇਖ ਕੇ ਕੀ ਖੁਸ਼ ਹੁੰਦਾ ਮੈਂ ਉਹ ਥੋੜਾ ਤਾਂ ਸਵਾਦ ਆਏਗਾ ਇਨਗਰੀਡੀਅੰਟ ਲੈ ਕੇ ਆਇਆ ਤੇ ਹੁਣ ਤੂੰ ਤੈਨੂੰ ਦਿੱਤਾ ਹੋਇਆ ਸਮਾਨ ਤੈਨੂੰ ਇਨਗਰੀਡੀਅੰਟ ਤੈਨੂੰ ਦੇ ਦਿੱਤੇ ਗਏ ਨਾ ਰੈਸਪੀ ਦਿੱਤੀ ਗਈ ਹੈ ਬਣਾ ਇਸਨੂੰ ਹੁਣ ਤੇ ਜੇ ਬਣਾ ਲਵੇ ਤੇ ਦੇਖਦਾ ਹੀ ਰਵੇ ਬਣਾ ਕੇ ਖਾਏ ਨਾ ਫਿਰ ਮੁਸੀਬਤ ਹੈ ਬੜੀ ਤੇ ਜੇ ਖਾ ਕੇ ਉਲਟੀ ਕਰ ਦੇਵੇ ਪੁੰਚੇ ਹੀ ਨਾ ਉਸਨੂੰ ਫਲਾਣੇ ਤੀਰਥਾਂ ਤੇ ਜਾ ਕੇ ਕੁਛ ਕਰ ਰਹੇ ਹਮੇਸ਼ਾ ਹੁੰਦਾ ਤੇ ਗੁਰਨਾਨਕ ਦੇਵ ਮੈਥਡ ਥੋੜਾ ਡਿਫੀਕਲਟ ਉਹਨੇ ਅਸਲੀ ਜ਼ਿੰਦਗੀ ਤੇ ਫੋਕਸ ਦਿੱਤਾ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਐਂਡ ਸੋ